Vaheguru Ji Ka Khalsa, Vaheguru Ji Ki Fateh. Dear Sangat Ji, thank you everyone for joining. As you know, today we've got Bhai Parminder Singh Ji from Australia here on the Sikh Discord for talk. The topic is the importance of Kirtan. We will go through, Bhai Sahib Ji will go through a few points. They'll share something about their own journey, Kirtan and its importance in life, how Kirtan is a medium to connect to Akal Purkh, and Kirtan, especially Sankti Kirtan di Vadiyai, and maybe a message for young Kirtanis, ਹੈ ਨਾ ਭਾਈ ਸਾਹਿਬ ਜੀ। ਤੇ ਸਭ ਤੋਂ ਜੀ ਪਹਿਲਾਂ ਆਪਾਂ ਤੁਹਾਨੂੰ ਬੇਨਤੀ ਕਰਾਂਗੇ ਕਿ ਸ਼੍ਰੀ ਦੇ ਸਭ ਦੇ ਸੋਸ਼ਲ ਮੀਡੀਆ ਲਿੰਕਸ ਵੀ ਮੈਂ ਇੱਥੇ ਟੈਕਸਟ ਵੌਇਸ 'ਚ ਪਾਤੇ, ਸੋ ਪਲੀਜ਼ ਚੈੱਕ them out as well। ਐਂਡ ਭਾਈ ਸਾਹਿਬ ਜੀ ਤੁਸੀਂ ਆਪਣੀ ਇੰਟਰੋਡਕਸ਼ਨ ਦੇ ਦਿਓ ਪਹਿਲਾਂ, ਤੇ ਫਿਰ we'll go on from there। ਥੈਂਕ ਯੂ। ਹਾਂਜੀ, ਸੰਗਤ ਜੀ ਜਿਹੜੇ ਵੀ ਜੁੜੇ ਆ ਸਾਰਿਆਂ ਨੂੰ ਦਾਸ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਇਨਵਾਈਟ ਕੀਤਾ ਭਾਈ ਜਸਮੀਤ ਸਿੰਘ ਹੋਣਾ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਸਾਰੀ ਸੰਗਤਾਂ ਦਾ ਜਿਨ੍ਹਾਂ ਨੇ ਇਸ ਲਾਇਕ ਸਮਝਿਆ। ਹਾਲਾਂਕਿ ਮੈਂ ਨਹੀਂ ਮੰਨਦਾ ਕਿ ਮੈਂ ਕੋਈ ਕਿਸੇ ਨੂੰ ਐਜ਼ ਉਪਦੇਸ਼ਕ ਜਾਂ ਕਥਾਵਾਚਕ ਜਾਂ ਕੋਈ ਗਿਆਨੀ ਮੈਂ ਨਹੀਂ ਹੈਗਾ। ਮੈਂ ਤਾਂ ਕੀਰਤਨੀਆ ਵੀ ਨਹੀਂ ਆਪਣੇ ਆਪ ਨੂੰ ਮੰਨਦਾ, ਇਹ ਤਾਂ ਸੰਗਤ ਦੀ ਵਡਿਆਈ ਹੈ ਜਿਨ੍ਹਾਂ ਨੇ ਮਾਣ ਦਿੱਤਾ ਮੈਨੂੰ ਕੀਰਤਨੀਆ ਕਹਿ ਕੇ ਸਾਦੇ ਆ। ਤੇ ਮੈਂ ਹੁਣ ਕੋਸ਼ਿਸ਼ ਕਰਦਾ ਸੱਚੇ ਪਾਤਸ਼ਾਹ, ਜੇ ਤੁਸੀਂ ਇਹ ਦਾਤ ਦਿੱਤੀ ਹੈ ਤੇ ਇਸ ਲਾਇਕ ਸਮਝਿਆ, ਜੇ ਸੰਗਤ ਨੇ ਵਡਿਆਈ ਦਿੱਤੀ ਹੈ, ਤਾਂ ਮੈਂ ਉਹਨਾਂ ਦੀਆਂ ਆਸਾਂ ਉਮੀਦਾਂ ਤੇ ਖਰਾ ਉਤਰਾਂ। ਤੇ ਸਭ ਤੋਂ ਪਹਿਲਾਂ ਚਲੋ ਐਜ਼ ਅ ਸਿੱਖ, ਐਜ਼ ਅ ਕੀਰਤਨੀ ਆਪਣੇ ਜੀਵਨ ਦੇ ਵਿੱਚ ਵੀ ਅਸੀਂ ਨਿਰੰਤਰ ਜਿਹੜਾ ਹੈ ਸੁਧਾਰ ਕਰਦੇ ਰਹੀਏ, ਔਰ ਕੀਰਤਨੀਏ ਦੀ ਜਿਹੜੀ ਉਪਾਧੀ ਹੈ ਉਸ ਤੇ ਖਰੇ ਉਤਰੀ ਹੈ ਨਾ। ਸੋ ਇਸ ਕਰਕੇ ਮੈਂ ਬਹੁਤ ਨਿਮਾਣਾ ਜਿਹਾ ਇੱਕ ਸਿੱਖ ਹੀ ਹਾਂ ਤੇ ਸਿੱਖਣਾ ਹੀ ਹੈ ਸਾਰੀ ਉਮਰ। ਤੇ ਸੱਚੇ ਪਾਤਸ਼ਾਹ ਮਿਹਰ ਕਰਨ ਇਹ ਕਿ ਸਿੱਖੀ ਜਿਹੜੀ ਹੈ ਕਿ ਸਵਾਸਾ ਸੰਗ ਨਿਭੇ। ਸੋ ਇਹ ਅਰਦਾਸ ਹੈ। ਤੇ ਬਾਕੀ ਜਿਹੜਾ ਅੱਜ ਇਹਨਾਂ ਨੇ ਟੌਪਿਕ ਮੇਰੇ ਹਿੱਸੇ ਆਇਆ, ਉਹ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ, ਕੀਰਤਨ ਦੀ। ਕਿਉਂਕਿ ਦਾਸ ਨੂੰ ਕੀਰਤਨ ਦੇ ਨਾਲ ਜੁੜਿਆ, ਸੰਗਤ ਦੇ ਨਾਲ ਸੱਚੇ ਪਾਤਸ਼ਾਹ ਨੇ ਇੱਧਰਲੇ ਪਾਸੇ ਲਾਇਆ। ਵੈਸੇ ਤਾਂ ਪਤਾ ਨਹੀਂ, ਹੁਣ ਪੂਰਬਲੀ ਕਮਾਈ ਕੋਈ ਕਹਿੰਦੇ ਹੁੰਦੀ ਹੈ, ਜਿਸ ਤਰ੍ਹਾਂ ਵੀ ਹੈਗਾ। ਤੇ ਕਿਉਂਕਿ ਮੇਰੀ ਮਾਤਾ ਕਹਿੰਦੀ ਹੁੰਦੀ ਸੀ ਮੇਰੇ ਜਨਮ ਵੇਲੇ ਉਹਨੂੰ, ਹੈਲੋ ਆਵਾਜ਼ ਆ ਰਹੀ ਹੈ ਭਾਈ ਸਾਹਿਬ ਜੀ? ਮੈਨੂੰ ਇੱਕਦਮ ਸੁਣਿਆ ਸ਼ਾਇਦ ਕਿਸੇ ਨੇ ਜੁਆਇਨ ਕੀਤਾ ਹੋਵੇ। ਹਾਂਜੀ ਹਾਂਜੀ ਭਾਈ ਸਾਹਿਬ ਜੀ, ਆਵਾਜ਼ ਆਉਂਦੀ ਬਿਲਕੁਲ ਸਾਫ਼ ਸੁਥਰੀ। ਹਾਂਜੀ ਹਾਂ। ਤੇ ਵੈਸੇ ਦੱਸ ਰਹੇ ਵੀ ਕੋਈ ਸ਼ਾਇਦ ਪੂਰਬਲੀ ਕਮਾਈ ਵੀ ਹੁੰਦੀ ਹੈ, ਮੈਨੂੰ ਨਹੀਂ ਪਤਾ ਤੇ ਉਹ ਕੋਈ ਸੀ ਜਾਂ ਨਹੀਂ। ਪਰ ਮੇਰੀ ਮਾਈ ਨੂੰ ਜਦੋਂ ਮੇਰੇ ਜਨਮ ਤੋਂ ਪਹਿਲਾਂ ਕੀਰਤਨ ਸੁਣਨਾ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਉਹਨਾਂ ਨੇ ਮੈਨੂੰ ਦੱਸਣੀਆਂ, ਜਦੋਂ ਮੈਂ ਹੁਣ ਵੱਡਾ ਹੋ ਗਿਆ ਬਾਅਦ ਵਿੱਚ। ਤੇ ਕਹਿਣ ਦਾ ਭਾਵ ਕਿ ਉਹ ਚੀਜ਼ ਨਾਲ ਆਈ ਹੋਏਗੀ, ਉਹ ਸੱਚੇ ਪਾਤਸ਼ਾਹ ਨੇ ਜਿਹੜੀ ਦਾਤ ਧੁਰੋਂ ਦਿੱਤੀ ਹੋਏਗੀ, ਉਹ ਤਾਂ ਚਲੋ ਅੰਦਰ ਸੀ, ਹੈਗੀ ਹੋਈ ਹੈ। ਪਰ ਜਿਹੜਾ ਸਤਸੰਗੀਆਂ ਦਾ ਜਾਂ ਆਪਣੇ ਆਲੇ ਦੁਆਲੇ ਦੇ ਗੁਰਸਿੱਖਾਂ ਦੇ ਨਾਲ ਮੇਲ ਮਿਲਾਪ ਔਰ ਸੰਗਤ ਦੇ ਨਾਲ ਫਿਰ ਕੀਰਤਨ ਦਾ ਜਿਹੜਾ ਚਾਓ ਸੀਗਾ, ਹੋਰ ਘਨੇਰਾ ਹੋ ਗਿਆ ਸਮੇਂ ਦੇ ਨਾਲ, ਤੇ ਹੋਰ ਵੀ ਜ਼ਿਆਦਾ ਚਿਟਕ ਲੱਗ ਗਈ। ਔਰ ਇੱਧਰਲੇ ਪਾਸੇ ਜਿਹੜੀ ਪ੍ਰੇਰਨਾ ਹੋਰ ਵੀ ਜ਼ਿਆਦਾ ਹੋਈ ਹੈ ਨਾ। ਤੇ ਖੈਰ ਹੁਣ ਆਪਣੇ ਐਕਸਪੀਰੀਅੰਸਿਸ ਦੀ ਜੇ ਮੈਂ ਗੱਲ ਕਰਾਂ, ਆਪਾਂ ਉਹ ਵੀ ਗੱਲ ਕਰਾਂਗੇ ਬਾਅਦ ਵਿੱਚ। ਪਰ ਆਪਾਂ ਇੰਪੋਰਟੈਂਸ ਆਫ ਕੀਰਤਨ ਦੀ ਜਿਹੜਾ ਟੌਪਿਕ ਹੈ ਉਹਦੇ ਆਲੇ ਦੁਆਲੇ ਹੀ ਆਪਾਂ ਗੱਲ ਕਰਾਂਗੇ। ਤੇ ਮੇਰਾ ਮੰਨਣਾ ਵੀ ਪਹਿਲਾਂ ਆਪਾਂ ਨੂੰ ਕੀਰਤਨ ਹੈ ਕੀ ਆ, ਉਹਦੇ ਬਾਰੇ ਆਪਾਂ ਨੂੰ ਥੋੜ੍ਹੀ ਜਿਹੀ ਅੰਡਰਸਟੈਂਡਿੰਗ, ਇਟਸ ਇੰਪੋਰਟੈਂਟ ਟੂ ਅੰਡਰਸਟੈਂਡ, ਹੈ ਨਾ, ਕਿ ਉਹਦੀ ਇੰਪੋਰਟੈਂਸ। ਤਾਂ ਉਹਦੇ ਬਾਰੇ ਵੀ ਗੱਲ ਕਰਾਂਗੇ ਵੀ ਕੀਰਤਨ ਨੂੰ ਆਪਾਂ ਜੇ ਸਿੱਧੇ ਸਪਸ਼ਟ ਪਰਿਭਾਸ਼ਾ ਦੇ ਵਿੱਚ ਲੈ ਕੇ ਦਾਇਰੇ ਵਿੱਚ ਗੱਲ ਕਰਨੀ ਹੋਵੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਕੀਰਤਨ ਪਰਮੇਸ਼ਰ ਦੀ ਸਿਫਤ ਸਲਾਹ, ਉਹਦੇ ਗੁਣਾਂ ਦਾ ਗਾਇਨ ਕਰਨਾ, ਹੈ ਨਾ, ਤੇ ਉਹਦੀ ਕੀਰਤੀ ਗਾਉਣੀ ਬੇਸਿਕਲੀ। ਜਿਵੇਂ ਹਰ ਕੀ ਵਡਿਆਈ ਵੱਡੀ ਹੈ, ਹਰ ਕੀਰਤਨ ਹਰ ਕਾ, ਹੈ ਨਾ। ਤੇ ਸੱਚੇ ਪਾਤਸ਼ਾਹ ਦੀ ਵਡਿਆਈ ਹੈ ਜਿਹੜੀ, ਉਹਦਾ ਹੀ ਗੁਣਗਾਨ ਕਰਨਾ ਅਸਲ ਦੇ ਵਿੱਚ ਕੀਰਤਨ ਹੈ। ਹੁਣ ਕਈਆਂ ਦੇ ਵਿੱਚ ਜਿਵੇਂ ਆਪਣੇ ਵਿੱਚ ਇੱਦਾਂ ਦੀ ਆ ਜਾਂਦੀ ਹੈ ਵੀ ਨਹੀਂ ਜੀ ਰਾਗਾਂ ਵਾਲਾ ਹੀ ਕੀਰਤਨ ਹੈ। ਦੂਸਰੇ ਕਹਿ ਦਿੰਦੇ ਆ ਜਿਹਨਾਂ ਨੂੰ ਰਾਗ ਨਹੀਂ ਪਸੰਦ, ਉਹ ਕਹਿੰਦੇ ਵੀ ਆਹ ਕੀ ਰਾਗ ਹੀ ਗਾਈ ਜਾਂਦੇ, ਆਪਾਂ ਨੂੰ ਸਿੱਧਾ ਪਸੰਦ ਆ ਉਹ ਕੀਰਤਨ। ਜਾਂ ਕੋਈ ਕਹਿੰਦਾ ਵੀ
ਨਹੀਂ ਅਸੀਂ ਹੁਣ ਜਿਹੜਾ ਅਖੰਡ ਕੀਰਤਨੀ ਸਟਾਈਲ ਹੈ, ਹੁਣ ਸਮੇਂ ਦੇ ਨਾਲ ਜਿਹੜੇ ਪ੍ਰਚਲਿਤ ਹੋ ਗਏ ਨੇ ਕੁਝ ਸ਼ੈਲੀਆਂ ਸਟਾਈਲ ਹਨ, ਤੇ ਇਹ ਸਟਾਈਲ ਹੋ ਸਕਦੇ ਆ, ਸ਼ੈਲੀਆਂ ਹੋ ਸਕਦੀਆਂ, ਤੇ ਪਰ ਜਿਹੜੀ ਗੁਰੂ ਸਾਹਿਬ ਦੀ ਜਿਹੜੀ ਸ਼ਰਤ ਆ, ਜਿਹੜਾ ਗੁਰੂ ਸਾਹਿਬ ਦੀ ਕਸਵੱਟੀ ਹੈ, ਆਈ ਥਿੰਕ ਉਹ ਸਭ ਤੋਂ ਜ਼ਿਆਦਾ ਉੱਪਰ ਉਹੀ ਹੈ ਕਿ ਹਿਰਦਾ ਸ਼ੁੱਧ ਜਿਹੜਾ ਹੈਗਾ ਉਹ, ਜੇ ਕਿਸੇ ਰਾਗੀ ਸਿੰਘ ਦਾ ਜਾਂ ਕੀਰਤਨੀ ਸਿੰਘ ਦਾ, ਉਹ ਗੁਰੂ ਸਾਹਿਬ ਨੂੰ ਤਾਂ ਉਹੀ ਭਾਉਂਦਾ, ਪ੍ਰੇਮ ਭਾਵਨਾ ਦੇ ਨਾਲ ਕੀਤਾ ਗਿਆ ਕੀਰਤਨ ਸੱਚੇ ਪਾਤਸ਼ਾਹ ਨੂੰ ਉਹੀ ਪਸੰਦ ਹੈ। ਔਰ ਉਹ ਚਾਹੇ ਤੁਸੀਂ ਇਕੱਲੇ ਤਬਲੇ ਨਾਲ ਕਰ ਲਿਆ, ਇਕੱਲੇ ਹਾਰਮੋਨੀਅਮ ਨਾਲ ਕਰ ਲਿਆ, ਸਾਜ਼ਾਂ ਦੇ ਨਾਲ ਕਰ ਲਿਆ, ਸਾਜ਼ਾਂ ਤੋਂ ਬਿਨਾਂ ਕਰ ਲਿਆ, ਵੈਸਟਰਨ ਸਾਈਡ ਦੇ ਵਿੱਚ ਜਿਵੇਂ ਹੁਣ ਉਹ ਆਪਣੇ ਸਾਜ਼ਾਂ ਦੇ ਨਾਲ ਕਰਦੇ ਆ, ਕੀਬੋਰਡ ਦੇ ਨਾਲ ਕਰ ਲਿਆ, ਗਿਟਾਰ ਨਾਲ ਕਰ ਲਿਆ, ਸਿਤਾਰ ਨਾਲ ਕਰ ਲਿਆ, ਕਿਸੇ ਵੀ ਤਰੀਕੇ ਦੇ ਨਾਲ ਕਰ ਲਿਆ, ਗੁਰੂ ਸਾਹਿਬ ਨੂੰ ਮੈਨੂੰ ਤਾਂ ਲੱਗਦਾ ਉਹ ਜੇ ਤੁਸੀਂ ਐਜ਼ ਲੌਂਗ ਐਜ਼ ਇਟਸ ਡਨ ਵਿਦ ਪ੍ਰੇਮ ਵਿੱਚ ਭਿੱਜ ਕੇ ਹਨਾ, ਤੇ ਭਗਤ ਭਾਏ ਹਰ ਕੀਰਤਨ ਕਰੀਏ, ਤੇ ਪਿਆਰ ਦੇ ਨਾਲ, ਕਿਉਂਕਿ ਪ੍ਰੇਮ ਪਹਿਲੀ ਸ਼ਰਤ ਆ ਹਨਾ, ਤੇ ਜੇ ਹਿਰਦਾ ਸ਼ੁੱਧ ਰੱਖ ਕੇ ਸੱਚੇ ਪਾਤਸ਼ਾਹ ਨੂੰ ਸਨਮੁਖ ਹੋ ਕੇ ਕੀਰਤਨ ਆਪਾਂ ਕਰੀਏ, ਤਾਂ ਭੈ ਭਾਵਨੀ ਦੇ ਅੰਦਰ ਕੀਤਾ ਗਿਆ ਕੀਰਤਨ ਸੱਚੇ ਪਾਤਸ਼ਾਹ ਮਨਜ਼ੂਰ ਕਰਦੇ ਹਨ। ਸੋ ਇਸ ਕਰਕੇ ਕੀਰਤਨ ਦੀਆਂ ਅਲੱਗ-ਅਲੱਗ ਸ਼ੈਲੀਆਂ ਚਾਹੇ ਹੋ ਸਕਦੀਆਂ, ਅਲੱਗ-ਅਲੱਗ ਸਟਾਈਲਸ ਹੋ ਸਕਦੇ ਆ, ਸੰਗਤ ਵਿੱਚ ਆਪਾਂ ਕੀਰਤਨ ਸੰਗਤੀ ਰੂਪ ਵਿੱਚ ਵੀ ਕਰਦੇ ਹਾਂ, ਪਰ ਵਾਹਿਗੁਰੂ ਤਾਂ ਸਭ ਦੀ ਭੈ ਭਾਵਨੀ ਨੂੰ ਫਲ ਲਾਉਂਦਾ। ਸੋ ਤੇ ਕੀਰਤਨ ਨੂੰ ਸੱਚੇ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਵੀ ਨਿਰਮੋਲਕ ਹੀਰਾ ਕਹਿ ਕੇ ਨਿਵਾਜਿਆ ਵੀ, ਇਹਦਾ ਕੋਈ ਮੁੱਲ ਨਹੀਂ ਹੈ, ਇਹ ਤਾਂ ਐਸਾ ਹੀਰਾ, ਆਨੰਦ ਗੁਣੀ ਗਹੀਰਾ ਹਨਾ। ਫਿਰ ਕਰਮਨ ਕੇ ਕਰਮਾ ਵੀ ਕਹਿਤਾ ਕਿ ਵੀ ਸਭ ਤੋਂ ਜ਼ਿਆਦਾ ਜਿਹੜਾ ਇਹਦਾ ਫਲ ਹੈ, ਇਹ ਭਗਤੀ ਹੈ, ਕੀਰਤਨ ਇੱਕ ਭਗਤੀ ਹੀ ਹੈ। ਤੇ ਮਤਲਬ ਇਹਦੀ ਇੰਪੋਰਟੈਂਸ ਆਪਾਂ ਜੇ ਸ਼ੁਰੂ ਕਰੀਏ ਗੱਲ ਤਾਂ ਕਹਿ ਸਕਦੇ ਜਿਵੇਂ ਇੱਕ ਸ਼ਬਦ ਨੂੰ ਹੀ ਲੈ ਕੇ ਚੱਲੀਏ ਹਨਾ, ਤੀਰਥ ਜਾਓ ਤਾਂ ਹਉ ਕਰਤੇ, ਪੰਡਿਤ ਪੁੱਛੋ ਤਾਂ ਮਾਇਆ ਰਾਤੇ, ਸੋ ਅਸਥਾਨ ਬਤਾਵੋ ਮੀਤਾ, ਜਾ ਕੇ ਹਰ ਹਰ ਕੀਰਤਨ ਨੀਤਾ। ਫਿਰ ਕਹਿੰਦੇ ਆ ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਨਰਕ ਸੁਰਗ ਫਿਰ ਅਵਤਾਰ, ਗ੍ਰਸਤ ਮੈਂ ਚਿੰਤ ਉਦਾਸ ਅਹੰਕਾਰ, ਕਰਮ ਕਰਤ ਜੀ ਕੋ ਜੰਜਾਰ। ਮਤਲਬ ਚਾਹੇ ਹਰ ਜ਼ਿੰਦਗੀ ਦੇ ਵਿੱਚ ਭਾਵੇਂ ਤੁਸੀਂ ਜੇ ਤੀਰਥਾਂ ਤੇ ਜਾਂਦੇ ਆ ਕੋਈ, ਫਿਰ ਸ਼ਾਸਤਰ ਵੇਦ ਪਾਪ ਉਹ ਪੜ੍ਹ ਲਏ ਆ ਸਾਰੇ, ਗ੍ਰਸਤ ਵਿੱਚ ਰਹਿਣ ਵਾਲੇ ਭਾਵੇਂ ਉਹ ਚਿੰਤਾ ਦੇ ਵਿੱਚ ਗ੍ਰਸੇ ਹੋਏ ਆ, ਉਦਾਸੀਆਂ 'ਚ ਜਾਣ ਵਾਲੇ ਹੰਕਾਰ ਦੇ ਵਿੱਚ ਮੱਤੇ ਪਏ ਆ। ਤੇ ਫਿਰ ਅਗਲੀਆਂ ਪੰਕਤੀਆਂ ਗੁਰੂ ਸਾਹਿਬ ਕਹਿੰਦੇ, ਪ੍ਰਭ ਕਿਰਪਾ ਤੇ ਮਨ ਵਸਾਇਆ, ਨਾਨਕ ਗੁਰਮੁਖ ਤਰੀ ਤਿੰਨ ਮਾਇਆ, ਤੇ ਸਾਧ ਸੰਗ ਹਰ ਕੀਰਤਨ ਗਾਈਏ, ਇਹ ਸਥਾਨ ਗੁਰੂ ਤੇ ਪਾਈਏ। ਪਹਿਲੀ ਰਹਾਉ ਵਾਲੀ ਪੰਕਤੀ 'ਚ ਕਹਿੰਦੇ ਆ ਸੋ ਸਥਾਨ ਬਤਾਵੋ ਮੀਤਾ, ਇੰਨੀ ਵਡਿਆਈ ਜਿਹੜੀ ਹੈਗੀ ਉਹ ਸੰਗਤ ਦੀ, ਤੇ ਜਿੱਥੇ ਕੀਰਤਨ ਹੋ ਰਿਹਾ ਜਾਂ ਕੇ ਹਰ ਹਰ ਕੀਰਤਨ ਨੀਤਾ। ਤੇ ਦੂਜੇ ਰਹਾਉ ਦੇ ਵਿੱਚ ਸਾਧ ਸੰਗ ਹਰ ਕੀਰਤਨ ਗਾਈਏ, ਇਹ ਸਥਾਨ ਗੁਰੂ ਤੇ ਪਾਈਏ। ਇਹਦੇ ਵਿੱਚ ਦੇਖੋ ਦੋਨੋਂ ਹੀ ਚੀਜ਼ਾਂ ਆ ਗਈਆਂ ਵੀ ਸੰਗਤ ਕੀ ਹੈ, ਸੰਗਤ ਜਿੱਥੇ ਉਹ ਸਥਾਨ ਜਿੱਥੇ ਗੁਰੂ ਆਪ ਸੱਚੀ ਜਾਣੀ ਹੈ, ਜਿੱਥੇ ਇੱਕੋ ਨਾਮ ਵਖਾਣੀ ਹੈ, ਏਕ ਨਾਮ ਹੁਕਮ ਹੈ ਨਾਨਕ, ਸਤਿਗੁਰ ਦੀ ਉਪਜਾਈਏ, ਸਤਿਗੁਰ ਦੀ ਮੌਜੂਦਗੀ ਦੇ ਵਿੱਚ ਸੰਗਤ ਵਿੱਚ ਸਾਧ ਸੰਗ ਹਰ ਕੀਰਤਨ ਗਾਈਏ। ਸੰਗਤ ਦੇ ਨਾਲ ਬੈਠ ਕੇ ਜਦੋਂ ਕੀਰਤਨ ਕਰਦੇ ਹਾਂ, ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਤੋਂ ਉੱਪਰ ਦਾ ਜਿਹੜਾ ਆਨੰਦ ਹੈ ਤੀਰਥਾਂ ਤੋਂ, ਜਿਵੇਂ ਉਹ ਇੱਕ ਹੋਰ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਨਾ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ, ਪੰਜ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹਮ ਬੁੱਧ ਬਾਧੇ, ਪਿਆਰੇ ਇਨ ਬਿਦ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ ਹਨਾ। ਤੇ ਇਸ ਸ਼ਬਦ ਦੇ ਵਿੱਚ ਵੀ ਤੁਸੀਂ ਦੇਖੋਗੇ ਗੁਰੂ ਸਾਹਿਬ ਨੇ ਜਿੰਨੇ ਵੀ ਕਰਮ ਕਾਂਡ ਨੇ, ਕੋਈ ਮੋਨ ਭਿਓ ਕਰਪਾਤੀ ਰਿਓ, ਕੋਈ ਨਗਨ ਫਿਰਿਓ ਬਨ ਮਾਹੀ, ਕੋਈ ਤਟ ਤੀਰਥ ਸਭ ਧਰਤੀ ਭ੍ਰਮਿਓ ਹਨਾ, ਦੁਬਿਧਾ ਛੁੱਟ ਕੇ ਨਾਈ, ਫਿਰ ਵੀ ਦੁਬਿਧਾ ਨਹੀਂ ਛੁੱਟ ਗਈ ਹਨਾ। ਫਿਰ ਮਨ ਦੀ ਮੈਲ ਕਿਵੇਂ ਨਹੀਂ ਉਤਰੀ ਉਹਨਾਂ ਦੀ ਹਨਾ, ਤੇ ਪੂਜਾ ਅਰਚਾ ਬੰਧਨ ਡੰਡੌਤ ਸਾਰਾ ਕੁਝ ਕਰਕੇ ਦੇਖ ਲਿਆ। ਅਖੀਰ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਹੈਗਾ ਵੀ ਹਰ ਹਰ ਕੀਰਤਨੇ ਮਨ ਰਾਤਾ ਹਨ, ਤੇਰੋ ਸੇਵਕ ਇਹ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ।
ਮਤਲਬ ਕੀਰਤਨ ਦੀ ਵਡਿਆਈ ਗੁਰੂ ਸਾਹਿਬ ਦੱਸਦੇ ਆ ਵੀ ਇੰਨੀ ਕੁ ਜ਼ਿਆਦਾ ਹੈ ਕਿ ਬਾਕੀ ਚੀਜ਼ਾਂ ਸਾਰੀਆਂ ਹੀ ਉਹਦੇ ਤੋਂ ਥੱਲੇ ਹੀ ਨੇ। ਮਤਲਬ ਇਦਾਂ ਦੀ ਇਹ ਭਗਤੀ ਹੈ, ਇਦਾਂ ਦਾ ਇਹਦਾ ਰਸ ਹੈ, ਇਹੋ ਜਿਹਾ ਇਹਦਾ ਰੰਗ ਹੈ। ਬਸ ਬਸ਼ਰਤ ਇਹ ਹੈ ਕਿ ਜਿਹੜਾ ਹੈਗਾ ਸਾਧ ਸੰਗਤ ਕੀਰਤਨ ਗਾਈਏ, ਜਿਹੜਾ ਹੈਗਾ ਵੀ ਗੁਰਮੁਖ ਚਾਲ ਜਿਤ ਪਾਰ ਬ੍ਰਹਮ ਧਿਆਈ, ਗੁਰਮੁਖ ਕੀਰਤਨ ਗਾਏ ਜੀਓ। ਜਦੋਂ ਸਿੱਧਾਂ ਨੇ ਵੀ ਪੁੱਛਿਆ ਸੀ ਨਾ ਵੀ ਉਹ ਕਿਹੜੀ ਚਾਲ ਹੈ ਤੇ ਕੀਰਤਨ ਕਿਵੇਂ ਗਾਇਆ ਜਾਏ, ਤੇ ਉਹਦੇ ਜਵਾਬ ਵਿੱਚ ਗੁਰੂ ਸਾਹਿਬ ਨੇ ਕਿਹਾ ਸੀ ਗੁਰਮੁਖ ਕੀਰਤਨ ਗਾਏ ਜੀਓ। ਗੁਰੂ ਦੀ ਸ਼ਰਨ ਵਿੱਚ ਜਾ ਕੇ ਗੁਰੂ ਦੇ ਹੁਕਮ ਨੂੰ ਮੰਨਦਿਆਂ ਹੋਇਆ ਕੀਰਤਨ ਕਰਨਾ, ਇਹੋ ਜਿਹਾ ਕੀਰਤਨ ਪ੍ਰਵਾਨ ਹੈ। ਐਸਾ ਕੀਰਤਨ ਕਰ ਮਨ ਮੇਰੇ, ਇਹਾਂ ਉਹਾਂ ਜੋ ਕਾਮ ਤੇਰੇ। ਇਹੋ ਜਿਹਾ ਕੀਰਤਨ ਸੱਚੇ ਪਾਤਸ਼ਾਹ ਨੂੰ ਪਸੰਦ ਹੈ, ਕਿਉਂਕਿ ਇਹ ਇਟਸ ਨਾਟ ਅ ਪਰਫਾਰਮੈਂਸ ਹੈ ਨਾ। ਇਹ ਵੀ ਗੱਲ ਬੜੀ ਸਮਝਣ ਵਾਲੀ ਗੱਲ ਹੈ ਕਿ ਇਹ ਪਰਫਾਰਮੈਂਸ ਨਹੀਂ ਹੈਗੀ। ਇਹਨੂੰ ਆਪਾਂ ਪਰਫਾਰਮੈਂਸ ਦੇ ਤੌਰ ਤੇ ਨਹੀਂ ਲੈ ਸਕਦੇ ਵੀ 3 ਰਾਗੀ ਸਿੰਘ ਕੀਰਤਨ ਕਰ ਰਹੇ ਹਨ, ਆਪਣੀ ਆਪਣੀ ਕਲਾ ਦਾ ਉਹ ਪ੍ਰਦਰਸ਼ਨ ਕਰ ਰਹੇ ਆ ਉੱਥੇ ਸਟੇਜ ਤੇ ਬੈਠ ਕੇ। ਨਹੀਂ, ਏਦਾਂ ਨਹੀਂ, ਇਟਸ ਨਾਟ ਅ ਪਰਫਾਰਮੈਂਸ। ਇਹ ਜਿਹੜੀ ਹੈਗੀ ਇਹ ਗੁਰੂ ਸਾਹਿਬ ਨੂੰ ਰਿਝਾਉਣ ਦੇ ਵਿੱਚ ਜਿਹੜਾ ਰਾਗੀ ਸਿੰਘ ਹਿਰਦਾ ਸ਼ੁੱਧ ਕਰਕੇ ਗਾਇਨ ਕਰ ਰਿਹਾ, ਬਿਲਕੁਲ ਇੱਕਮਿਕ ਹੋ ਕੇ ਗੁਰੂ ਸਾਹਿਬ ਦੀ ਬਾਣੀ ਦੇ ਨਾਲ, ਉਹ ਕੀਰਤਨ ਪ੍ਰਵਾਨ ਹੈ। ਤੇ ਕਿਉਂਕਿ ਆਪਾਂ ਪਲੀਜ਼ ਤੇ ਗੁਰੂ ਸਾਹਿਬ ਨੂੰ ਕਰਨਾ ਹੈ ਨਾ, ਤੇ ਗੁਰੂ ਸਾਹਿਬ ਦੀ ਖੁਸ਼ੀ ਲੈਣੀ ਹੈ। ਉਹ ਚਾਹੇ ਸੰਗਤ ਰੂਪ ਦੇ ਵਿੱਚ ਗੁਰੂ ਸਾਹਿਬ ਉਹਨਾਂ ਦੀ ਖੁਸ਼ੀ ਲੈਣੀ ਹੈ। ਜਿਵੇਂ ਇੱਦਾਂ ਨਹੀਂ ਵੀ ਸੰਗਤ ਵਿੱਚ ਕੋਈ ਬੈਠਾ ਹੈ 1-2 ਜਣਿਆਂ ਦੀ ਆਪਾਂ ਖੁਸ਼ੀ ਲੈਣੀ, ਆਪਾਂ ਸਮੁੱਚੇ ਤੌਰ ਤੇ ਗੁਰੂ ਸਾਹਿਬ ਦੀ ਖੁਸ਼ੀ ਲੈਣ ਵਾਸਤੇ ਕੀਰਤਨ ਕਰਦੇ ਹਾਂ। ਡਜ਼ਨਟ ਮੈਟਰ ਅੱਖਾਂ ਬੰਦ ਕਰਕੇ। ਇਸ ਲਈ ਮੈਂ ਪਰਸਨਲੀ ਆਈ ਬਿਲੀਵ ਕਿ ਜਦੋਂ ਵੀ ਕੀਰਤਨ ਕਰਨਾ, ਕੀਰਤਨੀਆਂ ਨਾ ਅੱਖਾਂ ਬੰਦ ਕਰਕੇ ਕੀਰਤਨ ਕਰੇ। ਹਾਲਾਂਕਿ ਉਸ ਵਿੱਚ ਚਲੋ ਆਪਾਂ ਨੂੰ ਖੋਲਣੀਆਂ ਪੈਂਦੀਆਂ, ਹਾਰਮੋਨੀਅਮ ਦੇ ਸੁਰਾਂ ਦੇਖਣੀਆਂ ਪੈਂਦੀਆਂ ਕਈ ਵਾਰੀ, ਜਾਂ ਸ਼ਬਦ ਆਪਾਂ ਨੂੰ ਨਹੀਂ ਕੰਠਾ, ਗੁਰਬਾਣੀ ਕਈ ਵਾਰੀ ਨਹੀਂ ਮੇਰੇ ਵਰਗਾ ਕਰਦਾ ਹੈਗਾ ਤੇ ਉਹ ਸ਼ਬਦ ਵੀ ਪੜ੍ਹਨਾ ਪੈਂਦਾ। ਪਰ ਕਈ ਵਾਰੀ ਮੈਂ ਦੇਖਦਾ ਹਾਂ, ਮਤਲਬ ਰਾਗੀ ਸਿੰਘ ਜਾਂ ਹੋਰ ਕੀਰਤਨੀਏ ਸਿੰਘ ਅੱਖਾਂ ਖੋਲ ਕੇ ਆਲੇ ਦੁਆਲੇ ਦੇਖ ਕੇ ਆਪਾਂ ਕੀਰਤਨ ਕਰਦੇ ਹਾਂ। ਹੁਣ ਮੈਂ ਉਹਨਾਂ ਦੇ ਅੰਦਰ ਦੀ ਅਵਸਥਾ ਤਾਂ ਉਹੀ ਜਾਣਦੇ ਆ, ਗੁਰੂ ਸਾਹਿਬ ਜਾਣਦੇ ਆ, ਪਰ ਇੱਕ ਐਜ਼ ਐਨ ਆਡੀਅੰਸ ਕਈ ਵਾਰੀ ਵੈਸੇ ਆਡੀਅੰਸ ਨੂੰ ਵੀ ਅੱਖਾਂ ਬੰਦ ਹੀ ਕਰਨੀਆਂ ਚਾਹੀਦੀਆਂ, ਪਰ ਬੰਦ ਕਰਨ ਤੋਂ ਭਾਵ ਘੱਟੋ ਘੱਟ ਇੱਕ ਡਿਸਟਰੈਕਸ਼ਨ ਜਿਹੜੀ ਹੈ ਉਹ ਘੱਟ ਹੋ ਜਾਂਦੀ ਹੈ, ਤੇ ਉਹ ਕੋਸ਼ਿਸ਼ ਕਰਨੀ ਚਾਹੀਦੀ ਹੈ। ਬਾਕੀ ਆਮ ਨਾਟ ਜੱਜਿੰਗ ਐਨੀਵਨ, ਪਰ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਬਿਲਕੁਲ ਅੱਖਾਂ ਮੂੰਦ ਕੇ ਧਿਆਨ ਧਰ ਕੇ ਸਾਰੇ ਆਲੇ ਦੁਆਲੇ ਦੇ ਜਿਹੜੇ ਹੈਗੇ ਆ ਖਿਲਾਰੇ ਉਹਨਾਂ ਤੋਂ ਸਮੇਟ ਕੇ ਕੀਰਤਨ ਜਿਹੜਾ ਹੈਗਾ ਉੱਧਰ ਧਿਆਨ ਲਾ ਕੇ ਕੀਰਤਨ ਕਰੀਏ। ਔਰ ਵੈਸੇ ਤਾਂ ਕੀਰਤਨ ਦੀ ਆਪ ਦੀ ਇੰਨੀ ਮਹਾਨਤਾ ਹੈ, ਆਪ ਦੀ ਇੰਨੀ ਵਡਿਆਈ ਹੈ ਕਿ ਉਹ ਵਧੋ ਵਧੀ ਜਿਹੜਾ ਹੈਗਾ ਕੀਰਤਨੀਏ ਕਰਨ ਵਾਲਾ ਵੀ, ਤੇ ਜਦੋਂ ਆਪ ਕਰਦਾ ਹੈ ਇਸ ਤਰੀਕੇ ਦੇ ਨਾਲ ਕੀਰਤਨ, ਤੇ ਸੰਗਤ ਤਾਂ ਫਿਰ ਆਪਣੇ ਆਪ ਹੀ ਉਹ ਜੁੜ ਵੀ ਜਾਂਦੀ ਹੈ ਨਾ। ਸੋ ਕੀਰਤਨ ਜਿਵੇਂ ਇੱਕ ਜਿਹੜੀ ਹੁੰਦੀ ਹੈ ਨਾ, ਕੀਰਤਨਕਾਰ ਤੇ ਸੰਗਤ ਦੇ ਵਿਚਾਲੜੀ ਜਿਹੜੀ ਲਾਈਨ ਹੈ ਉਹ ਫੇਡ ਹੋ ਜਾਵੇ, ਇਸ ਤਰ੍ਹਾਂ ਦਾ ਕੀਰਤਨ ਹੋਵੇ। ਮਤਲਬ ਉਹ ਇਸ ਤਰ੍ਹਾਂ ਹੋਵੇ ਵੀ ਕੋਈ ਫਰਕ ਹੀ ਨਾ ਰਹੇ। ਆਡੀਅੰਸ ਜਿਹੜੀ ਕੀਰਤਨ ਸੁਣਨ ਆਈ ਹੈ ਔਰ ਕੀਰਤਨਕਾਰ ਹੈ, ਇਸ ਤਰ੍ਹਾਂ ਦਾ ਜਿਹੜਾ ਕੀਰਤਨ ਹੈ ਨਾ, ਉਹਦੀ ਤਾਂ ਫਿਰ ਕਿਆ ਹੀ ਬਾਤ ਹੈ। ਮਤਲਬ ਉਹ ਵੱਖਰੇ ਲੈਵਲ ਦਾ ਹੈਗਾ ਹਨ ਇੱਕ, ਤੇ ਉਹ ਪ੍ਰੇਮ ਦੇ ਨਾਲ ਕੀਤਾ ਹੈ ਕੀਰਤਨ। ਸੋ ਕੀਰਤਨ ਦਾ ਜਿਹੜਾ ਦਾ ਹੋਲ ਆਈਡੀਆ ਆਫ ਕੀਰਤਨ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ, ਜਿੱਦਾਂ ਮੈਂ ਪਹਿਲਾਂ ਬਿਆਨ ਕੀਤਾ ਬਈ ਦਾ ਹੋਲ ਆਈਡੀਆ ਆਫ ਕੀਰਤਨ ਇਜ਼ ਟੂ ਮੇਕ ਕਨੈਕਸ਼ਨ ਵਿਦ ਵਾਹਿਗੁਰੂ ਜੀ। ਤੇ ਗੁਰੂ ਸਾਹਿਬ ਨੇ ਸਾਨੂੰ ਕੀਰਤਨ ਦਿੱਤਾ, ਸਾਡੀ ਝੋਲੀ ਪਾਇਆ ਹਨਾ, ਤੇ ਇਹ ਸਭ ਤੋਂ ਸਾਨੂੰ ਨਾ ਇੱਕ ਸੌਖਾ ਤਰੀਕਾ ਦਿੱਤਾ। ਇੱਕ ਭਾਈ ਸਾਹਿਬ ਹੈਗੇ ਆ ਆਪਣੇ ਅੰਬਾਲੇ ਵਾਲੇ ਭਾਈ ਅਮਰੀਕ ਸਿੰਘ, ਉਹ ਮੈਨੂੰ ਕਹਿੰਦੇ ਹੁੰਦੇ ਵੀ ਜਿਹੜਾ ਕੀਰਤਨ ਹੈ ਨਾ, ਇਟਸ ਲਾਈਕ ਐਨ ਹੌਟਲਾਈਨ, ਸਿੱਧਾ ਡਾਇਰੈਕਟ ਕਨੈਕਸ਼ਨ ਵਿਦ ਵਾਹਿਗੁਰੂ ਜੀ। ਨਹੀਂ ਤਾਂ ਆਪਾਂ ਹੁਣ ਜਿਹੜੀਆਂ ਗੱਲਾਂ ਡਿਸਕਸ ਕੀਤੀਆਂ, ਕੋਈ ਕਹਿੰਦਾ ਨਹੀਂ ਮੈਂ ਹੁਣ ਚੁੱਪ ਕਰਕੇ, ਜਾਂ ਮੈਂ ਕੋਈ ਕਹਿੰਦਾ ਤੀਰਥਾਂ ਤੇ ਜਾ ਕੇ, ਕੋਈ ਕਹਿੰਦਾ ਇਸ ਤਰ੍ਹਾਂ। ਗੁਰੂ ਸਾਹਿਬ ਕਹਿੰਦੇ ਤੁਸੀਂ ਬਾਕੀ ਗੱਲਾਂ ਛੱਡੋ, ਕਹਿੰਦਾ ਕੀਰਤਨ ਕਰੋ। ਕਲਯੁਗ ਮੈਂ ਕੀਰਤਨ ਪ੍ਰਧਾਨਾ। ਬਸ ਇਹ ਆ ਵੀ ਗੁਰਮੁਖ ਜਪੀਏ ਲਾਏ ਧਿਆਨ ਲਾ ਕੇ ਗੁਰੂ ਦੀ ਸ਼ਰਨ ਚ ਜਾ ਕੇ ਹੁਕਮ ਮੰਨ ਕੇ ਬਸ ਧਿਆਨ ਲਾ ਕੇ ਕੀਰਤਨ ਕਰ। ਸੋ ਕੀਰਤਨ ਦੀ ਪ੍ਰਧਾਨਤਾ, ਕੀਰਤਨ ਦੀ ਇੰਪੋਰਟੈਂਸ ਤੁਸੀਂ
ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਵੀ ਕਿੰਨੀ ਜ਼ਿਆਦਾ ਆ। ਤੇ ਬਾਕੀ ਜਿਹੜੀਆਂ ਚੀਜ਼ਾਂ ਨੇ, ਪ੍ਰੇਮ, ਆਪਾਂ ਪ੍ਰੇਮ ਦੀ ਗੱਲ ਕਰਦੇ ਸੀ ਕਿ ਵੀ ਪ੍ਰੇਮ ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਉਹ ਪ੍ਰੇਮ ਹੈ। ਬਾਕੀ ਜਿਹੜੀਆਂ ਸੁਰ, ਲੈ, ਤਾਲ ਜਾਂ ਸ਼ਬਦ ਉਚਾਰਨ ਹੈ ਜਾਂ ਪ੍ਰਕਰਨ ਹੈ ਜਾਂ ਟੌਪਿਕ ਤੇ ਕੀਰਤਨ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਸਹਾਈ ਹੁੰਦੀਆਂ ਨੇ ਇੱਕ ਸੋਹਣਾ ਕੀਰਤਨ ਜਿਹੜਾ ਕਰਨਾ ਕੀਰਤਨੀਏ ਨੇ ਉਹਦੇ ਲਈ। ਪਰ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਚੀਜ਼ ਹੈ ਉਹ ਹੈ ਪ੍ਰੇਮ। ਇਸ ਲਈ ਕਈ ਵਾਰੀ ਨਾ ਮੈਂ ਦੇਖਦਾ ਨਾ, ਕਈ ਵਾਰੀ ਆਪਾਂ ਨੂੰ ਬਹੁਤਾ ਜ਼ਿਆਦਾ ਸੁਰੀਲੇ ਕੀਰਤਨੀਏ ਵੀ ਕਈ ਵਾਰੀ ਨਹੀਂ ਮਿਲਦੇ। ਕਈ ਵਾਰੀ ਉਹ ਥੋੜ੍ਹਾ ਜਿਹਾ ਗੜਬੜ ਕਰ ਜਾਂਦੇ ਆ ਕੋਈ ਚੀਜ਼ ਦੇ ਵਿੱਚ, ਹੈ ਨਾ, ਕਈ ਵਾਰੀ ਉਚਾਰਨ ਵਿੱਚ ਵੀ। ਪਰ ਮੈਂ ਜਦੋਂ ਮੈਂ ਕਈ ਵਾਰੀ ਮਨ 'ਚ ਆਉਂਦਾ ਯਾਰ ਇੰਨੇ ਪ੍ਰੇਮ ਦੇ ਨਾਲ ਕੋਈ ਕੀਰਤਨ ਕਰ ਰਿਹਾ, ਫਿਰ ਉਹ ਕਹਿੰਦਾ ਪ੍ਰਵਾਨ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਜਾਣਦਾ ਉਹਨਾਂ ਦੇ ਅੰਦਰ ਦੀ ਜਿਹੜੀ ਪ੍ਰੇਮ ਦੀ ਜਿਹੜੀ ਗੱਲਬਾਤ ਹੈ, ਉਹਦੇ ਤੇ ਸਾਰੀ ਗੱਲ ਖੜੀ ਹੁੰਦੀ ਹੈ। ਬਾਕੀ ਚੀਜ਼ਾਂ ਅਫਕੋਰਸ ਸਹਾਈ ਹੁੰਦੀਆਂ ਨੇ, ਔਰ ਚੰਗਾ ਕੀਰਤਨ ਉਹਦੇ ਵਿੱਚ ਸਾਰੀਆਂ ਚੀਜ਼ਾਂ ਜ਼ਰੂਰੀ ਵੀ ਨੇ, ਪਰ ਪ੍ਰੇਮ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸੋ ਇਹ ਮੇਰੀ ਅੰਡਰਸਟੈਂਡਿੰਗ ਹੈ ਤੇ ਆਈ ਹੋਪ ਸਾਰੇ ਮੇਰੇ ਨਾਲ ਐਗਰੀ ਕਰਦੇ ਹੋਣਗੇ। ਤੇ ਵੈਸੇ ਮੈਂ ਹੁਣ ਬੋਲੀ ਜਾਂਦਾ, ਤੇ ਜੇ ਕਿਸੇ ਨੂੰ ਵੀ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਵੀ ਪੁੱਛਣਾ ਜਾਂ ਕੁਝ ਵੀ, ਆਪ ਜੀ ਪਲੀਜ਼ ਫੀਲ ਫਰੀ, ਹੈ ਨਾ, ਤੁਸੀਂ ਦੱਸ ਸਕਦੇ ਹੋ, ਹੈ ਨਾ। ਤੇ ਖੈਰ ਆਪਾਂ ਹੁਣ ਗੱਲ ਕਰ ਲਈਏ ਵੀ ਕੀਰਤਨ ਕੀ ਹੈ ਤੇ ਆਪਾਂ ਕੀਰਤਨ ਕਰਨਾ ਕਿਵੇਂ ਹੈ, ਉਹਦੇ ਬਾਰੇ ਵੀ ਥੋੜ੍ਹੀ ਜਿਹੀ, ਉਹਦਾ ਵੀ ਟੌਪਿਕ ਆਪਾਂ ਟੱਚ ਕੀਤਾ ਆ ਕਿ, ਹੈ ਨਾ, ਕਿ ਕੀਰਤਨ ਜਿਹੜਾ ਹੈ ਵਾਹਿਗੁਰੂ ਨਾਲ ਕਨੈਕਸ਼ਨ ਬਣਾਉਣ ਦੀ ਗੱਲ ਕਰਦੇ ਹਾਂ। ਇਸ ਦੁਨਿਆਵੀ ਮੰਡਲ ਤੋਂ ਆਪਾਂ ਜਿਹੜਾ ਰੱਬੀ ਮੰਡਲ ਹੈ ਉਹਦੇ ਵਿੱਚ ਜਾਣ ਲਈ ਇਟਸ ਲਾਈਕ ਅ ਹੌਟ ਲਾਈਨ, ਹੈ ਨਾ, ਇਟਸ ਲਾਈਕ ਅ ਬ੍ਰਿਜ। ਤੇ ਮੈਂ ਤਾਂ ਕਹੂੰਗਾ ਇਟਸ ਐਨ ਐਕਸਪੀਰੀਅੰਸ ਐਜ਼ ਵੈਲ, ਕਿ ਤੁਸੀਂ ਇਟਸ ਆਪਣੇ ਆਪ ਦੇ ਵਿੱਚ ਇੱਕ ਤਜਰਬਾ ਹੈ। ਜੇ ਮੈਂ ਹੁਣ ਜੋ ਜਿੰਨੀਆਂ ਮਰਜ਼ੀ ਇੱਥੇ ਗੱਲਾਂ ਕਰੀ ਜਾਵਾਂ ਕੀਰਤਨ ਦੇ ਬਾਰੇ, ਇਸ ਤਰ੍ਹਾਂ ਉਸ ਤਰ੍ਹਾਂ, ਪਰ ਤੁਸੀਂ ਕੀਰਤਨ ਜਿਹੜੇ ਮਾਣਦੇ ਹੋ, ਜੇ ਇਹ ਅਸਲ ਦੇ ਵਿੱਚ ਉਹਦੀ ਵਡਿਆਈ, ਉਹਦੀ ਮਹਿਮਾ ਦੱਸੀ ਨਹੀਂ ਜਾ ਸਕਦੀ, ਹੈ ਨਾ। ਤੇ ਕੀਰਤਨ ਨੂੰ ਆਪਾਂ ਪ੍ਰੇਮ ਤੋਂ ਬਾਅਦ ਜਿਹੜੀਆਂ ਚੀਜ਼ਾਂ ਆਪਾਂ ਗੱਲ ਕਹੀਏ ਵੀ ਰਾਗ, ਤਾਲ, ਸ਼ਬਦ, ਸੁਰ, ਲੈ, ਸਾਰੀਆਂ ਚੀਜ਼ਾਂ, ਤਾਲ, ਇਹ ਚੀਜ਼ਾਂ ਜਿਹੜੀਆਂ ਨੇ ਤੇ ਇਹਨਾਂ ਦੀ ਵੀ ਕਿੰਨੀ ਜ਼ਿਆਦਾ ਮਹਾਨਤਾ ਹੈ, ਤੇ ਇਹਦਾ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਵੀ ਗੁਰੂ ਸਾਹਿਬ ਨੇ ਜਿਹੜੀ ਸਾਰੀ ਬਾਣੀ ਹੈ ਉਹ ਰਾਗਬੱਧ ਕੀਤੀ ਹੈ। ਇਟਸ ਬੇਸਡ, ਜਿਵੇਂ ਡਿਵਾਈਡਡ ਬਾਏ ਰਾਗਸ, ਹਨ ਗੁਰਬਾਣੀ ਸਾਰੀ। ਇੱਦਾਂ ਨਹੀਂ ਹੈਗਾ ਵੀ ਹੁਣ ਪਹਿਲਾ ਚੈਪਟਰ ਆ ਤੇ ਹੁਣ ਦੂਜਾ ਚੈਪਟਰ ਆ, ਦੂਜੇ ਚੈਪਟਰ 'ਚ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ ਗੁਰਬਾਣੀ ਵਿੱਚ, ਤੀਸਰੇ ਤੇ ਇੱਦਾਂ ਨਹੀਂ ਹੈਗਾ। ਤੁਸੀਂ ਸਾਰੇ ਗੁਰਬਾਣੀ ਪੜ੍ਹਨ ਵਾਲੇ ਹੋ, ਤੁਹਾਨੂੰ ਪਤਾ ਗੁਰਬਾਣੀ ਦੇ ਵਿੱਚ ਰਾਗਾਂ ਦੇ ਬੇਸ ਤੇ ਗੁਰੂ ਸਾਹਿਬ ਨੇ ਬਾਣੀ ਜਿਹੜੀ ਹੈ ਉਚਾਰੀ ਹੈ। ਔਰ ਦੇਖੋ ਸਮਝਣ ਵਾਲੀ ਗੱਲ ਇਹ ਹੈ ਕਿ ਜਦੋਂ ਗੁਰੂ ਸਾਹਿਬ ਜੀ ਆਪਣਾ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਸੀਗੇ ਵੀ ਮਰਦਾਨਿਆਂ ਰਬਾਬ ਛੇੜ, ਨਾ, ਬਾਣੀ ਆਈ ਹੈ, ਤੁਸੀਂ ਦੇਖੋ ਕਿ ਉਦੋਂ ਬਾਣੀ ਦਾ ਆਗਾਜ਼ ਜਦੋਂ ਹੁੰਦਾ ਗੁਰੂ ਸਾਹਿਬ ਤੋਂ, ਉਹ ਜਿਹੜੀ ਓਰੀਜਨਲ ਫੋਰਮ ਹੈ ਗੁਰਬਾਣੀ ਦੀ, ਉਹ ਸਿੰਗਿੰਗ ਦੇ, ਤਾਂ ਉਹ ਇੱਕ ਗਾਇਕੀ ਦੇ ਵਿੱਚ ਆਈ ਹੈ। ਇੱਦਾਂ ਨਹੀਂ ਹੈਗਾ ਵੀ ਗੁਰੂ ਸਾਹਿਬ ਨੇ ਪਹਿਲਾਂ ਲਿਖ ਲਈ ਹੈ ਬਾਣੀ ਤੇ ਬਾਅਦ ਵਿੱਚ ਉਹਨੂੰ ਗਾਇਆ। ਮੌਕੇ ਤੇ ਗੁਰੂ ਸਾਹਿਬ ਨੇ ਉਹ ਇਮੋਸ਼ਨਸ ਜਿਹੜੇ ਸੀਗੇ ਉਹ ਰਾਗ ਦੇ ਆਲੇ ਦੁਆਲੇ, ਰਾਗ ਦੇ ਹਿਸਾਬ ਦੇ ਨਾਲ ਫਿਰ ਉਹਨੂੰ ਬਾਣੀ ਨੂੰ ਗਾਇਆ ਹੈ ਸਿੱਧਾ। ਰਬਾਬ ਸਿੱਧਾ ਕਿਹਾ ਭਾਈ ਮਰਦਾਨਿਆਂ ਹੁਣ ਰਬਾਬ ਛੇੜ, ਹੁਣ ਬਾਣੀ ਆਈ ਹੈ। ਹੁਣ ਇਸ ਵੇਲੇ ਜਿਵੇਂ ਉਹ ਕਹਿ ਲਓ ਵੀ ਉਹ ਸੱਜਣ ਠੱਗ ਦੇ ਕੋਲ, ਹੁਣ ਸੱਜਣ ਠੱਗ ਹੈ ਉਹ ਉਸ ਵੇਲੇ ਜਿੱਦਾਂ ਦੇ ਇਮੋਸ਼ਨਸ ਸੀਗੇ ਉਹਨਾਂ ਨੇ ਉਹ ਸ਼ਬਦ ਉਚਾਰਿਆ ਆ ਸੂਹੀ ਰਾਗ 'ਚ, ਹੈ ਨਾ। ਉੱਜਲ ਕਿਹਾ ਚਿਲਕਣਾ ਕੋਟਮ ਕਾਲੜੀ, ਮਸ ਧੋਤਿਆਂ ਜੂਠਣਾ ਉਤਰੈ ਜੇ ਸੋ ਧੋਵੈ। ਸੋ ਕਹਿਣ ਤੋਂ ਭਾਵ ਕਿ ਉਸ ਵੇਲੇ ਕਿਉਂਕਿ ਸੂਹੀ ਰਾਗ ਦਾ ਜਿਹੜਾ ਹੈ ਉਹ ਇਮੋਸ਼ਨ ਜਿਹੜਾ ਹੈ ਉਹ ਆਈ ਥਿੰਕ, ਜਿਵੇਂ ਉਹ ਸੂਹੀ ਰਾਗ ਦੇ ਵਿੱਚ ਲਾਵਾਂ ਵੀ ਹੈਗੀਆਂ, ਹੋਰ ਵੀ ਬਾਣੀਆਂ ਜਿਹੜੀਆਂ ਉਹ ਹੈਗਾ ਜੋਏ ਦਾ, ਜਿਵੇਂ ਥੋੜ੍ਹਾ ਉਤਸ਼ਾਹ ਵਾਲਾ, ਹੈ ਨਾ। ਤੇ ਉਸ ਵੇਲੇ ਮੈਂ ਸਮਝਦਾ ਨਾਲ ਇਹ ਵੀ ਹੈ ਕਿ ਜਿਹੜਾ ਕਨੈਕਸ਼ਨ ਗੁਰੂ ਸਾਹਿਬ ਨਾਲ ਉਸ ਵੇਲੇ ਪਰਮਾਤਮਾ ਦੇ ਨਾਲ ਜਿਹੜਾ ਉਹਦਾ ਕਨੈਕਸ਼ਨ, ਉਹਦਾ ਉਤਸ਼ਾਹ
ਬਣਿਆ ਹੋਏਗਾ ਉਸ ਵੇਲੇ ਦੇ ਮਾਹੌਲ ਦੇ ਵਿੱਚ ਗੁਰੂ ਸਾਹਿਬ ਨੇ ਸੂਹੀ ਰਾਗ ਦੇ ਵਿੱਚ ਰਬਾਬ ਜਿਹੜੀ ਹੈ ਮਰਦਾਨੇ ਨੇ ਛੇੜੀਆਂ ਉਹ ਸੁਰਾਂ, ਤੇ ਗੁਰੂ ਸਾਹਿਬ ਨੇ ਉਹ ਸ਼ਬਦ ਉਚਾਰਿਆ, ਸੱਜਣ ਸਹੀ ਨਾਲ ਮੈਂ, ਹਨਾ, ਸੱਜਣ ਸਹੀ ਨਾਲ ਮੈਂ, ਜਾਂ ਸੂਹੀ ਰਾਗ ਆਈ ਥਿੰਕ ਸੇ ਸੰਜੋਗ ਕਰੋ ਮੇਰੇ ਪਿਆਰੇ ਵਾਲਾ ਸ਼ਬਦ ਮੈਂ ਪੜ੍ਹਦਾ ਹੁੰਦਾ ਕਈ ਵਾਰੀ, ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਣ। ਸੋ ਮੈਂ ਤਾਂ ਹੁਣ ਇਸ ਵੇਲੇ ਇਮੈਜਿਨ ਕਰ ਰਿਹਾ, ਮੇਰੇ ਤੋਂ ਗੂਜ਼ ਬੰਬਸ ਆ ਰਹੇ, ਜਿੱਦਾਂ ਮੈਂ ਸੋਚ ਰਿਹਾ ਗੁਰੂ ਸਾਹਿਬ ਨੇ ਉਸ ਵੇਲੇ ਇਸ ਤਰ੍ਹਾਂ ਸੂਹੀ ਰਾਗ ਦੇ ਵਿੱਚ ਜਿਹੜੀਆਂ ਉਹ ਤੰਦਾਂ ਜਦੋਂ ਛਿੜੀਆਂ ਹੋਣਗੀਆਂ ਰਬਾਬ ਦੀਆਂ, ਤੇ ਉਹ ਸੱਜਣ ਦਾ ਹਿਰਦਾ ਕਿਵੇਂ ਨਹੀਂ ਦਰਵਿਆ, ਸੱਜਣ ਜਿਹਨੂੰ, ਜਿਹੜਾ ਇੰਨਾ ਕਠੋਰ ਦਿਲ ਸੀਗਾ, ਜਿਹਨੇ ਲੋਕਾਂ ਨੂੰ ਵੱਢ ਕੇ ਉਹਨਾਂ ਨੂੰ ਸੁੱਟਿਆ ਖੂਹ ਦੇ ਵਿੱਚ, ਲੁੱਟਿਆ ਮਾਰਿਆ, ਕਈ ਤਰ੍ਹਾਂ ਦੇ ਜ਼ਹਿਰ ਦੇ ਕੇ ਉਹ ਲੋਕਾਂ ਨੂੰ ਮਾਰਦਾ ਸੀ। ਤੁਸੀਂ ਦੇਖੋ ਉਹਦਾ ਹਿਰਦਾ ਕਿੰਨਾ ਕੁ ਜ਼ਿਆਦਾ ਕਠੋਰ ਹੋਊਗਾ ਉਸ ਵੇਲੇ, ਕਿੰਨਾ ਪਾਪ ਕਮਾਇਆ ਉਹਨੇ ਸਾਰੀ ਉਮਰ, ਹਨਾ, ਕਦੋਂ ਦਾ ਉਹ ਪਾਪ ਕਮਾਉਂਦਾ ਸੀ, ਜਿਹੜਾ ਵੀ ਆਉਂਦਾ ਸੀ ਉਹਨੂੰ ਲੁੱਟਦਾ ਸੀਗਾ। ਉਹ ਖੈਰ ਉਹਦੀ ਗੱਲ ਚੱਲ ਪਈ, ਹੁਣ ਮੈਂ ਤਾਂ ਦੱਸ ਰਿਹਾ ਵੀ ਉਹਦਾ ਹਿਰਦਾ ਕਿੰਨਾ ਕੁ ਕਠੋਰ ਹੋਏਗਾ। ਪਰ ਇਹ ਕੀਰਤਨ ਹੀ ਸੀਗਾ ਗੁਰੂ ਸਾਹਿਬ ਦਾ, ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਨੇ ਜਾ ਕੇ ਉਹਨੂੰ ਏਦਾਂ ਥੋੜ੍ਹੀ ਵੀ ਉਹਨੂੰ ਗੱਲਾਂ ਕੀਤੀਆਂ, ਉਹਨੂੰ ਸਮਝਾਇਆ ਇਸ ਤਰ੍ਹਾਂ। ਗੁਰੂ ਸਾਹਿਬ ਨੇ ਖੈਰ ਸਮਝਾਇਆ, ਪਰ ਉਹਨੂੰ ਦੇਖੋ ਕੀਰਤਨ ਹੀ ਸੁਣਾਇਆ ਨਾ, ਕੀਰਤਨ ਸੁਣ ਕੇ ਹੀ ਉਹਦਾ ਮਨ ਐਸਾ ਦਰਵ ਗਿਆ, ਐਸਾ ਕੋਮਲ ਹੋ ਗਿਆ, ਤੇ ਕਿ ਉਹਦਾ ਜੀਵਨ ਬਦਲ ਗਿਆ, ਹਨ, ਉਹਦਾ ਜੀਵਨ ਪਲਟਾ ਖਾ ਗਿਆ। ਸੋ ਕੀਰਤਨ ਦੇ ਵਿੱਚ ਇੰਨੀ ਤਾਕਤ ਹੈ। ਤੇ ਗੁਰੂ ਸਾਹਿਬ ਨੇ ਇਕੱਲਾ, ਜਿਵੇਂ ਆਪਾਂ ਹੋਰ ਵੀ ਆਪਾਂ ਪੜ੍ਹਦੇ ਹਾਂ ਸਟੋਰੀਜ਼, ਹੈ ਨਾ, ਜਿਵੇਂ ਉਹ ਕਾਜ਼ੀਆਂ ਕੋਲ ਗਏ, ਹੁਣ ਕਾਜ਼ੀ ਨੂੰ ਉੱਦਾਂ ਕਹਿ ਦਿੱਤਾ ਹੋਵੇ ਵੀ ਭਾਈ ਨਾ ਕੋ ਹਿੰਦੂ ਨਾ ਮੁਸਲਮਾਨ, ਜਦੋਂ ਗੁਰੂ ਸਾਹਿਬ ਨੇ ਆਹ ਗੱਲ ਕਹੀ ਹੈ, ਹਨਾ, ਤੇ ਉਸ ਵੇਲੇ ਤੁਸੀਂ ਹਿਸਾਬ ਲਾ ਲਓ ਕਿ ਵੀ ਮੁਸਲਮਾਨਾਂ ਦਾ ਜਾਂ ਜਿਹੜਾ ਹਿੰਦੂਆਂ ਦਾ, ਉਹਨਾਂ ਦੇ ਵਿੱਚ ਇਸ ਤਰ੍ਹਾਂ ਤਾਂ ਅੱਗ ਲੱਗ ਗਈ ਉਹਨਾਂ ਨੂੰ, ਤੇ ਜੇ ਏਦਾਂ ਦੀ ਗੱਲ ਕਹਿੰਦੇ, ਹਨਾ, ਗੁਰੂ ਸਾਹਿਬ ਏਦਾਂ, ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਸ਼ਬਦ ਦੇ ਨਾਲ ਔਰ ਸੰਗੀਤ ਦੇ ਨਾਲ ਜਦੋਂ ਇਸ ਉਪਦੇਸ਼ ਨੂੰ ਪਰੋ ਕੇ ਜਦੋਂ ਪੇਸ਼ ਕੀਤਾ ਹੋਏਗਾ, ਵੀ ਉਹਨਾਂ ਨੇ 5 ਨਮਾਜ਼ਾਂ, ਹਨਾ, ਪੰਜੇ ਪੰਜਾਂ ਨਾਉ, ਜਾਂ ਇਹ ਸ਼ਬਦ ਹੈ ਮੁਸਲਮਾਨ ਕਹਾਵਣ ਮੁਸ਼ਕਲ ਹੋ, ਜਾਂ ਹੋਏ ਤਾਂ ਮੁਸਲਮਾਨ ਕਹਾਵੈ, ਬੜੇ ਪਿਆਰ ਦੇ ਨਾਲ ਗੁਰੂ ਸਾਹਿਬ ਨੇ ਇਹ ਚੀਜ਼ਾਂ ਕੀਰਤਨ ਰੂਪ ਦੇ ਵਿੱਚ ਉਹ ਉਪਦੇਸ਼ ਦਿੱਤਾ, ਜਿੱਥੇ ਜਿੱਥੇ ਵੀ ਗਏ ਆ, ਹਨਾ, ਹਰਿਦੁਆਰ ਗਏ ਆ, ਉੱਥੇ ਜਾਂ ਕਿਤੇ ਵੀ ਹੋਰ ਵੀ ਜਗ੍ਹਾ ਗਏ ਆ, ਉੱਥੇ ਆਰਤੀ ਕੀਤੀ ਹੈ, ਉੱਥੇ ਉਹਨਾਂ ਨੂੰ ਸਮਝਾਇਆ, ਤੇ ਤਨਾਸਰੀ ਦੇ ਵਿੱਚ ਜਦੋਂ ਆਰਤੀ ਉਚਾਰੀ ਹੋਊਗੀ, ਹਨਾ, ਤੇ ਗਗਨ ਮੈਂ ਠਾਲ ਰਵ ਚੰਦ ਦੀਪਕ ਬਣੇ, ਕਿਹੋ ਜਿਹਾ ਮਾਹੌਲ ਉਸ ਵੇਲੇ ਉੱਥੇ ਬਣਿਆ ਹੋਣਾ, ਕਿਹੋ ਜਿਹੀਆਂ ਜਦੋਂ ਰਬਾਬ ਦੀਆਂ ਸੁਰਾਂ ਛਿੜੀਆਂ ਹੋਣੀਆਂ ਧਨਾਸਰੀ ਰਾਗ ਦੇ ਵਿੱਚ ਉਸ ਸਮੇਂ ਦੇ ਵਿੱਚ, ਸਮੇਂ ਦੇ ਨਾਲ, ਤੇ ਕਿਵੇਂ ਨਾ ਉਹ ਸਾਰੇ ਜਣੇ ਫਿਰ ਗੁਰੂ ਸਾਹਿਬ ਦੀ ਚਰਨੀ ਕਿਵੇਂ ਨਾ ਦਿਲ ਕਰੇ ਵੀ ਪੈ ਜਾਈਏ, ਬਸ ਇਹੋ ਜਿਹਾ। ਤੇ ਉਹ ਤਾਂ ਆਪ ਪਰਮੇਸ਼ਰ ਸੀ, ਸਤਿਗੁਰੂ ਨਾਨਕ ਸੱਚੇ ਪਾਤਸ਼ਾਹ, ਹਨਾ, ਤੇ ਉਹੋ ਜਿਹਾ ਹੀ ਰਬਾਬੀ ਮਰਦਾਨਾ ਗੁਰੂ ਸਾਹਿਬ ਨਾਲ ਇੱਕਮਿਕ ਹੋਇਆ। ਇਹੋ ਜਿਹੀਆਂ ਰੂਹਾਂ ਜਦੋਂ ਉਹਨਾਂ ਨੇ ਕੀਰਤਨ ਕੀਤਾ ਹੋਣਾ ਉਸ ਵੇਲੇ, ਤੇ ਉਹ ਤੁਸੀਂ ਸਮਝ ਸਕਦੇ ਹੋ ਵੀ ਕਿਵੇਂ ਨਾ ਹਿਰਦੇ ਦਰਵ ਜਾਣ, ਹਨਾ, ਪੱਥਰ ਤੋਂ ਪੱਥਰ ਦਿਲ ਵੀ ਐਨ ਕੋਮਲ ਹੋ ਜਾਂਦੇ। ਸੋ ਗੁਰੂ ਸਾਹਿਬ ਦੀ ਵਡਿਆਈ ਹੈ ਵੀ ਗੁਰੂ ਸਾਹਿਬ ਨੇ ਸਾਨੂੰ ਕੀਰਤਨ ਦਿੱਤਾ, ਤੇ ਕੀਰਤਨ ਦੇਖੋ ਗੁਰੂ ਸਾਹਿਬ ਨੇ ਇਕੱਲਾ ਕੀਰਤਨ ਨੂੰ ਐਜ਼ ਅ ਐਕਸੈਪਟ ਹੀ ਨਹੀਂ ਕੀਤਾ ਭਗਤੀ, ਵੀ ਹਾਂ ਮੰਨਦੇ ਹਾਂ ਵੀ ਕੀਰਤਨ ਇੱਕ ਭਗਤੀ ਹੈ। ਗੁਰੂ ਸਾਹਿਬ ਨੇ ਇਸਨੂੰ ਜੀਵਿਆ ਹੈ, ਸਾਰੀ ਉਮਰ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਸਾਰੇ ਗੁਰੂ ਸਾਹਿਬਾਨ ਨੇ ਕੀਰਤਨ ਨੂੰ ਜੀਵਿਆ ਹੈ, ਹਨਾ, ਕੀਰਤਨ ਗੁਰਬਾਣੀ ਗਾਈ ਹੈ, ਗੁਰਬਾਣੀ ਗਾ ਕੇ ਗੁਰਬਾਣੀ ਬਣੇ ਹਨ, ਮਤਲਬ ਗੁਰਸਿੱਖ ਗੁਰਬਾਣੀ ਰੂਪ ਬਣ ਗਏ। ਗੁਰੂ ਸਾਹਿਬ ਨੇ ਗੁਰਬਾਣੀ ਗਾਈ, ਸਮਝਾਈ ਕੀਰਤਨ ਦੇ ਰੂਪ ਦੇ ਵਿੱਚ, ਫਿਰ ਉਹਨਾਂ ਨੂੰ ਰਾਗਬੱਧ, ਤਾਂ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਹੈ ਵੀ ਰਾਗ ਨਿਰਧਾਰਤ ਬਾਣੀ ਹੈ ਸਾਰੀ, ਚੈਪਟਰ ਜਾਂ ਹੋਰ ਟੌਪਿਕ ਬੇਸ ਨਹੀਂ, ਰਾਗਾਂ ਦੇ ਆਧਾਰਿਤ ਨੇ,
ਕਿਉਂਕਿ ਰਾਗ ਸੰਗੀਤ ਇਮੋਸ਼ਨਸ ਨੂੰ ਟੱਚ ਕਰਦੇ ਆ, ਇਮੋਸ਼ਨਸ ਦੀ ਗੱਲ ਕਰਦੇ ਆ, ਤੇ ਫਿਰ ਗੁਰੂ ਸਾਹਿਬ ਨੇ ਜਿਹੜੀ ਆ ਗੁਰਬਾਣੀ ਆ, ਗੁਰਬਾਣੀ ਦੇ ਸ਼ਬਦ ਦੇ ਭਾਵ ਨੇ ਸਾਰੇ ਉਹ ਇਮੋਸ਼ਨਸ ਨੂੰ ਟੱਚ ਕਰਦੇ ਆਪਣੇ ਸਾਡੇ ਜਿਹੜੇ ਅਸੀਂ ਜੀਵ ਹੈਗੇ ਆ, ਸਾਡੇ ਇਮੋਸ਼ਨਸ, ਸਾਡੀਆਂ ਫੀਲਿੰਗਸ ਉਸ ਸੰਗੀਤ ਦੇ ਨਾਲ ਉਹ ਹੁਲਾਰੇ ਖਾਂਦੀਆਂ, ਉਤਸ਼ਾਹ ਚ ਆਉਂਦੀਆਂ, ਜਾਂ ਅਸੀਂ ਕਿਸੇ ਮੂਡ ਸਾਡੇ ਉਹਦੇ ਤੇ ਡਿਪੈਂਡ ਕਰਦੇ ਆ ਸਾਰੇ। ਸੋ ਗੁਰੂ ਸਾਹਿਬ ਨੇ ਇਸ ਕਰਕੇ ਸੰਗੀਤ ਨੂੰ ਇੰਨੀ ਤਰਜੀਹ ਦਿੱਤੀ ਹੈ, ਤੇ ਇਸ ਕਰਕੇ ਸਾਰੀ ਬਾਣੀ ਜਿਹੜੀ ਹੈ ਉਹ ਰਾਗਬੱਧ ਹੈ। ਹੁਣ ਆਪਾਂ ਖੈਰ ਮੈਂ ਗੱਲ ਕਰਨ ਲੱਗਾ ਸੀਗਾ ਪਿੱਛੇ ਜੇ ਮੈਂ ਰਹਿ ਗਈ ਪਿੱਛੇ ਵੀ, ਜਿਹੜਾ ਸੰਗਤੀ ਕੀਰਤਨ ਦੀ ਗੱਲ ਕਰਨ ਲੱਗਿਆ ਸੀਗਾ। ਹਾਂ, ਵੀ ਸੰਗਤੀ ਕੀਰਤਨ ਦੀ ਵਡਿਆਈ ਮਤਲਬ ਮੈਂ ਉਦੋਂ ਮੇਰੇ ਖਿਆਲ ਨਾਲ 7ਵੀਂ ਕਲਾਸ ਪੜ੍ਹਦਾ ਹੋਊਗਾ, ਜਾਂ ਜਿੱਥੋਂ ਤੱਕ ਮੈਨੂੰ ਯਾਦ ਆ। ਤੇ ਮੇਰੇ ਇੱਕ ਬਹੁਤ ਪਿਆਰੇ ਮਿੱਤਰ ਹੁੰਦੇ ਸਨ, ਉਹਨਾਂ ਦਾ ਨਾਂ ਹਰਪ੍ਰੀਤ ਸਿੰਘ ਸੀਗਾ, ਵੈਸੇ ਤਾਂ ਭਾਈ ਜਸਪਾਲ ਸਿੰਘ, ਤੁਸੀਂ ਵੀ ਸ਼ਾਇਦ ਜਲੰਧਰ ਵਾਲੇ ਹੋ ਵੀ, ਉਹ ਸਾਰੇ ਸਾਡੀ ਇੱਕ ਜਲੰਧਰ ਦੇ ਵਿੱਚ ਉਹ ਸਾਡੀ ਗਲੀ 'ਚ ਹੀ ਰਹਿੰਦੇ ਸੀਗੇ ਉਹ, ਤੇ ਉਹ ਬਹੁਤ ਪਿਆਰ ਕਰਦੇ ਸੀ। ਜਿੱਥੇ ਜਿੱਥੇ ਵੀ ਸਮਾਗਮ ਹੁੰਦੇ ਉਹਨਾਂ ਨੇ ਮੈਨੂੰ ਲੈ ਜਾਣਾ, ਤੇ ਉਹਨਾਂ ਨੇ ਜਦੋਂ ਮੇਰਾ ਪਿਆਰ ਦੇਖਿਆ ਵੀ ਕੀਰਤਨ ਦੇ ਨਾਲ, ਉਹਨਾਂ ਨੇ ਮੈਨੂੰ ਇੰਟਰੋਡਿਊਸ ਕਰਾਇਆ ਸੀ ਪ੍ਰੋਫੈਸਰ ਪਰਮਜੋਤ ਸਿੰਘ ਜੀ, ਜਿਨ੍ਹਾਂ ਤੋਂ ਫਿਰ ਮੈਂ ਰਾਗ ਵਿਦਿਆ ਲਈ ਸੀ, ਤੇ ਪਰਉਪਕਾਰੀ ਸੱਜਣ ਸਨ ਗੁਰਸਿੱਖ ਪਿਆਰੇ। ਤੇ ਉਹਨਾਂ ਨੇ ਮੈਨੂੰ ਆਪਣੇ ਸਕੂਟਰ ਦੇ ਪਿੱਛੇ ਬਿਠਾ ਕੇ ਲੈ ਜਾਣਾ ਹਨਾ, ਜਿੱਥੇ ਜਿੱਥੇ ਵੀ ਸਮਾਗਮ ਹੋਣੇ। ਤੇ ਪਹਿਲੀ ਵਾਰੀ ਵੈਸੇ ਤਾਂ ਮੈਂ ਸਾਡੇ ਘਰ ਦੀ ਨਾ ਗਲੀ ਦੇ ਵਿੱਚ ਗੁਰਦੁਆਰਾ ਸੀਗਾ, ਤੇ ਗੁਰਦੁਆਰੇ ਜਦੋਂ ਐਵਰੀ ਡੇ ਉੱਥੇ ਚਲੋ ਨਿਤਨੇਮ ਔਰ ਕੀਰਤਨ ਦੀਆਂ ਝੜੀਆਂ ਲੱਗਦੀਆਂ ਹੀ ਸੀਗੀਆਂ, ਤੇ ਸਪੀਕਰ ਲੱਗਾ ਹੁੰਦਾ ਸੀ ਸਾਰੇ ਨਗਰ ਦੇ ਵਿੱਚੋਂ, ਫਿਰ ਸਪੀਕਰ ਦੀ ਆਵਾਜ਼ ਉਹਦੇ ਨਾਲ ਹੀ ਅਸੀਂ ਉੱਠਣਾ, ਤੇ ਸਵੇਰੇ ਸ਼ਾਮ ਸਾਡੀ ਰੂਟੀਨ ਹੁੰਦੀ ਸੀ ਵੀ ਗੁਰਦੁਆਰਾ ਸਾਹਿਬ ਜਾਣਾ। ਤੇ ਖੈਰ ਉੱਥੋਂ ਹੀ ਥੋੜ੍ਹਾ ਜਿਹਾ ਕੀਰਤਨ ਦਾ ਵੀ ਚਲੋ ਜਿਹੜਾ ਅੰਦਰ ਜਿਹੜਾ ਬੀਜ ਸੀ ਜਾਂ ਕੋਈ ਪੂਰਬਲੇ ਕਰਮ ਸਨ ਉਹ ਫੁੱਟੇ, ਉੱਥੇ ਮੂਹਰੇ ਆਏ, ਔਰ ਉੱਥੋਂ ਹੀ ਹੋਰ ਵੀ ਜ਼ਿਆਦਾ ਜਿਹੜਾ ਕੀਰਤਨ ਦੇ ਨਾਲ ਪਿਆਰ ਹੋ ਗਿਆ ਹਨਾ। ਤੇ ਇੱਕ ਦਿਨ ਨਾ ਉਹ ਹਰਪ੍ਰੀਤ ਸਿੰਘ ਜਿਹੜੇ ਮੈਂ ਗੱਲ ਕਰਦਾ, ਉਹਨਾਂ ਦੇ ਘਰ ਦੇ ਸਾਹਮਣੇ ਕੋਈ ਪ੍ਰੋਗਰਾਮ ਸੀਗਾ, ਤੇ ਉਹ ਗੁਰਦੁਆਰਾ ਸਾਹਿਬ ਆਉਂਦੇ ਹੁੰਦੇ ਸੀ ਪਹਿਲਾਂ। ਉਹਨੇ ਦੇਖਿਆ ਵੀ ਚਲੋ ਕੀਰਤਨ ਕਰਦਾ ਮੁੰਡਾ ਆ ਛੋਟਾ ਜਿਹਾ, ਇਹਨੂੰ ਸ਼ੌਂਕ ਹੈ, ਤੇ ਉਹਨੇ ਮੈਨੂੰ ਲੈ ਕੇ ਕਹਿੰਦਾ ਮੈਂ ਤੈਨੂੰ ਲੈ ਕੇ ਜਾਂਦਾ ਅੱਜ। ਤੇ ਮੈਂ ਕਿਹਾ ਚਲੋ, ਉਹਨੇ ਮੰਮੀ ਡੈਡੀ ਨਾਲ ਗੱਲ ਕੀਤੀ, ਮੈਨੂੰ ਲੈ ਗਏ, ਤੇ ਉੱਥੇ ਸਪੀਕਰ ਲੱਗਾ ਹੋਇਆ ਸੀ, ਆਵਾਜ਼ ਜਿਹੀ ਆਉਂਦੀ ਸੀ, ਤੇ ਮੈਂ ਜਿਉਂ ਘਰ ਦੇ ਲਾਗੇ ਉੱਥੇ ਜਦੋਂ ਉਹਨੇ ਸਕੂਟਰ ਸਟੈਂਡ ਲਾਇਆ, ਤੇ ਮੈਂ ਸੋਚਿਆ ਇਹ ਕਿਹੋ ਜਿਹਾ ਕੀਰਤਨ, ਇਹ ਤਾਂ ਮੈਂ ਸੁਣਿਆ ਨਹੀਂ ਪਹਿਲਾਂ ਕਦੀ। ਪਤਾ ਚਲੋ ਕਿ ਰਾਗੀ ਸਿੰਘ ਜਿੱਦਾਂ ਆਪਾਂ ਕਰਦੇ ਹਾਂ ਗੁਰੂ ਘਰਾਂ ਦੇ ਵਿੱਚ ਸਟਾਈਲ ਜਿਹੜਾ ਹੈਗਾ ਉਹਦੇ ਤੋਂ ਆਪਾਂ ਜਾਣੂ ਸਾਂ, ਜਾਂ ਪ੍ਰਭਾਤ ਫੇਰੀਆਂ ਜਾਂ ਹੋਰ ਤਰ੍ਹਾਂ ਇਸ ਤਰ੍ਹਾਂ ਦੇ ਕੀਰਤਨ ਜਿਹੜੇ ਸਟਾਈਲ ਸੀ, ਤੇ ਇਹ ਮੈਨੂੰ ਅਲੱਗ ਜਿਹਾ ਹੀ ਲੱਗਾ। ਮੈਂ ਕਿਹਾ ਵੀ ਇਹ ਕਿੱਦਾਂ ਛੈਣੇ ਵੱਜ ਰਿਹਾ, ਉਹ ਤਬਲੇ ਦੀ ਥਾਪ ਜਿਹੜੀ ਵੱਜ ਰਹੀ ਹੈ ਉਹ ਸਿੱਧੀ ਦਿਲ ਨੂੰ ਜਾ ਕੇ ਲੱਗੇ, ਮਤਲਬ ਇਹੋ ਜਿਹਾ ਕੀਰਤਨ। ਮੈਂ ਕਿਹਾ ਵੀ ਹੈ ਕੀ, ਹੋ ਕੀ ਰਿਹਾ। ਮੇਰੀ ਉਤਸੁਕਤਾ ਜਿਵੇਂ ਨਾ ਹੋਰ ਵੱਧ ਗਈ, ਤੇ ਮੈਂ ਜੋੜੇ ਲਾ ਕੇ ਜਦੋਂ ਅੰਦਰ ਗਏ ਆ, ਤੇ ਉਹ ਜਿਵੇਂ ਦੱਸਿਆ ਵੀ ਤਬਲੇ ਦੀ ਗੂੰਜ ਔਰ ਗੁਰੂ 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 ਸਾਰੇ ਲੱਗੇ ਹੋਏ ਆ, ਤੇ ਉਹ ਉੱਚੀ ਉੱਚੀ ਵਿੱਚੇ ਸ਼ਬਦ ਭਾਈ ਸਾਹਿਬ ਪੜ੍ਹ ਰਹੇ ਆ ਹਨਾ। ਤੇ ਮੈਂ ਕਿਹਾ ਵੀ ਏਦਾਂ ਦਾ ਕੀਰਤਨ ਪਹਿਲਾਂ ਨਹੀਂ ਸੁਣਿਆ ਹਨਾ। ਇੰਨੇ ਬੇਝਿਜਕ ਹੋ ਕੇ, ਬੇਪਰਵਾਹ ਹੋ ਕੇ ਸਾਰੀ ਸੰਗਤ ਹੀ ਕੀਰਤਨ ਕਰ ਰਹੀ ਹੈ, ਇਕੱਲੇ ਰਾਗੀ ਸਿੰਘ ਨਹੀਂ ਲੱਗੇ ਹੋਏ, ਮਤਲਬ ਸਾਰੀ ਸੰਗਤ ਏਦਾਂ ਮਤਲਬ ਕੀਰਤਨ ਕਰ ਰਹੀ ਹੈ ਵੀ ਬਿਲਕੁਲ ਸਾਰੀ ਜਿਹੜੀ ਉਹ ਆਪਾਂ ਕਹਿ ਲਓ ਵੀ ਸ਼ਰਮ ਲਾ ਕੇ, ਸਾਰੀ ਲੱਜ ਏਦਾਂ ਲਾ ਕੇ ਬਸ ਖੁੱਲਾ, ਕੋਈ ਰੋ ਰਿਹਾ, ਕੋਈ ਕੀਰਤਨ ਕਰ ਰਿਹਾ, ਕੋਈ ਉੱਚੀ ਆਪਣੇ ਟੇਢੇ ਮੇਢੇ ਜਿਵੇਂ ਵੀ ਸੁਰ ਲੱਗਦੇ ਸਾਰਿਆਂ ਕੋਲੋਂ ਲਾ ਰਹੇ ਆ, ਔਰ ਇੰਨਾ ਰਸਮਈ, ਇੰਨਾ ਆਨੰਦਮਈ ਮਾਹੌਲ ਜਿਹਾ ਉਹ ਜਿਹੜਾ ਸੀਗਾ, ਉਹ ਮੈਂ ਪਹਿਲੀ ਵਾਰ ਮਾਣਿਆ ਉੱਥੇ। ਤੇ ਕਿਉਂਕਿ everyone's participating in that kind of ਕੀਰਤਨ, ਏਦਾਂ ਨਹੀਂ ਹੈਗਾ ਵੀ ਇਕੱਲੇ ਰਾਗੀ ਸਿੰਘ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਰਹੇ, ਜਾਂ ਇਕੱਲੇ ਉਹ ਰਾਗ ਪੂਰੇ ਗਾ ਰਹੇ ਆ, ਜਾਂ ਹਨਾ ਇਸ ਤਰ੍ਹਾਂ ਦਾ, ਸਾਰੇ ਹੀ ਪਾਰਟੀਸਿਪੇਟ ਕਰ ਰਹੇ ਆ।
ਸਾਰੇ ਹੀ ਕੀਰਤਨ ਕਰ ਰਹੇ ਹੈ। ਉਹ ਜਿਹੜੀ ਮੈਂ ਪਹਿਲਾਂ ਗੱਲ ਕਰਦਾ ਵੀ ਜਿਹੜੀ ਲਾਈਨ ਹੈ ਕੀਰਤਨੀਏ ਦੇ ਵਿੱਚ ਤੇ ਜਿਹੜੀ ਸੰਗਤ ਦੇ ਵਿੱਚ, ਉਹ ਕੋਈ ਲਾਈਨ ਹੀ ਨਹੀਂ ਹੈ, ਉਹ ਸਾਰੇ ਹੀ ਕੀਰਤਨੀਏ ਹੈ ਔਰ ਸਾਰੀ ਹੀ ਸੰਗਤ ਹੈ। ਮਤਲਬ ਇਹ ਨਜ਼ਾਰਾ ਜਿਹੜਾ ਸੀਗਾ ਨਾ, ਇਹ ਇੰਨਾ ਕੁ ਦਿਲ ਨੂੰ ਟੁੰਬਿਆ, ਮੈਂ ਕਿਹਾ ਵੀ ਇਹੀ ਹੈ ਬਸ। ਇਹ ਮਤਲਬ ਹੈ ਨਾ ਵੀ ਮੈਂ ਜੇ ਇੱਥੇ ਨਹੀਂ ਹੈਗਾ ਤਾਂ ਹੋਰ ਕਿੱਥੇ ਆ, ਹਨਾ। ਇੱਥੇ ਹੀ ਹੋਣਾ ਚਾਹੀਦਾ ਸੀ ਮੈਨੂੰ, ਤੇ ਬਹੁਤ ਜ਼ਿਆਦਾ ਪ੍ਰਭਾਵ ਪਿਆ ਉੱਥੇ, ਹਨਾ। ਤੇ ਸਮਾਂ ਜਿੱਦਾਂ ਹੁਣ ਸਮਾਂ ਗੁੰਮ ਹੋ ਗਿਆ, ਸਮਾਗਮ ਦੇ ਵਿੱਚ ਸਮਾਂ ਗੁੰਮ ਹੀ ਹੋ ਗਿਆ, ਪਤਾ ਹੀ ਨਹੀਂ ਲੱਗਾ ਕਿੱਥੇ ਗਏ 2-3 ਘੰਟੇ, ਹਨਾ। ਭਾਈ ਸਾਹਿਬ ਸੀਗੇ ਕੋਈ ਲੋਕਲ ਲੱਗੇ ਹੋਏ ਕੀਰਤਨ, ਤੇ ਕੀਰਤਨ ਉਹ ਪ੍ਰਕਰਨ ਦੇ ਵਿੱਚ ਕੀਰਤਨ ਕਰ ਰਹੇ ਸਨ। ਹੁਣ ਮੈਨੂੰ ਏਦਾਂ ਯਾਦ ਨਹੀਂ ਹੈ ਕਿਹੜਾ ਸ਼ਬਦ ਹੈ, ਸ਼ਾਇਦ ਬੋਲ ਹਰਨਾਮ ਸਫਲ ਸਾ ਕਰੀਏ ਇਸ ਪ੍ਰਕਰਨ ਤੇ ਸੀਗਾ, ਜਿੰਨਾ ਕੁ ਮੈਨੂੰ ਯਾਦ ਹੈ ਥੋੜਾ ਜਿਹਾ। ਪਰ ਉਹ ਪ੍ਰਕਰਨ ਤੇ ਪ੍ਰਕਰਨ, ਸ਼ਬਦ ਤੇ ਸ਼ਬਦ, ਉਹ ਵਿੱਚ ਗੁਰੂ ਦੀ ਧੁਨੀ ਹੈ ਨਾ। ਜਦੋਂ ਕਹਿਣ ਬੋਲ ਹਰਨਾਮ, ਉਹ ਮਤਲਬ ਬੋਲ ਹਰਨਾਮ ਏਦਾਂ ਕਹਿਣ ਤੇ ਉਹ ਸੰਗਤ ਜਿਵੇਂ ਨਾ ਇੱਕਦਮ ਹੋਰ ਉਤਸ਼ਾਹ ਚ ਆ ਕੇ ਤੇ ਗੁਰੂ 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 ਹੋਵੇ। ਮਤਲਬ ਇਸ ਤਰ੍ਹਾਂ ਦਾ ਉੱਥੇ ਮਾਹੌਲ ਬਣਿਆ ਹੋਇਆ ਸੀਗਾ, ਤੇ ਸਾਰੇ ਆਪਣੇ ਰੌਂ ਦੇ ਵਿੱਚ ਲੱਗੇ ਹੋਏ ਸਨ। ਤੇ ਬਸ ਉਹ ਨਸ਼ਾ ਜਿਹਾ, ਜਿਵੇਂ ਮੈਂ ਕਹਿ ਸਕਦਾ ਜਾਂ ਉਸ ਚੀਜ਼ ਦਾ ਜਿਹੜਾ ਸੀਗਾ, ਇਹੋ ਜਿਹੇ ਕੀਰਤਨ ਦਾ, ਸੰਗਤੀ ਕੀਰਤਨ ਦਾ ਉੱਥੋਂ ਹੋਇਆ। ਫਿਰ ਮੈਨੂੰ ਲੱਗਾ ਵੀ, ਨਾਲੇ ਫਿਰ ਹੌਲੀ ਹੌਲੀ ਜਦੋਂ ਇਹ ਸਮਝ ਆਈ ਵੀ ਯਾਰ ਇੱਦਾਂ ਦੇ ਕੀਰਤਨ ਦੇ ਵਿੱਚ ਜਿਹੜੇ ਕੀਰਤਨ ਕਰ ਰਹੇ ਹਫ਼ਤਾਵਾਰੀ ਕੀਰਤਨ, ਇਹ ਸਾਰਾ ਹਫ਼ਤਾ ਆਪਣੀਆਂ ਜੋਬਾਂ ਜੂਬਾਂ ਕਰਕੇ, ਕੋਈ ਆਪਣਾ ਬਿਜ਼ਨਸਮੈਨ ਆ, ਕੋਈ ਇੱਥੇ ਇੰਜੀਨੀਅਰ ਬੈਠਾ ਆ, ਕੋਈ ਇੱਥੇ ਕਿਰਤੀ ਬੈਠਾ, ਕੋਈ ਕਿਹੜਾ ਕੰਮ ਕਰਦਾ, ਕੋਈ ਕਿਹੜਾ ਕੰਮ ਕਰਦਾ। ਸਾਰੇ ਜਿਹੜੇ ਗੁਰੂ ਸਾਹਿਬ ਦਾ ਜਿਹੜਾ ਪਹਿਲਾ ਉਪਦੇਸ਼ ਨਾ, ਕਿਰਤ ਕਰੋ, ਹਨਾ, ਉਹ ਸਾਰੇ ਉਹ ਕਿਰਤ ਕਮਾਉਣ ਵਾਲੇ ਗੁਰਸਿੱਖ ਸੱਜਣ ਉੱਥੇ ਬੈਠੇ ਆ। ਸਾਰੇ ਆਪਣੇ ਹਫ਼ਤੇ ਦੀ ਕਿਰਤ ਕਮਾ ਕੇ, ਸਾਰਾ ਕਰਕੇ, ਸ਼ਨੀਵਾਰ ਜਾਂ ਐਤਵਾਰ ਨੂੰ ਆ ਕੇ ਤੇ ਬਹਿੰਦੇ ਆ, ਮਤਲਬ ਕੀਰਤਨ ਕਰਦੇ ਆ ਰਲ ਕੇ। ਓਨਾ ਹੀ ਦੁੱਗਣੇ ਚੌਗਣੇ ਉਤਸ਼ਾਹ ਦੇ ਨਾਲ ਕੀਰਤਨ ਕਰਦੇ ਆ, ਕੋਈ ਸਭ ਨੂੰ ਵੇਟ ਹੁੰਦੀ ਹਾਂ ਵੀਕਐਂਡ ਆ ਰਿਹਾ, ਕੀਰਤਨ ਕਰਨਾ, ਕੀਰਤਨ ਸੁਣਨਾ, ਹਨਾ। ਤੇ ਉਹ ਜਿਹੜਾ ਚਾਅ ਸੀਗਾ, ਉਤਸ਼ਾਹ ਆ, ਉਹ ਮਤਲਬ ਇੰਨਾ ਕੁ ਘਨੇਰਾ ਹੁੰਦਾ ਵੀਕਐਂਡ ਤੱਕ, ਹੋਰ ਵੱਧ ਜਾਂਦਾ ਵੀ ਹਾਂ ਹੁਣ ਕੀਰਤਨ ਦਾ ਸਮਾਂ ਆ ਗਿਆ। ਇਹ ਸਮਾਂ ਜਿਹੜਾ ਹੈ ਸਾਡਾ, ਇੱਥੇ ਅਸੀਂ ਪੂਰਾ ਜਿਹੜਾ ਹੈ ਨਾ ਗੁਰੂ ਨੂੰ ਸਮਰਪਣ ਹੋ ਕੇ ਇੱਥੇ ਕੀਰਤਨ ਕਰਨਾ, ਸੁਣਨਾ, ਭਗਤੀ ਦਾ ਸਮਾਂ ਆ ਗਿਆ। ਸੋ ਉਹ ਚੀਜ਼ਾਂ ਵੀ ਹੌਲੀ ਹੌਲੀ ਸਮਝ ਆਈਆਂ। ਫਿਰ ਲੱਗਾ ਵੀ ਹਾਂ ਇਹ ਦਿਸ ਇਜ਼ ਵੇਅਰ ਆਈ ਬਿਲੋਂਗ। ਮੈਨੂੰ ਏਦਾਂ ਲੱਗਾ ਵੀ ਦਿਸ ਇਜ਼ ਵਟ ਆਈ ਵਾਂਟ ਟੂ ਡੂ। ਮੈਂ ਨਾਲ ਹਨਾ, ਚਲੋ ਆਪਾਂ ਕਰਨੀ ਆ, ਗੁਰਸਿੱਖਾਂ ਕੋਲੋਂ ਸਿੱਖਣਾ, ਨਾਲੇ ਕਿਰਤ ਕਮਾਉਣੀ ਆ ਆਪਣੀ ਲਾਈਫ ਦੇ ਵਿੱਚ, ਨਾਲੇ ਕੀਰਤਨ ਕਰਨਾ। ਕੀਰਤਨ ਤੇ ਕਰਨਾ ਹੀ ਕਰਨਾ, ਇਹ ਤਾਂ ਖੁਰਾਕ ਹੈ। ਇਹ ਤਾਂ ਜਿਵੇਂ ਇਹ ਤਾਂ ਰੋਟੀ ਪਾਣੀ ਹੈ ਸਾਡਾ, ਹਨਾ, ਇਸ ਤਰ੍ਹਾਂ ਦਾ। ਤੇ ਇਹਦਾ ਬਾਕੀ ਮੇਰਾ ਇਹ ਕਹਿਣ ਦਾ ਮਤਲਬ ਇਹ ਨਹੀਂ ਹੈ ਕਿ ਰਾਗੀ ਸਿੰਘ ਜਿਹੜੇ ਨੇ ਜਾਂ ਹੋਰ ਉਹ ਘੱਟ, ਕਿਸੇ ਪਾਸਿਓਂ ਘੱਟ ਹੈ, ਨਹੀਂ। ਉਹਨਾਂ ਦਾ ਪੂਰਨ ਸਤਿਕਾਰ ਔਰ ਉਹਨਾਂ ਦੀ ਆਪਣੀ ਵਡਿਆਈ ਹੈ, ਔਰ ਆਪਣਾ ਜਿਹੜਾ ਹੈਗਾ ਉਹਨਾਂ ਦੀ ਕੀਰਤਨ ਦੀ ਮਿਹਨਤ ਹੈ। ਔਰ ਜਿਨ੍ਹਾਂ ਦਾ ਇਹ ਪ੍ਰੋਫੈਸ਼ਨ ਵੀ ਹੈਗਾ ਆ, ਉਹਨਾਂ ਨੂੰ ਵੀ ਉਹ ਮੁਬਾਰਕ ਹੈ। ਗੁਰੂ ਸਾਹਿਬ ਨੇ ਜਿਤ ਕੋ ਲਾਇਆ ਤਿਤ ਹੀ ਲਾਗਾ, ਤੇ ਉਹ ਸਾਰੇ ਲੱਗੇ ਹੋਏ ਆਪੋ ਆਪਣੇ, ਔਰ ਉਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਨਤਮਸਤਕ ਹੈ। ਉਹਨਾਂ ਦੀ ਸੇਵਾ, ਉਹਨਾਂ ਦਾ ਐਜ਼ ਅ ਗੁਰਸਿੱਖ, ਉਹਨਾਂ ਦੀ ਪ੍ਰੇਮ ਭਾਵਨਾ ਉਹਨਾਂ ਨੂੰ ਮੁਬਾਰਕ ਹੈ, ਔਰ ਚਾਹੀਦਾ ਵੀ ਹੈ ਉਹਨਾਂ ਦਾ ਸਨਮਾਨ ਸਤਿਕਾਰ। ਪਰ ਮੈਂ ਉੱਦਾਂ ਗੱਲ ਕਰਦਾ ਵੀ ਦਿਸ ਇਜ਼ ਵਟ ਆਈ ਫੈਲਟ ਐਟ ਦੈਟ ਟਾਈਮ। ਤੇ ਮੈਂ ਹੁਣ ਵੀ ਇਹ ਮਹਿਸੂਸ ਕਰਦਾ ਕਿ ਜਿਹੜਾ ਇਹ ਆਨੰਦ ਹੈ, ਜਿਹੜਾ ਕਿਰਤ ਕਮਾਉਣ ਦੇ ਨਾਲ ਨਾਲ ਜਿਹੜਾ ਕੀਰਤਨ ਆਪਣਾ ਜਿਹੜਾ ਕਰ ਰਹੇ ਹਾਂ, ਉਹਦਾ ਆਨੰਦ ਜਿਹੜਾ ਹੈ ਉਹ ਸ਼ਾਇਦ ਜੇ ਮੈਂ ਪ੍ਰੋਫੈਸ਼ਨਲੀ ਕੀਰਤਨ ਕਰਦਾ, ਕਿਉਂਕਿ ਇੱਕ ਟਾਈਮ ਤੇ ਸੀਗਾ ਮੈਨੂੰ ਵੀ ਮੈਂ ਵੀ ਸ਼ਾਇਦ ਪ੍ਰੋਫੈਸ਼ਨਲ ਕੀਰਤਨੀ ਨਾ ਬਣ ਜਾਵਾਂ, ਪਰ ਉਹ ਸਮਝ ਆਈ ਹੌਲੀ ਹੌਲੀ ਵੀ ਠੀਕ ਹੈ। ਜੇ ਨਹੀਂ ਤਾਂ ਕਿਉਂਕਿ ਇਹਦਾ ਜਿਹੜਾ ਸਵਾਦ ਹੈ ਕਿਰਤ ਦੇ ਨਾਲ ਨਾਲ, ਆਪਣੇ ਦਸਾਂ ਨੌਂ ਦੀ ਨਾਲ ਨਾਲ ਜਿਹੜਾ ਕੀਰਤਨ, ਇਹਦਾ ਸਵਾਦ ਹੈ, ਇਹਦੇ ਤੋਂ ਤਾਂ ਸ਼ਾਇਦ ਮੈਂ ਵਾਂਝਾ ਰਹਿ ਜਾਂਦਾ। ਇਹ ਚੀਜ਼ ਤਾਂ ਕਮਾਲ ਦੀ ਹੈ। ਇਹੋ ਜਿਹਾ ਆਨੰਦ ਇਹ ਮੈਂ ਮਾਣ ਰਿਹਾ, ਔਰ ਮੇਰੇ ਵੱਡੇ ਭਾਗ। ਤੇ ਇਸ ਕਰਕੇ ਜਿਹੜੇ ਕਿਉਂਕਿ ਅੰਦਰਲੀ ਭਾਵਨਾ ਤਾਂ ਉਹੀ ਹੈ ਨਾ, ਆਪਾਂ ਜਿਹੜੀ ਪਹਿਲਾਂ ਗੱਲ ਕੀਤੀ, ਪ੍ਰੇਮ ਤੇ ਸਿਰ ਤੇ ਖੜਾ ਨਾ ਸਾਰਾ। ਜੇ ਰਾਗੀ ਸਿੰਘ ਪ੍ਰੋਫੈਸ਼ਨਲ ਕੀਰਤਨੀ ਆ, ਪ੍ਰੇਮ ਦੇ ਵਿੱਚ ਭਿੱਜ ਕੇ ਗੁਰੂ ਦੀ ਉਸਤਤੀ ਕਰਦਾ ਹੈ, ਚਾਹੇ ਉਹਦਾ ਪ੍ਰੋਫੈਸ਼ਨ ਹੈ, ਛੋੜ ਮਾਇਆ ਕੇ ਧੰਦ ਸੁਆਓ, ਤਾਂ ਉਹਨੂੰ ਮੁਬਾਰਕ ਹੈ। ਔਰ ਚਾਹੀਦਾ ਹੈ ਕਿ ਅਸੀਂ ਵੀ ਉਹੋ ਜਿਹੇ ਬਣੀਏ। ਕਹਿਣ ਤੋਂ ਭਾਵ ਵੀ ਉਹਨਾਂ ਤੋਂ ਆਪਾਂ
ਕੀਰਤਨ ਦਾ ਜਿਹੜਾ ਰਸ ਹੈ ਉਹ ਸ਼ੇਅਰ ਕਰਦੇ ਆ ਅਸੀਂ, ਗੁਰੂ ਦੀ ਉਸਤਤੀ ਕਰੀਏ ਨਾਲ ਰਲ ਕੇ। ਸੋ ਮੇਰਾ ਕਹਿਣ ਇਹ ਸੰਗਤੀ ਕੀਰਤਨ ਤੋਂ ਭਾਵ ਇਹੀ ਸੀਗਾ ਕਿ ਇਹਦੀ ਆਪਣੀ ਵਡਿਆਈ ਹੈ, ਕਿਉਂਕਿ ਉਹ ਜਿਹੜੀ ਲਾਈਨ ਬਿਟਵੀਨ ਆਡੀਅנס ਐਂਡ ਕੀਰਤਨ that's no more, ਹੈ ਨਾ, ਉਹ ਜਿਹੇ ਕੀਰਤਨ ਦੇ ਵਿੱਚ। ਤੇ ਖੈਰ ਸੰਗਤੀ ਕੀਰਤਨ ਦੀ ਗੱਲ ਤੇ ਵਾਪਸ ਆਉਂਦਾ ਸੀਗਾ ਮੈਂ ਵੀ, ਉੱਥੋਂ ਉਹ ਜਿਹੇ ਜਿਹੜੇ ਸੂਝਵਾਨ ਸਿੰਘ ਜਾਂ ਕੀਰਤਨੀ ਸਿੰਘ ਜੋ ਉਹ ਗੁਰਬਾਣੀ ਦੇ ਰਸੀਏ, ਉਹਨਾਂ ਤੋਂ ਫਿਰ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਮਿਲਦਾ, ਹੁਣ ਵੀ ਮਿਲਦਾ। ਤੇ ਹਫ਼ਤਾਵਾਰੀ ਜਿਹੜੇ ਕੀਰਤਨ ਹੁੰਦੇ ਨੇ ਉਹਨਾਂ ਦੀ ਇੱਕ ਆਪਣੀ ਖਿੱਚ ਰਹਿੰਦੀ ਹੈ ਫਿਰ, ਹਨਾ। ਤੇ ਖੈਰ ਕੀਰਤਨ ਦੀ ਇੰਪੋਰਟੈਂਸ ਦੀ ਗੱਲ ਤੇ ਆਪਾਂ ਗੱਲ ਕਰਦੇ ਸੀ ਵੀ ਕੀਰਤਨ ਕੱਲਾ ਮਤਲਬ ਕੀਰਤਨ ਜੀਵਨ ਦੇ ਵਿੱਚ ਹੋਰ ਵੀ ਬਹੁਤ ਕੁਝ ਸਿਖਾ ਜਾਂਦਾ ਹੈ। ਕੀਰਤਨ ਦੇ ਵਿੱਚੋਂ, ਸੰਗਤ ਦੇ ਵਿੱਚੋਂ ਹੋਰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਜਿਉਂ ਅਸੀਂ ਇਸ ਮਾਰਗ ਤੇ, ਪਰਮਾਰਥ ਦੇ ਮਾਰਗ ਤੇ ਪੈਂਦੇ ਹਨ। ਤੇ ਕਲਯੁਗ ਦੀ ਸਭ ਤੋਂ ਉੱਤਮ ਭਗਤੀ ਤੇ ਸੁਖੈਨ ਭਗਤੀ ਜਿਹੜੀ ਹੈ ਉਹ ਕੀਰਤਨ ਹੈ, ਹਨਾ। ਸੋ ਇਹ ਛੋਟਾ ਜਿਹਾ ਜਿਹੜਾ ਸੀਗਾ ਵਾਕਿਆ ਮੇਰੀ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਸੰਗਤੀ ਕੀਰਤਨ ਦਾ, ਹਨਾ। ਤੋ ਇਹ ਸੀਗਾ ਜਿਹੜਾ, ਹਾਂਜੀ ਹਾਂ, ਹਾਂਜੀ ਮੈਨੂੰ ਦੱਸੋ ਜੀ। ਹਾਂਜੀ, ਜੇ ਕੋਈ ਕਿਸੇ ਕੋਲ ਕੋਈ ਸਵਾਲ ਹੈ। ਹਾਂਜੀ ਭਾਈ ਸਾਹਿਬ ਜੀ। ਹਾਂਜੀ ਬਿਲਕੁਲ, ਸਵਾਲ ਬਹੁਤ ਸਾਰੇ ਹੋ ਗਏ ਆ ਤੇ ਤਾਂ ਹੀ ਮੈਂ ਨਾ WhatsApp ਤੇ ਮੈਸੇਜ ਕੀਤਾ ਸੀ। ਓਕੇ, ਮੈਂ ਨਾ ਫੋਨ ਕੰਨ ਤੇ ਲਾਇਆ ਹੋਇਆ ਕਰਕੇ ਤੇ ਮੈਨੂੰ ਪਤਾ ਨਹੀਂ ਹੈਗਾ ਵੀ ਮੈਂ ਪੜ੍ਹ ਨਹੀਂ ਕੋਈ ਰਿਹਾ ਸੀ। ਚੱਕਰ ਨਹੀਂ, ਕੋਈ ਚੱਕਰ ਨਹੀਂ। ਤੁਸੀਂ ਜੇ ਇੱਥੇ ਦੇਖੋਗੇ, ਮੈਂ ਤੁਹਾਨੂੰ ਇੱਥੇ ਟੈਗ ਕਰ ਦਿੰਦਾ, ਇੱਥੇ ਹੈਗੀ ਇਵੈਂਟ ਕੁਐਸਚਨ ਬਾਕਸ। ਬੇਨਤੀ ਕੀਤੀ ਸੀ ਕਿ ਮੈਂ ਤੁਹਾਨੂੰ ਸਵਾਲ ਪੁੱਛਾਂ ਇੱਕ ਨਿੱਕਾ ਜਿਹਾ, ਕਿ ਜਦੋਂ ਤੁਸੀਂ YouTube ਤੇ ਵੀਡੀਓ ਪਾਉਂਦੇ ਹੋ ਆਪਣੇ ਅਕੋਸਟਿਕ ਕੀਰਤਨ ਵਾਲੇ, ਜਿੱਥੇ ਪਿਆਨੋ ਵੀ ਵੱਜਦਾ, ਪਿਆਨੋ ਤੁਸੀਂ ਆਪੇ ਪਲੇ ਕਰਦੇ ਆ, ਤੁਸੀਂ ਕਰਦੇ ਹੋ? ਹਾਂਜੀ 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 ਹਾਂਜੀ, ਠੀਕ ਹੈ ਜੀ। ਤੇ ਜਦੋਂ ਤੇ ਸਰੰਗੀ? ਹਾਂਜੀ, ਦਰਅਸਲ ਹੈ ਨਾ, ਸਰੰਗੀ ਮੈਨੂੰ ਆਪ ਨੂੰ ਨਹੀਂ ਆਉਂਦੀ ਤੇ ਮੇਰੇ ਕੋਲ ਉੱਦਾਂ ਦਿਲਰੂਬਾ ਘਰੇ ਪਿਆ ਹੈ, ਤਾਂ ਮੈਂ ਉਹਦੀ ਪ੍ਰੈਕਟਿਸ ਕਰਦਾ ਹੁੰਦਾ ਹੈ। ਪਰ ਮੈਨੂੰ ਪਤਾ ਕਿ ਮੈਂ ਸ਼ਾਇਦ ਉਹਦੇ ਵਿੱਚ ਇੰਨੀ ਮੇਰਾ ਜਿਹੜੀ ਮਿਹਨਤ ਹੈ ਨਹੀਂ, ਕਿ ਮੈਂ ਉਹਨਾਂ ਰਿਆਜ਼ ਨਹੀਂ ਕਰਦਾ ਜਿੰਨਾ ਚਾਹੀਦਾ, ਤੇ ਇਸ ਕਰਕੇ ਆਮ ਨੋਟ ਗੁੱਡ ਇਨਫ ਟੂ ਰਿਕਾਰਡ ਦੈਟ ਕਾਈਂਡ ਆਫ ਕੀਰਤਨ। ਤੇ ਫਿਰ ਉਹ ਮੈਂ ਜਿਹੜੇ ਆਪਣੇ ਸਿੰਘ ਹੈਗੇ ਜਿਹੜੇ ਵਜਾਉਂਦੇ, ਉਹਨਾਂ ਦੀ ਸੇਵਾ ਲੈ ਲੈਂਦਾ, ਉਹਨਾਂ ਕੋਲੋਂ ਰਿਕਾਰਡ ਕਰਵਾ ਲੈਂਦਾ ਹੁੰਦਾ, ਹੈ ਨਾ। ਤੇ ਪਰ ਕੁਝ ਕੀਰਤਨਾਂ ਦੇ ਵਿੱਚ ਕੀਬੋਰਡ ਤੋਂ ਸਰੰਗੀ ਜਿੱਦਾਂ ਵੱਜਦੀ ਹੈ, ਉਹ ਮੈਂ ਖੁਦ ਵਜਾਉਂਦਾ। ਠੀਕ ਹੈ, ਹਾਂਜੀ, ਕਿਰਪਾ ਜੀ, ਧੰਨਵਾਦ ਬਾਬਾ ਜੀ। ਪਹਿਲਾ ਸਵਾਲ ਇਹ ਆਇਆ, why should a newer style of Kirtan Maryada be adopted or practiced over a Puratana Rag Tanti Saj closer to the Kirtan during the Guru's times? ਸਵਾਲ ਹੈਗਾ ਕਿ why should a new style of Kirtan Maryada be adopted? ਅੱਛਾ, ਇਹ ਨਿਊ ਸਟਾਈਲ ਆਫ ਕੀਰਤਨ ਮਰਿਆਦਾ ਤੋਂ ਕੀ ਭਾਵ ਹੈ ਕਿ ਉਹਨੂੰ ਹੀ ਅੱਗੇ ਲੈ ਕੇ ਜਾਣ ਦੀ ਗੱਲ ਕਰ ਰਹੇ, ਜਿਹੜੀ ਪੁਰਾਤਨ ਮਰਿਆਦਾ ਹੈ? ਮੈਨੂੰ ਲੱਗਦਾ ਸ਼ਾਇਦ ਥੋੜੀ ਟਾਕ ਕਰਨ ਵੇਲੇ ਸ਼ਾਇਦ ਮਿਸਅੰਡਰਸਟੈਂਡਿੰਗ ਹੋ ਗਈ ਸੀ ਕੁਐਸਚਨ, ਸਵਾਲ ਵਾਲੇ ਪੁੱਛਣ ਤੋਂ। ਤੇ ਮਤਲਬ ਤੁਸੀਂ ਛੋਟਾ ਕੁਛ ਇਹਦੇ ਬਾਰੇ ਦੱਸ ਦਿਓ। ਪਰ ਅੱਜ ਕੱਲ੍ਹ ਨਿਊ ਸਟਾਈਲ ਚੱਲਦਾ ਤੇ ਪਹਿਲਾਂ ਤੰਤੀ ਸਾਜ ਸਟਾਈਲ ਸੀ, ਉਹ ਕਰਨਾ ਚਾਹੀਦਾ, ਔਰ ਸਮਥਿੰਗ ਕਲੋਜ਼ਰ ਟੂ ਦ ਕੀਰਤਨ ਗੁਰੂਸ ਟਾਈਮਸ। ਹਾਂਜੀ ਹਾਂ, ਮੈਂ ਇੱਕ ਗੱਲ ਇਹ ਕਲੀਅਰ ਕਰਨੀ ਚਾਹੁੰਦਾ, ਜਿਹੜੀ ਵੀ ਮੈਂ ਪਹਿਲਾਂ ਦੱਸੀ ਆ, ਵੀ ਜਿਹੜਾ ਕੀਰਤਨ, ਜੇ ਆਪਾਂ ਕੀਰਤਨ ਦਾ ਭਾਵ ਲੈਣਾ ਨਾ, ਕੀਰਤਨ ਅਸਲ ਦੇ ਵਿੱਚ ਹੈ ਕਿ ਜੇ ਆਪਾਂ ਕਹੀਏ ਕਿ ਇਕੱਲਾ ਰਾਗਾਤਮਕ ਕੀਰਤਨ ਹੀ ਕੀਰਤਨ ਹੈ, ਮੈਨੂੰ ਲੱਗਦਾ ਉਹ ਸਹੀ ਨਹੀਂ ਹੈਗਾ। ਕੀਰਤਨ ਦੀ ਪਰਿਭਾਸ਼ਾ ਜਿਹੜੀ ਹੈ ਉਹ ਹੋਰ ਹੈ। ਕੀਰਤਨ ਗੁਰੂ ਦੀ ਸਿਫਤ ਸਲਾਹ, ਉਹ ਬਿਨਾਂ ਸਾਜ਼ਾਂ ਤੋਂ ਵਾਲਾ ਜਿਹੜਾ ਕੀਰਤਨ ਹੈ ਨਾ, ਉਹ ਵੀ ਕੀਰਤਨ ਹੋ ਸਕਦਾ ਹੈ। ਪਰ ਜੇ ਆਪਾਂ ਕਹੀਏ ਗੁਰਮਤਿ ਸੰਗੀਤ, ਕਿਉਂਕਿ ਗੁਰੂ ਸਾਹਿਬ ਨੇ ਸਾਰੀ ਬਾਣੀ ਰਾਗਬੱਧ ਕੀਤੀ ਹੈ, ਮੈਂ ਗੱਲ ਪਹਿਲਾਂ ਵੀ ਕਹੀ ਹੈ, ਵੀ ਉਹਦੀ ਜਿਹੜੀ ਗੁਰਮਤਿ ਸੰਗੀਤ ਦੀ ਜਿਹੜੀ ਥਾਂ ਹੈ, ਉਹ ਸਪੈਸ਼ਲ ਥਾਂ ਹੈ, ਕਿਉਂਕਿ ਗੁਰਬਾਣੀ ਉਸ ਵੇਲੇ ਜਦੋਂ ਗਾਈ ਹੈ ਗੁਰੂ ਨਾਨਕ ਦੇਵ ਮਹਾਰਾਜ ਨੇ, ਉਹ ਰਾਗਾਂ ਦੇ ਵਿੱਚ ਉਸ ਰੂਪ ਦੇ ਵਿੱਚ ਸਾਡੇ ਕੋਲ ਆਈ ਹੈ ਪਹਿਲਾਂ, ਹੈ ਨਾ।
ਸੋ ਉਹ ਰਾਗ ਤਾਲ ਉਹ ਸਾਰੀਆਂ ਚੀਜ਼ਾਂ ਉਹ ਬਹੁਤ ਸਤਿਕਾਰਯੋਗ ਹੈ। ਤੇ ਗੁਰਮਤ ਸੰਗੀਤ ਦੀ ਜਿਹੜੀ ਵਡਿਆਈ ਹੈ ਉਹ ਕੀਰਤਨ ਦੇ ਵਿੱਚ, ਸਿੱਖ ਕੀਰਤਨ ਦੇ ਵਿੱਚ ਸਭ ਤੋਂ ਉੱਤਮ ਹੈ। ਇਸੇ ਲਈ ਉੱਤਮ ਹੈ ਕਿਉਂਕਿ ਗੁਰੂ ਸਾਹਿਬ ਨੇ, ਦੇਖੋ ਗੁਰੂ ਨਾਨਕ ਦੇਵ ਮਹਾਰਾਜ ਨੇ ਰਬਾਬ ਨਾਲ ਕੀਰਤਨ ਕੀਤਾ, ਗੁਰੂ ਅਰਜਨ ਦੇਵ ਮਹਾਰਾਜ ਖੁਦ ਸਰੰਦਾ ਵਜਾਉਂਦੇ ਸਨ, ਹਨਾ। ਤੇ ਜਿਹੜੇ ਆਪਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਊਸ, ਉਹਨਾਂ ਨੇ ਤਾਂ ਸਾਜ ਹੀ ਨਵਾਂ ਇਨਵੈਂਟ ਕਰਤਾ, ਤਾਊਸ ਬਣਾਇਆ, ਔਰ ਕੀਰਤਨ ਵੀ ਤਾਊਸ ਨਾਲ ਕਰਦੇ ਸਨ। ਹੋਰ ਵੀ ਜਿਹੜੇ ਭਾਈ ਮਨੀ ਸਿੰਘ ਜੀ ਕਹਿੰਦੇ ਬਹੁਤ ਸੋਹਣਾ ਕੀਰਤਨ ਕਰਦੇ ਸਨ। ਆਪਣੇ ਹੁਣ ਉਸ ਤੋਂ ਬਾਅਦ ਚਲੀਏ ਇਤਿਹਾਸ ਵਿੱਚ, ਭਾਈ ਜੱਸਾ ਸਿੰਘ ਆਹਲੂਵਾਲੀਆ, ਉਹ ਸੁਲਤਾਨੁਲ ਕੌਮ, ਉਹਨਾਂ ਨੂੰ ਖਿਤਾਬ ਦਿੱਤਾ, ਉਹ ਆਪ ਖੁਦ ਕੀਰਤਨ ਤੰਤੀ ਸਾਜਾਂ ਦੇ ਨਾਲ ਕਰਦੇ ਸਨ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਗੁਰਮਤ ਸੰਗੀਤ ਹੈ, ਰਾਗਾਂ ਨਿਰਧਾਰਿਤ ਰਾਗ ਵਿੱਚ ਰਹਿ ਕੇ ਕੀਰਤਨ ਕਰਨਾ ਬੰਦਿਸ਼ ਦੇ ਵਿੱਚ, ਉਸਦੀ ਉਹਨੂੰ ਉਸੇ ਰਾਗ ਦੇ ਵਿੱਚ ਗਾਉਣਾ, ਔਰ ਤੰਤੀ ਸਾਜ਼ਾਂ ਦੇ ਨਾਲ ਓਰੀਜਨਲ ਫਾਰਮ ਦੇ ਵਿੱਚ ਜਿਵੇਂ ਸੀਗਾ ਉਹਨੂੰ ਸੰਭਾਲਣਾ, ਉਹ ਤੇ ਧੰਨਤਾ ਦੇ ਪਾਤਰ ਹਨ। ਉਹਨਾਂ ਦੇ ਅੱਗੇ ਤਾਂ ਮੇਰਾ ਸਿਰ ਝੁਕਦਾ, ਨੀਵਾਂ ਹੁੰਦਾ ਵੀ ਉਹਨਾਂ ਨੇ ਇਸ ਚੀਜ਼ ਨੂੰ ਸਾਂਭਿਆ। ਪਰ ਜੇ ਕਹਾਂ ਕਿਵੇਂ, ਹੁਣ ਅੱਜ ਦੇ ਟਾਈਮ ਦੇ ਵਿੱਚ ਸਾਰੇ ਹੀ ਉਹ ਕੀਰਤਨ, ਉਹੋ ਜਿਹਾ ਹੀ ਕੀਰਤਨ ਅਸਲ ਦੇ ਵਿੱਚ ਕੀਰਤਨ ਹੈ, ਇਹ ਮੇਰੀ ਮਿਸਅੰਡਰਸਟੈਂਡਿੰਗ ਹੈ। ਕੀਰਤਨ ਕੋਈ ਗਾਵੇ ਰਾਗੀ ਨੇ ਨਾਦੀ ਬੇਦੀ ਵਪਾਂਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ, ਗੁਰੂ ਸਾਹਿਬ ਨੇ ਕਿਹਾ। ਇਹ ਵੀ ਗੱਲ ਹੈ, ਅਖੀਰ ਚ ਉਹੀ ਗੱਲ ਹੈ ਨਾ, ਹਿਰਦਾ ਸ਼ੁੱਧ ਵਾਲੀ ਭਗਤ ਭਾਏ ਦੀ ਗੱਲ ਆ ਜਾਂਦੀ ਨਾ। ਤੇ ਉਹ ਜਿਹੜੀ ਹੈ ਉਹ ਕੀਰਤਨ ਇੱਕ ਜਿਹੜਾ ਸਾਡੇ ਅੰਦਰ ਕੀਰਤਨ ਚੱਲਦਾ ਹੈ, ਹੁਣ ਉਹ ਕਿਹੜੇ ਸਾਜ਼ ਨਾਲ ਚੱਲਦਾ, ਜਿਹੜਾ ਸਾਡੇ ਅੰਦਰ, ਮਨ ਦੇ ਅੰਦਰ, ਜਿਹੜਾ ਗੁਰੂ ਸਾਹਿਬ ਨੇ ਕਿਹਾ ਵੀ ਦਿਨ ਰਹਿਣ ਹਰ ਕੀਰਤਨ ਗਾਈਏ, ਉਹ ਦਿਨ ਰਹਿਣ ਕੀਰਤਨ ਜਿਹੜਾ ਹੈ ਉਹ ਅੰਦਰ ਜਿਹੜਾ ਚੱਲਣਾ ਚਾਹੀਦਾ ਹੈ, ਉਹ ਕਿਹੜੇ ਸਾਜ਼ਾਂ ਨਾਲ, ਤੰਤੀ ਸਾਜ਼ਾਂ ਨਾਲ ਚੱਲਦਾ। ਸੋ ਉਹ ਕੀਰਤਨ, ਉਹ ਗੁਰੂ ਦੀ ਸਿਫਤ ਸਲਾਹ, ਉਹ ਜਿਹੜਾ ਗਾਇਨ ਹੈ, ਗਾਈਏ ਰਾਤ ਦਿਨੰਤ ਗਾਵਣ ਜੋਗਿਆ, ਉਹ ਵੀ ਇੱਕ ਕੀਰਤਨ ਹੈ, ਠੀਕ ਹੈ ਨਾ। ਕੀਰਤਨ ਇਜ਼ ਅ ਵੈਰੀ ਵੈਰੀ ਡੀਪ ਐਂਡ ਵੈਰੀ ਬ੍ਰੌਡ, ਇੱਕ ਹੈਗੀ ਹੈ ਇਹਦੀ ਪਰਿਭਾਸ਼ਾ, ਕਹਿ ਸਕਦੇ ਇਹਨੂੰ, ਜਿਹੜਾ ਇਹਦਾ ਮੀਨਿੰਗ ਹੈ ਅਸਲ ਦੇ ਵਿੱਚ, ਜਿਹੜਾ ਮਾਨਣ ਦਾ ਵਿਸ਼ਾ ਹੈ ਕੀਰਤਨ, ਕੱਲਾ ਕਰਨ ਦਾ, ਸੁਣਨ ਦਾ ਜਿਹੜਾ ਹੈਗਾ ਹੀ ਹੈਗਾ ਆ, ਪਰ ਅਸਲ ਦੇ ਵਿੱਚ ਇਟਸ ਐਨ ਐਕਸਪੀਰੀਅੰਸ ਇਟਸੈਲਫ, ਹੈ ਨਾ। ਜਦੋਂ ਕੀਰਤਨੀਆ ਕੀਰਤਨ ਕਰਦਾ ਹੈ, ਜਾਂ ਉਹ ਚੀਜ਼ ਉਹ ਉਡਾਰੀ ਮਾਰਦਾ ਹੈ, ਇੱਕ ਆਤਮਕ ਮੰਡਲ ਦੇ ਵਿੱਚ ਇੱਕ ਉਡਾਰੀ ਮਾਰਦਾ ਹੈ ਨਾ। ਤੇ ਉਦੋਂ ਉਹ ਜਿਹੜੇ ਨਾਲ ਦੇ, ਜਿਹੜੇ ਮੈਂ ਹੁਣ ਸੰਗਤੀ ਕੀਰਤਨ ਦੀ ਫਿਰ ਵਾਪਸ ਆਉਣ ਲੱਗਾ ਉੱਤੇ, ਵੀ ਉਹ ਸੰਗਤੀ ਕੀਰਤਨ ਦੇ ਵਿੱਚ ਜਦੋਂ ਨਾਲ ਸੰਗਤ ਜਦੋਂ ਕੀਰਤਨ ਕਰਦੀ ਹੈ, ਨਾਲ ਬੋਲਦੀ ਹੈ ਜੋਸ਼ ਦੇ ਨਾਲ, ਜਾਂ ਹੁਣ ਕੀਰਤਨ ਹੌਲੀ ਵੀ ਹੋ ਸਕਦਾ ਹੈ, ਕੀਰਤਨ ਤੇਜ਼ ਵੀ ਹੋ ਸਕਦਾ ਹੈ, ਕੀਰਤਨ ਐਨਰਜੈਟਿਕ ਵੀ ਹੋ ਸਕਦਾ ਹੈ, ਕੀਰਤਨ ਤੰਤੀ ਸਾਜ਼ਾ ਦੇ ਨਾਲ ਬਹੁਤ ਆਰਾਮ ਨਾਲ ਵੀ ਹੋ ਸਕਦਾ। ਪਰ ਉਹ ਜਿਹੜੇ ਖੰਭ ਲੱਗਦੇ ਨੇ, ਉਹ ਏਦਾਂ ਹੀ ਲੱਗਦੇ ਨੇ ਸੰਗਤ ਦੇ ਵਿੱਚ, ਜਦੋਂ ਸੰਗਤ ਬੋਲਦੀ ਹੈ ਕੀਰਤਨੀਆਂ ਚ, ਹੋਰ ਖੰਭ ਉਹ ਸਾਰੇ ਉਡਾਰੀ ਮਾਰਦੇ ਆ ਆਤਮਕ ਮੰਡਲ ਦੇ ਵਿੱਚ, ਹਨਾ। ਸੋ ਆਈ ਹੋਪ ਆਈ ਕਲੀਅਰ ਦੈਟ ਆਨਸਰ, ਕਿ ਜਿਹੜਾ ਪੁਰਾਤਨ ਜਿਹੜੀ ਮਰਿਆਦਾ ਉਹ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਦੇ ਆ। ਹੁਣ ਵੇਅਰ ਵੁੱਡ ਯੂ ਡਰਾ ਦਾ ਲਾਈਨ, ਕਿ ਦਰਬਾਰ ਸਾਹਿਬ ਦੇ ਅੰਦਰ ਹਾਰਮੋਨੀਅਮ ਕਿੱਥੋਂ ਹਾਰਮੋਨੀਅਮ ਤਾਂ ਜਰਮਨ ਇੰਸਟਰੂਮੈਂਟ ਜਿਹੜਾ ਹੈਗਾ, ਜਾਂ ਜਿਹੜਾ ਵੀ ਮੈਨੂੰ ਹੁਣ ਜਿੰਨਾ ਕੁ ਪਤਾ ਵੀ ਇਹ ਵੀ ਬਾਹਰੋਂ ਆਇਆ। ਦਰਬਾਰ ਸਾਹਿਬ ਦੇ ਵਿੱਚ ਪਹਿਲਾ ਰਾਗ ਦਾ ਕੀਰਤਨ ਹੈ, ਉਸ ਤੋਂ ਬਾਅਦ ਰੀਤਾਂ ਦੇ ਵਿੱਚ ਕੀਰਤਨ ਹੋ ਰਿਹਾ ਹੈ। ਸੋ ਉੱਥੇ ਵੀ ਹਮੇਸ਼ਾ ਹੁਣ ਤੰਤੀ ਸਾਜ਼ਾਂ ਦੀ ਪਰੰਪਰਾ ਵੀ ਹੁਣ ਜੇ ਪ੍ਰਚਲਿਤ ਹੋਈ ਹੈ, ਕਿੰਨਾ ਚਿਰ ਇੱਦਾਂ ਹੀ ਹੁੰਦਾ ਰਿਹਾ। ਸੋ ਕੀਰਤਨ ਮੁਬਾਰਕ ਹੈ, ਜਿਹੜਾ ਪ੍ਰੇਮ ਭਾਵਨਾ ਦੇ ਵਿੱਚ ਸੁਰ ਲੈ ਤਾਲ ਔਰ ਗੁਰਬਾਣੀ ਦੇ ਉਚਾਰਨ ਨੂੰ ਔਰ ਗੁਰਬਾਣੀ ਦੇ ਟੌਪਿਕ ਨੂੰ ਮੁੱਖ ਰੱਖ ਕੇ ਕੀਤਾ ਗਿਆ ਕੀਰਤਨ ਹੈ, ਪ੍ਰੇਮ ਭਾਵਨਾ ਦੇ ਵਿੱਚ, ਉਹ ਮੁਬਾਰਕ ਹੈ। ਹਾਂ, ਜੇ ਪਰੰਪਰਾ ਦੀ ਗੱਲ ਕਰਦੇ ਹਾਂ ਤਾਂ ਹਾਂਜੀ, ਪਰੰਪਰਾ ਜੇ ਕਰ ਸਕਦੇ ਹਾਂ ਤਾਂ ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈ। ਤੇ ਜਿਹੜਾ ਕੋਈ ਮੇਰੇ ਵਰਗਾ ਮਾਤੜ, ਜਿਹਨੂੰ ਨਹੀਂ ਆਉਂਦਾ ਤੰਤੀ ਸਾਜ਼ ਚੰਗੀ ਤਰ੍ਹਾਂ ਵਜਾਉਣਾ, ਮਾੜਾ ਮੋਟਾ ਆਉਂਦਾ, ਤੇ ਜੇ ਉਹ ਕੀਬੋਰਡ ਨਾਲ ਵੀ ਕਰ ਲਵੇਗਾ। ਗੁਰਬਾਣੀ, ਕਿਉਂਕਿ ਦ ਸੈਂਟਰ ਪੁਆਇੰਟ ਆਫ ਦ ਕੀਰਤਨ, ਦਾ ਹੋਲ ਕੇਂਦਰ ਬਿੰਦੂ ਆਫ ਕੀਰਤਨ ਇਜ਼ ਗੁਰਬਾਣੀ, ਇਟਸ ਨਾਟ ਰਾਗ, ਹਨਾ। ਇਟਸ ਲਾਈਕ ਰਾਗ ਇਜ਼ ਲਾਈਕ, ਮੈਂ ਹੁਣ ਪਹਿਲਾਂ ਗੱਲ ਕਰਦਾ ਹੁੰਦਾ, ਜਾਂ ਜਿਹੜਾ ਸੰਗੀਤ ਆ ਜਾਂ ਰਾਗ ਆ, ਇਟਸ ਅ ਸਿਰਿੰਜ, ਇਟਸ ਨਾਟ ਦ ਮੈਡੀਸਨ ਇਨ ਦੈਟ ਸਿਰਿੰਜ, ਇਟਸ ਨਾਟ ਜਿਹੜਾ ਟੀਕਾ ਆ, ਟੀਕੇ ਦੇ ਅੰਦਰ ਦਵਾਈ ਜਿਹੜੀ ਹੈ ਉਹ ਗੁਰਬਾਣੀ ਹੈ। ਸੋ ਸੈਂਟਰਲ ਪੁਆਇੰਟ ਇਜ਼ ਆਲਵੇਜ਼ ਦ ਗੁਰਬਾਣੀ, ਹਨਾ। ਰਾਗ ਇਜ਼ ਲਾਈਕ ਅ ਸਿੰਘਾਸਨ ਆ, ਇਟਸ ਅ ਥਰੋਨ ਆ, ਹਨਾ। ਅਸਲ ਦੇ ਵਿੱਚ ਰਾਜਾ ਹੈ, ਜਿਹੜਾ ਕਿੰਗ ਹੈ, ਜਿਹਦੇ ਨਾਲ ਸਾਡਾ ਅਸਲੀ ਮਤਲਬ ਹੈ, ਸਾਡੀ ਰਾਬਤਾ ਹੈ, ਸਾਡੀ ਗੱਲਬਾਤ ਹੈ, ਉਹ ਗੁਰਬਾਣੀ ਹੈ, ਠੀਕ ਹੈ ਨਾ। ਸੋ ਆਈ ਹੋਪ ਆਈ ਮੇਕ ਦੈਟ ਕਲੀਅਰ।
ਵੀ ਜੀ ਤੁਸੀਂ ਮੈਨੂੰ ਇੱਕ ਵਾਰ ਦੱਸੋ ਤੁਹਾਡਾ ਟਾਈਮ ਮੈਨੇਜਮੈਂਟ ਦਾ ਕਿੱਦਾਂ ਆ? ਹਾਊ ਮਚ ਟਾਈਮ ਡੂ ਯੂ ਟੂਡੇਜ਼ ਹਾਂਜੀ ਇਵੈਂਟ? ਕਿਉਂਕਿ ਫਿਰ ਕੁਐਸਚਨ ਮੈਂ ਉਸ ਹਿਸਾਬ ਦੇ ਨਾਲ ਪੁੱਛੂੰਗਾ। ਹਾਂਜੀ ਵੀਰ ਜੀ, ਮੇਰੇ ਖਿਆਲ ਨਾਲ ਆਪਾਂ ਜੇ 10-15 ਮਿੰਟ 15 ਕੁ ਮਿੰਟ ਹੋਰ ਲਾ ਸਕਦੇ ਹਾਂ, ਜੇ ਠੀਕ ਸਮਝਦੇ ਹਾਂ 10 ਕੁ ਮਿੰਟ ਤੇ ਜੀ ਹਾਂਜੀ, ਮਤਲਬ ਹਨਾ। ਮਤਲਬ ਆਪਣੇ ਵੱਲੋਂ ਸਾਡੇ ਕੋਲ ਬਥੇਰਾ ਟਾਈਮ ਹੈ। ਮੈਂ ਤੁਹਾਡੇ ਵੱਲ ਤੁਸੀਂ ਮੈਕਸਿਮਮ ਕਿੰਨਾ ਕਰ ਸਕਦੇ? ਕਿਉਂਕਿ ਤੁਹਾਡੇ ਸਾਹਮਣੇ ਹੀ ਆ, ਮੇ ਬੀ ਸੰਗਤ ਬਹੁਤ ਅੰਗੇਜ, 17 ਕੁਐਸਚਨ ਆ ਵੀ ਗਏ ਹਨਾ। ਤੇ ਤਾਂ ਕਰਕੇ ਹਾਂ ਹਾਂਜੀ, ਚਲੋ ਮੈਂ ਬਹੁਤ ਜ਼ਿਆਦਾ ਡੀਪ ਵਿੱਚ ਨਹੀਂ ਜਾਂਦਾ ਤੇ ਜੇ ਠੀਕ ਹੈ ਕੁਝ ਜੀ, ਮੇਰੇ ਫਿਰ ਤੁਸੀਂ ਜੇ ਮੇਰੇ ਸੰਖੇਪ ਜੇ ਵਿੱਚ। ਹਾਂਜੀ ਸੰਖੇਪ ਚ, ਪਰ ਨਾਲੇ ਇਹ ਵੀ ਗੱਲ ਹੈ ਕਿ ਜਿਹੜੇ ਸਵਾਲ ਦੇ ਅੰਦਰ ਜੇ ਮੈਂ ਥੋੜੀ ਜ਼ਿਆਦਾ ਐਕਸਪਲੇਨੇਸ਼ਨ ਵੀ ਦੇ ਦਿੱਤੀ ਹੈ ਤੇ ਉਹਦੇ ਵਿੱਚ ਜੇ ਤੁਹਾਡਾ ਸਵਾਲ ਕਲੀਅਰ ਹੋ ਗਿਆ ਤੇ ਉਹ ਹੋਰ ਵੀ ਚੰਗੀ ਗੱਲ ਹੈ। ਵੀ ਡੋਂਟ ਹੈਵ ਟੂ ਗੋ ਥਰੂ ਠੀਕ ਹੈ, ਐਵਰੀ ਹੈ ਨਾ। ਹਾਂਜੀ ਹਾਂਜੀ, ਇਹ ਮਤਲਬ ਹਾਂਜੀ, ਤੁਹਾਡੀ ਆਵਾਜ਼ ਬੰਦ ਆ। ਹੋ ਗਈ। ਤੇ I'll just read the second one now. Sorry ਮਾਮਾ ਜੀ। ਤੇ ਆਪਾਂ ਤੁਸੀਂ ਜੇ ਤੁਹਾਡੇ ਕੋਲ ਜ਼ਿਆਦਾ ਟਾਈਮ ਨਹੀਂ ਤੇ ਫਿਰ ਤੁਸੀਂ ਪਲੀਜ਼ ਸੰਖੇਪ ਵਿੱਚ ਜਵਾਬ ਦੇ ਦਿਓ ਜੀ। ਠੀਕ ਹੈ ਜੀ। ਹਾਂਜੀ Second question, if we should do Sarablo Vivek and read Gurbani in Ladivar because they're Guruji's old Maryada, why is there a change now with Kirtan styles not in Rag or Tarna or Tanti Sahaj? I think ਇਹ ਥੋੜਾ ਜਿਹਾ ਕਵਰ ਹੋ ਵੀ ਗਿਆ ਸੀ। ਜੀ, ਜੇ ਹੋ ਗਿਆ ਤਾਂ ਆਈ ਥਿੰਕ ਲੈਟਸ ਮੂਵ ਔਨ ਟੂ ਦ ਨੈਕਸਟ ਵਨ ਵੀਰ ਜੀ। ਠੀਕ ਹੈ ਬਾਬਾ ਜੀ। What is AKJ style Kirtan? ਏਕੇ ਜੇ ਸਟਾਈਲ ਹੁਣ ਬਣ ਗਿਆ ਆ, ਬਣ ਤੋਂ ਭਾਵ ਇਦਾਂ ਬਣ ਗਿਆ ਆ ਕਿ ਹੁਣ ਇੱਕ ਪ੍ਰਚਲਿਤ ਕੋਈ ਚੀਜ਼ ਹੋ ਜਾਂਦੀ ਆ ਸਮੇਂ ਦੇ ਨਾਲ, ਹਨਾ। ਹੁਣ ਜੇ ਮੈਂ ਕਹਾਂ ਕਿ ਆਪਣਾ ਵੈਸਟ ਦੇ ਵਿੱਚ ਹੁਣ ਜਿਵੇਂ ਜਾਂ ਹੋਰ ਕੀਰਤਨ ਕਰਦੇ ਆ, ਉਹ ਗਿਟਾਰ ਦੇ ਨਾਲ ਕਰਦੇ, ਮੈਂ ਹੁਣ ਵੈਸਟਰਨ ਸਟਾਈਲ ਕੀਰਤਨ ਮੈਂ ਕਹਿ ਸਕਦਾ ਹਨਾ। ਇਸੇ ਤਰ੍ਹਾਂ ਮੈਂ ਏਕੇ ਜੇ ਸਟਾਈਲ ਤਾਂ ਕਹਿ ਦਿੱਤਾ ਆ ਕਿਉਂਕਿ ਉਹ ਇੱਕ ਤਰ੍ਹਾਂ ਦਾ ਸੰਗਤੀ ਰੂਪ ਦੇ ਵਿੱਚ ਜਿਹੜਾ ਕੀਰਤਨ ਕਰਦੇ ਆ, ਉਹ ਆਪਾਂ ਨੂੰ ਆਮ ਕਰਕੇ ਕਿਤੇ ਨਹੀਂ ਮਿਲਦਾ। ਹੁਣ ਮੈਂ ਕਹਾਂ ਦਰਬਾਰ ਸਾਹਿਬ ਸਟਾਈਲ ਕੀਰਤਨ, ਹਨਾ। ਹੁਣ ਹੁਣ ਐਕਚੁਅਲੀ ਤੁਸੀਂ ਦੇਖਿਆ ਜਾਵੇ ਜਿਹੜੀ ਸ਼ੈਲੀ ਉੱਥੇ ਹੈ ਦਰਬਾਰ ਸਾਹਿਬ ਦੇ ਵਿੱਚ ਕੀਰਤਨ, ਹੁਣ ਸੰਗਤ ਗਾ ਰਹੀ ਹੈ ਨਾਲ, ਦੈਟਸ ਗੁੱਡ। ਪਰ ਜਿਹੜਾ ਜੇ ਤੁਸੀਂ ਕਿਤੇ ਹੋਰ ਜਿਵੇਂ ਸਮਾਗਮਾਂ 'ਚ ਕੀਰਤਨ ਆਪਾਂ ਜਥੇ ਦੇ ਵਿੱਚ ਦੇਖਦੇ ਹਾਂ, ਉਹ ਤੁਸੀਂ ਦੇਖੋਗੇ ਥੋੜਾ ਕੀ ਫਰਕ ਤੁਹਾਨੂੰ ਲੱਗਦਾ। ਜਿਹੜਾ ਵੀ ਤੁਹਾਨੂੰ ਫਰਕ ਲੱਗਦਾ ਬਸ ਮੈਂ ਉਹਨੂੰ ਸਟਾਈਲ ਕਹਿ ਰਿਹਾ। ਅਸਲ ਦੇ ਵਿੱਚ ਕੀਰਤਨ ਦਾ ਸਟਾਈਲ, ਕੀਰਤਨ ਤਾਂ ਕੀਰਤਨ ਹੈ, ਔਰ ਕੀਰਤਨ ਹਰ ਤਰ੍ਹਾਂ ਦਾ ਹੀ ਮੈਂ ਜਿਵੇਂ ਪਹਿਲਾਂ ਕਿਹਾ ਉਹ ਮੁਬਾਰਕ ਹੈ, ਐਜ਼ ਲੌਂਗ ਐਜ਼ ਇਟਸ ਡਨ ਭਗਤੀ ਪ੍ਰੇਮ ਭਾਵਨਾ ਦੇ ਨਾਲ। ਤੇ ਪਰ ਜਿਹੜੇ ਸਟਾਈਲ ਹੈ ਇਹ ਤਾਂ ਬਣ ਗਏ ਆ ਸਮੇਂ ਦੇ ਨਾਲ। ਕੀਰਤਨ ਤਾਂ ਕੀਰਤਨ ਹੈ, ਔਰ ਮੈਂ ਤਾਂ ਹਰ ਇੱਕ ਤਰ੍ਹਾਂ ਦਾ ਕੀਰਤਨ ਸੁਣ ਕੇ ਔਰ ਗਾ ਕੇ ਓਨਾ ਹੀ ਆਨੰਦ ਮਹਿਸੂਸ ਕਰਦਾ ਆ। ਤੇ ਓਨਾ ਹੀ ਆਨੰਦ ਸਾਨੂੰ ਆਉਣਾ ਚਾਹੀਦਾ ਆ, ਕਿਉਂਕਿ ਸਾਡਾ ਅਗੇਨ ਸੈਂਟਰਲ ਪੁਆਇੰਟ ਇਜ਼ ਗੁਰਬਾਣੀ, ਇਟਸ ਨਾਟ ਦ ਰਾਗ ਔਰ ਦਿਸ ਮਿਊਜ਼ਿਕ ਅਰਾਊਂਡ ਇਟ, ਹਨਾ। ਹਾਂਜੀ, ਬਾਕੀ ਇੱਕ ਗੱਲ ਹੈ, ਕਿਰਪਾ ਜੀ। ਸ਼ਰਤ ਹੈ ਇੱਕ ਵੀਰ ਜੀ, ਕਿ ਜਿਹੜਾ ਮਿਊਜ਼ਿਕ ਹੈ ਜਾਂ ਹਨਾ, ਉਹ ਬਹੁਤਾ ਜ਼ਿਆਦਾ ਚੰਚਲਤਾਈ ਵਾਲਾ ਜਾਂ ਬਹੁਤਾ ਫਿਲਮੀ ਜਾਂ ਇਸ ਤਰ੍ਹਾਂ ਦਾ ਮਿਊਜ਼ਿਕ ਨਾ ਹੋਵੇ ਜਿਹੜਾ ਕਿ ਤੁਹਾਨੂੰ ਬਿਲਕੁਲ ਹੀ ਇਹ ਮੇਰੀ ਪਰਸਨਲ ਸੋਚ ਹੈ ਕਿ ਉਹ ਇੱਕ ਉਹਦੀ ਇੱਕ ਲਿਮਿਟੇਸ਼ਨ ਆ, ਉਹਨੂੰ ਉਸ ਤਰੀਕੇ ਦੇ ਨਾਲ ਹੀ ਰੱਖਿਆ ਜਾਏ, ਸੂਦਿੰਗ ਐਂਡ ਕਾਮਿੰਗ, ਸੋ ਦੈਟ ਗੁਰਬਾਣੀ ਜਿਹੜੀ ਆ ਉਹ ਉਜਾਗਰ, ਗੁਰਬਾਣੀ ਦਾ ਭਾਵ ਮੂਹਰੇ ਰਹੇ ਹਮੇਸ਼ਾ। ਮਿਊਜ਼ਿਕ ਇਜ਼ ਸੈਕੰਡਰੀ। Fourth question, is listening to Kirtan online, like YouTube, considered as being in Sadh Sangat? ਦੇਖੋ, ਗੁਰਬਾਣੀ ਨੂੰ ਆਪਣੇ ਹਿਰਦੇ 'ਚ ਵਸਾਉਣਾ ਔਰ ਗੁਰਬਾਣੀ ਦਾ ਹਮੇਸ਼ਾ ਸੰਗ ਕਰਨਾ ਇਜ਼ ਆਲਸੋ ਸਾਧ ਸੰਗਤ, ਹਨਾ। ਦੈਟਸ ਵਾਟ ਆਈ ਅੰਡਰਸਟੈਂਡ ਕਿ ਜੇ ਤੁਸੀਂ, ਮੈਂ ਇਸ ਵੇਲੇ ਬੈਠਾ ਆਪਣੇ ਕਮਰੇ ਦੇ ਵਿੱਚ ਔਰ ਜੇ ਮੈਂ ਇਸ ਵੇਲੇ ਕੀਰਤਨ ਕਰ ਰਿਹਾ ਤੇ ਸਾਧ ਭਾਵ ਗੁਰੂ ਸੰਗਤ ਉਹਦੇ ਨਾਲ ਉਹਦਾ ਸੰਗ ਕਰਨਾ, ਉਹ ਵੀ ਸਾਧ ਸੰਗਤ ਹੀ ਹੈ ਇੱਕ ਤਰ੍ਹਾਂ ਦਾ, ਇੱਕ ਕੰਟੈਕਸਟ ਦੇ ਵਿੱਚ, ਹਨਾ। ਪਰ ਜੇ ਕਹੀਏ ਜਿੱਥੇ ਗੁਰੂ ਸਾਹਿਬ ਦੀ ਫਿਜ਼ੀਕਲੀ, ਜਿੱਥੇ ਗੁਰੂ ਸਾਹਿਬ ਪ੍ਰੈਜੈਂਟ ਨੇ, ਕਿਉਂਕਿ ਇਹ ਅਵਸਥਾਵਾਂ ਦੀ ਗੱਲ ਹੈ, ਸਾਡੀ ਅਵਸਥਾ ਕਿਸ ਤਰ੍ਹਾਂ ਹੈ। ਜੇ ਫਿਜ਼ੀਕਲੀ ਗੁਰੂ ਸਾਹਿਬ ਜਿੱਥੇ ਪ੍ਰੈਜੈਂਟ ਹੈ, ਉੱਥੇ ਕੀਰਤਨ ਹੋ ਰਿਹਾ, ਉੱਥੇ ਸੱਜਣ ਬੈਠੇ ਕੀਰਤਨ ਕਰ ਰਹੇ ਆ, ਉੱਥੇ ਉਹ ਵੀ ਸਾਧ ਸੰਗਤ ਹੈ, ਹਨਾ। ਤੇ ਜਿੱਥੇ ਗੁਰੂ ਦੀ ਗੱਲ ਹੈ, ਜਿੱਥੇ ਗੁਰੂ ਦੀ ਸੋਚ ਹੈ, ਜਿਹੜੇ ਸੱਜਣਾ ਦੇ ਨਾਲ ਤੁਸੀਂ ਗੁਰਮੁਖਾਂ ਦੇ ਨਾਲ ਬੈਠ ਕੇ ਤੁਸੀਂ ਗੁਰੂ ਦੀ ਸੱਚ ਦੀ ਵਿਚਾਰ ਕਰਦੇ ਹੋ,
ਉਹ ਅਸਲ ਦੇ ਵਿੱਚ ਉਹ ਵੀ ਸਾਧ ਸੰਗਤ ਹੀ ਹੈ ਹਨਾ। ਠੀਕ ਹੈ ਨਾ। ਹਾਂਜੀ ਕਿਰਪਾ ਜੀ। ਪੰਜਵਾਂ ਸਵਾਲ ਆਇਆ ਜੀ, given prem is the primary attribute associated with kirtan, but why aren't people encouraged nowadays to learn and go through rigorous process by only having love as sole requirement, which is another thing to master? ਮਤਲਬ ਜ਼ਿਆਦਾ ਅੱਜ ਕੱਲ ਲੋਕੀ ਇਕੱਲੇ ਅੱਗੇ ਜ਼ਿਆਦਾ ਪ੍ਰੇਮ ਨੂੰ ਰੱਖਦੇ ਆ ਰਿਕੁਆਇਰਮੈਂਟ ਲਈ ਕੀਰਤਨ ਸਿੱਖਣ ਲਈ, ਪਰ ਜ਼ਿਆਦਾ ਪ੍ਰੈਕਟਿਸ ਚੋਂ ਜਾਂ ਬਹੁਤ ਜ਼ਿਆਦਾ ਜਿਹੜਾ ਰਿਗਰਸ ਪ੍ਰੋਸੈਸ ਕੀਰਤਨ ਸਿੱਖਣ ਲਈ ਉਹਦੇ ਥਰੂ ਕਿਉਂ ਨਹੀਂ ਜਾਂਦੇ? ਪ੍ਰੇਮ ਨੂੰ ਰੱਖਣਾ ਬਹੁਤ, ਹਾਂਜੀ ਪ੍ਰੇਮ ਨੂੰ ਰੱਖਣਾ ਤਾਂ ਬਹੁਤ ਹੀ ਜ਼ਰੂਰੀ ਚੀਜ਼ ਹੈ, ਉਹ ਤੇ ਰੱਖਣਾ ਹੀ ਰੱਖਣਾ ਹੈ। ਤੇ ਜਿਹੜਾ ਕੀਰਤਨ ਦੀ ਫਿਰ ਉਹੀ ਗੱਲ ਆ ਜਾਂਦੀ, ਜਿਵੇਂ ਵੀ ਇੱਕ ਪਾਸੇ ਆਪਾਂ ਕਹਿੰਦੇ ਹਾਂ ਵੀ ਪੁਰਾਤਨ ਮਰਿਆਦਾ ਨੂੰ ਆਪਾਂ ਬਹਾਲ ਕਰੀਏ, ਉਹਨੂੰ ਅੱਗੇ ਲੈ ਕੇ ਆਈਏ ਔਰ ਉਹਦੇ ਸਟਾਈਲ ਦੇ ਵਿੱਚ ਕੀਰਤਨ ਕਰੀਏ ਤੰਤੀ ਸਾਜ਼ਾਂ ਦੇ ਨਾਲ, ਤੇ ਫਿਰ ਉਹਦੇ ਲਈ ਮਿਹਨਤ ਔਰ ਸਮਾਂ ਤੁਹਾਨੂੰ ਦੇਣਾ ਹੀ ਪੈਣਾ, ਕਰਨੀ ਹੀ ਪੈਣੀ ਹੈ ਨਾ ਉਹਦੇ ਲਈ ਤਾਂ, ਔਰ ਚਾਹੀਦੀ ਵੀ ਹੈ। ਜੇ ਕੋਈ ਕਰ ਸਕਦਾ ਤਾਂ ਜ਼ਰੂਰ, ਜਿਹੜਾ ਕੀਰਤਨ ਦਾ ਜਿਹੜਾ ਆਸ਼ਿਕ ਹੈ ਔਰ ਜਿਹੜਾ ਕੀਰਤਨ ਸਿੱਖਣਾ ਚਾਹੁੰਦਾ, ਕਰਨਾ ਚਾਹੁੰਦਾ, ਉਹ ਇਟਸ ਇੰਪੋਰਟੈਂਟ ਟੂ ਫਾਈਂਡ ਉਸਤਾਦ ਕੋਈ। ਔਰ ਉਸਤਾਦ ਵੀ ਸਾਰੇ ਜਿਹੜੇ ਆ ਉਹ ਆਪਣੇ ਕੀ ਕਹਿੰਦੇ ਹੁੰਦੇ ਆ, ਇਹ ਵੀ ਸਾਡੀ ਆਪਣੀ ਸਮਝ ਤੇ ਆਪਾਂ ਨੂੰ ਦੇਖਣਾ ਪੈਣਾ ਕਿਹੋ ਜਿਹਾ ਸਾਨੂੰ ਉਸਤਾਦ ਲੱਭਣਾ ਚਾਹੀਦਾ। ਉਸਤਾਦ ਲੱਭ ਕੇ ਫਿਰ ਉਹਦੇ ਤੋਂ ਗੁਰ ਸਿੱਖਣਾ, ਤੇ ਇਹ ਜ਼ਰੂਰੀ ਹੈ। ਇਹ ਵੀ ਜ਼ਰੂਰੀ ਹੈ ਜਿਹੜੇ ਕੀਰਤਨ ਸਿੱਖਣਾ ਚਾਹੁੰਦੇ ਆ। ਸੁਰ ਲੈ ਤਾਲ, ਜਿਵੇਂ ਮੈਂ ਕਿਹਾ ਕਿ ਇਹ ਚੀਜ਼ਾਂ ਸਹਾਈ ਹੁੰਦੀਆਂ ਨੇ ਕੀਰਤਨ ਨੂੰ ਹੋਰ ਵੀ ਜ਼ਿਆਦਾ ਰਸ ਭਿੰਨਾ ਬਣਾਉਣ ਲਈ, ਔਰ ਇਹ ਚੀਜ਼ਾਂ ਜ਼ਰੂਰੀ ਨੇ। ਜੇ ਕੀਰਤਨ ਬਿਲਕੁਲ ਬੇਸੁਰਾ ਔਰ ਬੇਤਾਲਾ ਹੋ ਰਿਹਾ ਤੇ ਉਹ ਮਨ ਦਾ ਟਿਕਾਓ ਸ਼ਾਇਦ ਉੱਥੇ ਇਹ ਵੀ ਗੱਲ ਹੈ ਵੀ ਨਾ ਬਣੇ, ਹਨਾ। ਸੋ ਇਹ ਚੀਜ਼ਾਂ ਸਹਾਈ ਹੁੰਦੀਆਂ ਔਰ ਜ਼ਰੂਰੀ ਨੇ ਸਿੱਖਣੀਆਂ। ਨਾਲ ਨਾਲ ਪ੍ਰੇਮ ਤਾਂ ਸਭ ਤੋਂ ਪਹਿਲਾਂ ਹੈਗਾ ਹੀ, ਉਹ ਤੇ ਦੈਟਸ ਦ ਮੋਸਟ ਇੰਪੋਰਟੈਂਟ ਇੰਗਰੀਡੀਐਂਟ ਹੈ ਨਾ। ਪਰ ਨਾਲ ਨਾਲ ਇਹ ਚੀਜ਼ਾਂ ਸਹਾਈ ਹੁੰਦੀਆਂ ਨੇ। ਸੋਹਣਾ ਕੀਰਤਨ, ਰਸ ਭਿੰਨਾ, ਕੱਲਾ ਕੰਨ ਰਸ ਨਹੀਂ, ਉਹਨੂੰ ਹਿਰਦੇ ਤੱਕ ਜਾਣ ਵਾਸਤੇ ਵੀ ਸਾਜ ਔਰ ਸੁਰ ਲੈ ਤਾਲ, ਇਹ ਚੀਜ਼ਾਂ। ਹੁਣ ਗੁਰਬਾਣੀ ਦਾ, ਸੌਰੀ ਥੋੜ੍ਹੀ ਜਿਹੀ ਲੰਬੀ ਗੱਲ ਹੋ ਜਾਣੀ ਆ, ਪਰ ਮੈਂ ਕਹਿਣ ਲੱਗਿਆ ਵੀ ਜਿਵੇਂ ਜੇ ਹੁਣ ਜੇ ਸ਼ਬਦ ਦਾ ਭਾਵ ਹੈ ਕਿ ਸ਼ੁਭ ਕਰਮਨ ਤੇ ਕਬਹੂ ਨਾ ਡਰੋ ਨਾ ਡਰੋ, ਜੇ ਹੁਣ ਇਹ ਸ਼ਬਦ ਨੂੰ ਆਪਾਂ ਪੜ੍ਹਨਾ ਆ ਔਰ ਇਸ ਚੀਜ਼ ਨੂੰ ਆਪਾਂ ਜੇ ਉਸ ਤਰ੍ਹਾਂ ਦੀ ਰੀਤ, ਉਸ ਤਰ੍ਹਾਂ ਦੇ ਰਾਗ, ਉਸ ਤਰ੍ਹਾਂ ਦੇ ਸਾਜ ਔਰ ਤਬਲੇ ਦੀ ਥਾਪ ਦੇ ਨਾਲ ਗਾਈਏ ਕਿ ਜਿਹਦੇ ਨਾਲ ਜੋਸ਼ ਦੀ ਗੱਲ ਹੋ, ਥੋੜ੍ਹੇ ਜਿਹੇ ਜੋਸ਼ ਭਰ ਆਵੇ, ਉਹ ਦੈਟ ਇਜ਼ ਲਾਈਕ ਨੈਕਸਟ ਲੈਵਲ। ਉਹ ਜ਼ਰੂਰੀ, ਉਹਦਾ ਸਵਾਦ ਹੀ ਹੋਰ ਹੈ ਫਿਰ ਸ਼ਬਦ ਪੜ੍ਹਨ ਦਾ, ਹੈ ਨਾ। ਜੇ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ, ਜਾਂ ਮਨ ਲੋਚੈ ਮੇਰਾ ਮਨ ਲੋਚੈ ਗੁਰਦਰਸ਼ਨ ਤਾਈ। ਤੁਸੀਂ ਸੋਚੋ ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਇਹ ਸ਼ਬਦ ਉਚਾਰਿਆ ਹੋ ਮਾਝ ਰਾਗ ਦੇ ਵਿੱਚ, ਹਨਾ, ਤੇ ਹਨਾ, ਉਦੋਂ ਤੁਸੀਂ ਸੋਚੋ ਵੀ ਉਹ ਪ੍ਰੇਮ ਔਰ ਉਹ ਬੈਰਾਗ ਦੇ ਵਿੱਚ ਜੋ ਕੀਰਤਨ ਕੀਤਾ ਜਾਵੇ, ਜੇ ਕੀਰਤਨਕਾਰ ਵੀ ਮਾਝ ਰਾਗ ਦੇ ਵਿੱਚ ਉਹ ਤਾਲ ਦੇ ਨਾਲ ਹੌਲੀ ਸਹਿਜੇ ਸਮੂਥਲੀ ਇਹ ਕੀਰਤਨ ਕਰੇ, ਉਸ ਭਾਵ ਨੂੰ ਮੁੱਖ ਰੱਖ ਕੇ, ਵਿਛੋੜੇ ਦੇ ਭਾਵ ਨੂੰ ਮੁੱਖ ਰੱਖ ਕੇ ਉਹੋ ਜਿਹੀ ਰੀਤ ਹੋਵੇ, ਤਾਂ ਉਹਦਾ ਸਵਾਦ, ਉਹਦਾ ਜਿਹੜਾ ਹਿਰਦੇ ਤੱਕ ਪਹੁੰਚਣ ਦਾ ਜਿਹੜਾ ਸ਼ਬਦ ਹੈ ਉਹ ਵੱਖਰਾ ਹੀ ਹੈ। ਉਹ ਜ਼ਿਆਦਾ ਸਹਾਈ ਅਸਰ ਕਰੂਗਾ, ਹਨਾ। ਸੋ ਇਹ ਚੀਜ਼ ਮੈਂ ਕਹਿ ਰਿਹਾ ਵੀ ਸਿੱਖਣਾ ਤਾਂ ਜ਼ਰੂਰੀ ਹੈ ਤਾਂ ਕਿ ਸਾਨੂੰ ਪਤਾ ਹੋਵੇ ਸਾਡੇ ਜਿਹੜੇ ਰਾਗਾਂ ਦੇ ਇਮੋਸ਼ਨਸ, ਰਾਗ, ਹਨਾ। ਹਾਂਜੀ ਹਾਂਜੀ ਹਾਂਜੀ, ਆਈ ਹੋਪ ਆਈ ਆਨਸਰ ਦੈਟ ਕੁਐਸਚਨ। ਤੁਸੀਂ ਜ਼ਿਆਦਾ ਬਾਹਰ ਤਾਂ ਨਹੀਂ ਚਲੇ ਗਏ ਟੌਪਿਕ ਤੋਂ? ਨਹੀਂ ਠੀਕ ਹੈ, ਬਿਲਕੁਲ ਸਹੀ ਹੈ। ਆਪਣਾ 6ਵਾਂ ਸਵਾਲ ਆਇਆ, do ragis still take an effort to continue kirtan learning by approaching masters, or they reach a level and don't continue learning? ਦੇਖੋ, ਇਹ ਤਾਂ ਪਰਸਨਲ ਮੈਟਰ ਹੈ ਕਿਸੇ ਦਾ, ਕਿ ਤੁਹਾਡੇ ਅੰਦਰ ਕਿੰਨਾ ਕੁ ਉਤਸ਼ਾਹ ਹੈ ਸਿੱਖਣ ਦਾ ਔਰ ਸਿਖਾਉਣ ਦਾ ਜਾਂ ਅੱਗੇ ਗਰੋ ਕਰਨ ਦਾ। ਜੇ ਕਿਸੇ ਰਾਗੀ ਸਿੰਘ ਦਾ ਗਰੋਥ ਮਾਈਂਡ ਸੈੱਟ ਵਾਲਾ ਮਾਈਂਡ ਸੈੱਟ ਹੈਗਾ ਕਿ ਮੈਂ ਸਿੱਖਣਾ ਔਰ ਮੈਂ ਸਿੱਖੀ ਜਾਣਾ, ਮੈਂ ਸਾਰੀ ਉਮਰ, ਮੈਂ ਤਾਂ ਉਮਰ
ਨਵੇਂ ਤੋਂ ਨਵੇਂ ਸ਼ਬਦ, ਨਵੇਂ ਤੋਂ ਨਵੀਆਂ ਰੀਤਾਂ, ਨਵੇਂ ਤੋਂ ਨਵੇਂ ਰਾਗ ਸਿੱਖਣੇ ਆ, ਤੇ ਇਹ ਰਾਗੀ ਸਿੰਘ ਦੇ ਉੱਤੇ ਡਿਪੈਂਡ ਕਰਦਾ ਹੈ ਹਨਾ। ਤੇ ਮੈਂ ਸਾਰੇ ਰਾਗੀ ਸਿੰਘ ਇੱਕੋ ਜਿਹੇ ਨਹੀਂ ਹੈਗੇ, ਬਹੁਤ ਰਾਗੀ ਸਿੰਘ ਇਹੋ ਜਿਹੇ ਨੇ ਕਿ ਜੇ ਬਹੁਤ ਕੀਰਤਨੀਏ ਸਿੰਘ ਇਹੋ ਜਿਹੇ ਆ ਤੇ ਜਿਹੜੇ ਜਿਹੜੇ ਨਿਰੰਤਰ ਮਿਹਨਤ ਕਰ ਰਹੇ ਆ ਔਰ ਕਰੀ ਜਾਣਗੇ, ਕਿਉਂਕਿ ਉਹਨਾਂ ਦਾ ਮਾਈਂਡ ਸੈਟ ਹੋ ਜਿਹਾ ਹਨਾ। ਕਈ ਨਹੀਂ ਕਰਦੇ, ਉਹਨਾਂ ਨੂੰ ਪਤਾ ਹੈ ਕਿ ਮੇਰਾ ਇੰਨੇ ਕੁ ਨਾਲ ਸਰ ਗਿਆ, ਔਰ ਮੇਰੇ ਪ੍ਰੋਗਰਾਮ ਜਿਹੜੇ ਨੇ ਉਹ ਓਨੇ ਕੁ ਦੇ ਨਾਲ ਆਈ ਜਾਂਦੇ ਆ ਤੇ ਮੇਰਾ ਸਰੀ ਜਾਂਦਾ ਆ ਤੇ ਠੀਕ ਠਾਕ ਆ। ਸੋ ਨਹੀਂ ਮਿਹਨਤ ਕਰਦੇ ਹਨਾ। ਸੋ ਇਹ ਤਾਂ ਇੰਡੀਵਿਜੂਅਲ ਤੇ ਡਿਪੈਂਡ ਕਰਦਾ ਆ, ਪਰ ਆਪਾਂ ਨੂੰ ਚਾਹੀਦਾ ਇਹੀ ਹੈ ਕਿ ਆਪਣਾ ਮਾਈਂਡ ਸੈਟ ਉੱਦਾਂ ਦਾ ਰੱਖੀਏ, ਕਿਉਂਕਿ ਅਥਾਹ ਸਮੁੰਦਰ ਹੈ ਗੁਰਬਾਣੀ ਵਿੱਚ, ਰਤਨ ਪਦਾਰਥ ਪਰੇ ਤੋਂ ਪਰੇ ਹੈ। ਜਿੰਨੀ ਡੂੰਘੀ ਡੁਬਕੀ ਮਾਰਾਂਗੇ ਓਨੇ ਹੀ ਰਤਨ, ਓਨੇ ਹੀ ਹੀਰੇ ਜਵਾਹਰਾਤ ਸਾਨੂੰ ਲੱਭਣਗੇ। ਬਿਲਕੁਲ ਜੀ। ਆਪਣਾ ਸਤਵਾ ਸਵਾਲ ਆਇਆ ਸੀ, ਪਲੀਜ਼ ਸਿੰਗ ਸ਼ਬਦ ਫॉर ਅਸ, ਬਟ ਆਈ ਥਿੰਕ ਅੱਜ ਲਈ ਟਾਈਮ ਹੈ ਨਹੀਂ। ਆਪਾਂ ਜ਼ਰੂਰ ਅਪਰੀਸ਼ੀਏਟ ਕਰਾਂਗੇ ਜੇ ਤੁਸੀਂ ਇੱਕ ਵਾਰ ਹੋਰ ਆਉਂਗੇ ਤੇ ਇੱਕ ਵਾਰ ਹੋਰ ਆਪਣਾ ਇਵੈਂਟ ਰੱਖ ਸਕੀਏ, ਫਿਰ ਆ ਵੀ ਹੋਊਗਾ ਪੂਰਾ। ਹਾਂਜੀ, ਆਈ ਐਗਰੀ ਵੀਰ ਜੀ। ਮੈਂ ਮਾਫੀ ਵੀ ਮੰਗ ਲੈਣਾ ਰਮਨ ਜੀ ਤੋਂ। ਹਾਂਜੀ, ਸੋ ਨੈਕਸਟ ਸਵਾਲ ਆਇਆ, which old ragis you admire and why? which old ragis I admire? ਅੱਛਾ, ਹਾਂਜੀ ਦੇਖੋ ਏਦਾਂ ਹੁਣ ਪਰਟੀਕੂਲਰ ਨਾਮ ਜੇ ਲੈਣੇ ਪੈਣੇ ਆ ਤਾਂ ਫਿਰ ਮੈਂ ਤਾਂ ਉੱਦਾਂ ਦੱਸਦਾ। ਓਲਡ ਰਾਗੀ ਤਾਂ ਜਿਨ੍ਹਾਂ ਦੀਆਂ ਰਿਕਾਰਡਿੰਗਸ ਹੈਗੀਆਂ ਨੇ, ਭਾਈ ਸਮੁੰਦ ਸਿੰਘ ਜਾਂ ਭਾਈ ਸੰਤ ਸੁਜਾਨ ਸਿੰਘ ਉਹਨਾਂ ਦਾ ਜਿਹੜਾ ਹੈਗਾ ਹਨਾ ਕੀਰਤਨ, ਕੁਝ ਮੈਂ ਪਹਿਲਾਂ ਸੁਣਿਆ, ਜਾਂ ਆਪਣੇ ਭਾਈ ਰਜਿੰਦਰ ਸਿੰਘ ਸਿੰਘਾਪੁਰ ਵਾਲੇ, ਉਹਨਾਂ ਦਾ ਵੀ ਕੀਰਤਨ ਮੈਨੂੰ ਬਹੁਤ ਚੰਗਾ ਲੱਗਦਾ ਸੀ। ਤੇ ਹੋਰ ਇਸ ਤਰ੍ਹਾਂ ਦੇ ਜਿਹੜੇ ਕੀਰਤਨੀ ਹੈ, ਕਿਉਂਕਿ ਇਹ ਜਿਹੜੀ ਇੱਕ ਚੀਜ਼ ਮੈਂ ਦੱਸ ਦਿਆਂ ਕਿ ਜਿਹੜਾ ਮਿਊਜ਼ਿਕ ਆ ਨਾ, ਵੈਸੇ ਉਹ ਇਨ ਜਨਰਲ ਗੱਲ ਕਰ ਰਹੇ ਹਾਂ, ਇਹ ਤੁਹਾਡੇ ਬਹੁਤ ਕੁਝ ਦੱਸਦਾ ਤੁਹਾਡੀ ਪਰਸਨੈਲਿਟੀ ਬਾਰੇ ਵੀ। ਕੋਈ ਕਿਉਂ ਕਿਸੇ ਨੂੰ, ਆਪਾਂ ਇਨ ਜਨਰਲ ਉੱਦਾਂ ਦੇਖੀਏ ਬਾਹਰ ਦੁਨੀਆ ਦੇ ਵਿੱਚ, ਕਿਉਂ ਕਿਸੇ ਨੂੰ ਬਹੁਤ ਹੈਵੀ ਬੀਟ ਵਾਲਾ ਮਿਊਜ਼ਿਕ ਪਸੰਦ ਹੁੰਦਾ ਕੁਦਰਤੀ ਤੌਰ ਤੇ, ਕਿਉਂ ਕਿਸੇ ਨੂੰ ਬਹੁਤ ਸੂਦਿੰਗ, ਬਹੁਤ ਕਾਮਿੰਗ ਜਿਹਾ ਮਿਊਜ਼ਿਕ ਮਤਲਬ ਕੁਦਰਤੀ ਤੌਰ ਤੇ ਪਸੰਦ ਹੁੰਦਾ, ਕਿਉਂਕਿ ਇਟ ਟੈਲਸ ਯੂ ਅਬਾਊਟ ਯੂਰ ਪਰਸਨੈਲਿਟੀ ਹੈ ਨਾ। ਸੋ ਮੈਨੂੰ ਲੱਗਦਾ ਕਿ ਮੈਨੂੰ ਸ਼ੁਰੂ ਤੋਂ ਜ਼ਿਆਦਾ ਇੱਦਾਂ ਦੇ ਕੀਰਤਨੀਆਂ ਦਾ ਜਿਹੜਾ ਕੀਰਤਨ ਉਹ ਜ਼ਿਆਦਾ ਖਿੱਚ ਮਹਿਸੂਸ ਹੁੰਦੀ ਸੀਗੀ, ਕਿ ਜਿਹਨਾਂ ਦੇ ਵਿੱਚ ਥੋੜ੍ਹੀ ਜਿਹੀ ਲੈਅਕਾਰੀ ਔਰ ਗਲੇ ਦੀ ਥੋੜ੍ਹੀ ਜਿਹੀ ਹਰਕਤਾਂ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣ, ਉਹ ਮੈਨੂੰ ਕੁਦਰਤੀ ਤੌਰ ਤੇ ਪਸੰਦ ਸੀ ਤੇ ਉਹ ਚੀਜ਼ ਦਾ ਮੇਰੇ ਤੇ ਖਿੱਚ ਸੀਗੀ। ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਬਾਕੀ ਕੀਰਤਨ ਨਹੀਂ ਸੁਣਦਾ ਸੀ। ਇਹਦਾ ਮਤਲਬ ਇਹ ਕਿ ਹਰ ਤਰ੍ਹਾਂ ਦਾ ਕੀਰਤਨ, ਹਰ ਤਰ੍ਹਾਂ ਦੇ ਕੀਰਤਨੀਏ ਕੋਲੋਂ ਸੁਣਨ ਦੀ ਚਾਹ ਹੁਣ ਵੀ ਹੈਗੀ ਆ, ਔਰ ਉਹ ਹਮੇਸ਼ਾ ਰਹੀ ਆ ਔਰ ਰਹੇਗੀ। ਕਿਉਂਕਿ ਅਗੇਨ, ਜਦੋਂ ਤੱਕ ਅਸੀਂ ਇਹ ਯਾਦ ਰੱਖਾਂਗੇ ਦ ਸੈਂਟਰਲ ਪੁਆਇੰਟ ਇਜ਼ ਗੁਰਬਾਣੀ, ਨਾਟ ਦਾ ਕੀਰਤਨੀਆਂ ਔਰ ਕੀਰਤਨ, ਉਹਨਾਂ ਚਿਰ ਤੱਕ ਸਾਡੇ ਅੰਦਰ ਇਹ ਚਾਹ ਬਣੀ ਰਹੇਗੀ ਔਰ ਬਣੀ ਰਹਿਣੀ ਚਾਹੀਦੀ ਹੈ ਹਨਾ, ਕਿਉਂਕਿ ਆਪਾਂ ਗੁਰਬਾਣੀ ਨੂੰ ਹੀ ਮੁੱਖ ਰੱਖਣਾ ਹੈ। ਹਾਂਜੀ, ਬਿਲਕੁਲ ਬਿਲਕੁਲ। Next question, what support mechanism you think should be put in place to support Kirtan and Kirtan learners that have not been supported by SGPC in an adequate way? ਦੇਖੋ ਸਭ ਤੋਂ ਪਹਿਲੀ ਗੱਲ, ਜਿਹਨੇ ਸਿੱਖਣਾ ਹੈ ਨਾ, ਜਿੱਥੇ ਚਾਹ ਉੱਥੇ ਰਾਹ ਹਨਾ। ਜੇ ਅੰਦਰ ਤੁਹਾਡੇ ਅੱਗ ਹੈ, ਜੇ ਤੁਹਾਡੇ ਅੰਦਰ ਭਾਵਨਾ ਹੈ, ਤੇ ਤੁਸੀਂ ਉਸ ਚੀਜ਼ ਨੂੰ ਲੱਭ ਲਓਗੇ। ਉਹ ਜਿਹਾ ਜੋ ਮੈਨੀਫੈਸਟ ਕਰੋਗੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਹਨਾ, ਉਹੋ ਜਿਹਾ ਸਪੋਰਟ ਸਿਸਟਮ ਵੀ ਬਣਨਾ ਸ਼ੁਰੂ ਹੋ ਜਾਊਗਾ। ਮੇਰਾ ਇਹ ਮੰਨਣਾ ਕਿ ਜਦੋਂ ਤੁਸੀਂ ਜਿਹੜੀ ਚੀਜ਼ ਵੱਲ ਜਿਹਨੂੰ ਬਹੁਤ, ਜਿਵੇਂ ਉਹ ਡਾਇਲੋਗ ਜਿਹਾ ਵੀ ਹੈਗਾ ਨਾ, ਸ਼ਿੱਦਤ ਨਾਲ ਚਾਹੋ ਤਾਂ ਸਹੀ, ਉਹ ਚੀਜ਼ ਤੁਹਾਨੂੰ ਆਪਣੇ ਆਪ ਹੌਲੀ ਹੌਲੀ ਉਹ ਮਾਹੌਲ ਵੀ ਉਹ ਜਿਹਾ ਬਣਨਾ ਸ਼ੁਰੂ ਹੋ ਜਾਂਦਾ, ਔਰ ਸਮਾਂ ਵੀ, ਔਰ ਹਰੇਕ ਚੀਜ਼ ਤੁਹਾਨੂੰ ਉਸ ਚੀਜ਼ ਦੀ ਚਾਹਨਾ ਦੇ ਵਿੱਚ ਸਹਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਇੱਕ ਗੱਲ ਹੋ ਗਈ ਹੈ ਨਾ। ਦੂਸਰੀ ਗੱਲ ਹੈਗੀ ਹੈ ਸਪੋਰਟ ਸਿਸਟਮ। ਜੇ ਆਪਾਂ ਗੱਲ ਕਰੀਏ ਤਾਂ ਆਪਾਂ ਕੋਸ਼ਿਸ਼ ਕਰੀਏ, ਜਦੋਂ ਅਸੀਂ ਕਿਤੇ ਸਫ਼ਰ ਤੇ ਜਾਂਦੇ ਹਾਂ ਜਾਂ ਕਿਤੇ ਵੀ ਗੱਡੀ 'ਚ ਬੈਠੇ ਹਾਂ ਜਾਂ ਘਰੇ ਵੀ ਹਾਂ, ਥੋੜ੍ਹਾ ਥੋੜ੍ਹਾ ਆਪਣਾ ਕੀਰਤਨ ਸੁਣਨਾ ਸ਼ੁਰੂ ਕਰੀਏ। ਜਿਸ ਤਰ੍ਹਾਂ ਦਾ ਕੀਰਤਨ ਸਿੱਖਣਾ ਚਾਹੁੰਦੇ ਹਾਂ, ਕੀਰਤਨ ਸੁਣੀਏ। ਕੀਰਤਨ ਫਿਰ ਕੀਰਤਨ
ਉਹੋ ਜਿਹਾ ਉਸਤਾਦ ਲੱਭਣ ਦੀ ਕੋਸ਼ਿਸ਼ ਕਰੀਏ, ਚਾਹੇ ਜਿਸ ਤਰ੍ਹਾਂ ਵੀ ਹੈ। ਤੇ SGPC ਤੋਂ ਆਪਾਂ ਜੇ ਕਹੀਏ ਵੀ ਅਸੀਂ ਉਮੀਦਾਂ ਰੱਖ ਕੇ ਫਿਰ ਅਸੀਂ ਕੀਰਤਨ ਸਿੱਖ ਲਵਾਂਗੇ, ਉਹ ਸਾਡੀ ਭੁੱਲ ਹੈ, ਹਨਾ। ਕਿਉਂਕਿ ਇਹ ਤਾਂ ਅਸੀਂ ਸਾਡੇ ਅੰਦਰ ਕਿੰਨੀ ਖਿੱਚ ਹੈ ਕੀਰਤਨ ਸਿੱਖਣ ਦੀ, ਅਸੀਂ ਇਹ ਉਹ ਤੇ ਡਿਪੈਂਡ ਕਰਦਾ ਕਿਹੋ ਜਿਹਾ ਕੀਰਤਨ, ਕਿਹੜਾ ਸਾਜ਼ ਸਿੱਖਣਾ, ਹਨਾ। ਹਾਂ, ਤੇ ਉਹ ਆਪਾਂ ਨੂੰ ਉਸਤਾਦ ਮਿਲ ਜਾਂਦੇ ਨੇ ਹੁਣ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ, ਬਹੁਤ ਵੱਡੇ ਤੋਂ ਵੱਡੇ ਵਿਦਵਾਨ ਸਾਜੀ, ਰਾਗੀ, ਕੀਰਤਨੀ ਸਿੰਘ ਆਪਾਂ ਨੂੰ ਔਨਲਾਈਨ ਕਲਾਸਾਂ ਵੀ ਮਿਲ ਜਾਂਦੀਆਂ, ਸਾਰੀਆਂ ਚੀਜ਼ਾਂ ਹੁਣ ਤਾਂ ਅਵੇਲੇਬਲ ਹੈਗੀਆਂ। ਸੋ ਸਪੋਰਟ ਸਿਸਟਮ ਤਾਂ ਇਹੀ ਹੈ ਕਿ ਆਪਾਂ ਆਪਣੇ ਅੰਦਰੋਂ ਉਹ ਖਿੱਚ ਨੂੰ ਹੋਰ ਮਜ਼ਬੂਤ ਕਰੀਏ ਸਭ ਤੋਂ ਪਹਿਲਾਂ। ਠੀਕ ਹੈ ਜੀ। ਬਾਬਾ ਜੀ, ਇੱਕ ਸਵਾਲ ਆਇਆ, 15ਵਾਂ ਸਵਾਲ ਆ ਕਿ I sometimes cry whilst listening to Kirtan. Have no idea why, but my eyes are tearing. Why does this happen? I feel like I've been separated from Vaheguru Ji for ages and I need to unite with them again. ਜੇ ਤੁਹਾਨੂੰ ਇਦਾਂ ਦੀ ਫੀਲਿੰਗ ਆਉਂਦੀ ਹੈ ਤੇ ਮੈਂ ਤੁਹਾਡੇ ਚਰਨਾਂ ਦੀ ਧੂੜ ਮੱਥੇ ਤੇ ਲਾਉਣਾ, ਤੇ ਕਿਉਂਕਿ ਇਹ ਚੀਜ਼ ਦਾ ਜਦੋਂ ਅਹਿਸਾਸ ਆ ਜਾਂਦਾ ਸਾਨੂੰ ਕਿ ਅਸੀਂ ਪਰਮਾਤਮਾ ਤੋਂ ਵਿਛੜੇ ਹੋਏ ਹਾਂ, ਅਸੀਂ ਉਹਨੂੰ ਵਾਪਸ ਮਿਲਣਾ, ਤੇ ਉਹ ਅਵਸਥਾ ਜਿਹੜੀ ਹੈ ਉਹ ਆਪ ਹੀ ਧੰਤਾਯੋਗ ਹੈ। ਤੇ ਕਿਉਂਕਿ ਜਿਵੇਂ ਪਹਿਲਾਂ ਕਿਹਾ ਕਿ ਜੋਗ ਬਣਿਆ ਤੇਰਾ ਕੀਰਤਨ ਗਾਈ, ਹਨਾ, ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਜੋ ਇਹ ਕੀਰਤਨ ਹੈ, ਇਟਸ ਅ ਕਨੈਕਸ਼ਨ, ਇਟਸ ਅ ਹੌਟਲਾਈਨ ਵਿਦ ਵਾਹਿਗੁਰੂ, ਹਨਾ, ਡਾਇਰੈਕਟ ਹੌਟਲਾਈਨ ਹੈ। ਸੋ ਜੇ ਸਾਨੂੰ ਜੇ ਇਸ ਲਈ ਸਾਡਾ ਸ਼ਾਇਦ ਰੋਣਾ ਵੀ ਉਸ ਵੇਲੇ ਨਿਕਲ ਜਾਂਦਾ, ਜਾਂ ਉਸ ਵੇਲੇ ਤੁਸੀਂ ਇਹ ਸ਼ਾਇਦ ਹੈਰਾਨ ਹੋ, ਤੁਹਾਡਾ ਸ਼ਾਇਦ ਜੇ ਤੁਸੀਂ ਸ਼ਾਇਦ ਰੋ ਲੈਂਦੇ ਹੋ, ਕਈ ਹੱਸਦੇ ਵੀ ਨੇ, ਕਈ ਹੱਸਦੇ ਨੇ, ਕਈ ਰੋਂਦੇ ਨੇ, ਤੇ ਕਈ ਚੁੱਪ ਰਹਿੰਦੇ ਆ, ਹਨਾ। ਸੋ ਇਹ ਰੰਗ ਹੀ ਹੈ ਮਹਾਰਾਜ ਦੇ, ਰੰਗ ਹੱਸੈ ਰੰਗ ਰੋਵੈ। ਜਿਵੇਂ ਇਹ ਕੀਰਤਨ ਦਾ ਸਭ ਦਾ ਜਿਹੜਾ ਹੌਟਲਾਈਨ, ਜਦੋਂ ਕਨੈਕਟ ਹੁੰਦੇ ਆ ਵਾਹਿਗੁਰੂ ਨਾਲ, ਕੀਰਤਨ ਨਾਲ ਆਪਾਂ ਕਨੈਕਸ਼ਨ ਹੀ ਬਣਾਉਣਾ ਨਾ, ਤੇ ਉਹ ਜਦੋਂ ਕਨੈਕਟ ਹੁੰਦੇ ਆ ਤੇ ਉਦੋਂ ਫਿਰ ਸਾਡੇ ਅੰਦਰ ਦੇ ਜਿਹੜੇ ਇਮੋਸ਼ਨਸ ਨੇ ਉਹ ਬਾਹਰ ਆਉਂਦੇ ਆ, ਇਸ ਲਈ ਅਸੀਂ ਰੋਂਦੇ ਹਾਂ। ਔਰ ਤੇ ਜਦੋਂ ਜੇ ਉਹ ਇਸ ਚੀਜ਼ ਨੂੰ ਮੁੱਖ ਰੱਖ ਕੇ ਤੇ ਸਾਡਾ ਰੋਣਾ ਨਿਕਲਦਾ ਕਿ ਅਸੀਂ ਸੱਚੇ ਪਾਤਸ਼ਾਹ ਤੇ ਤੋਂ ਵਿਛੜੇ ਹਾਂ, ਅਸੀਂ ਉਹ ਵੈਰਾਗ ਵਿੱਚ ਅਵਸਥਾ ਵਿੱਚ ਚਲੇ ਜਾਂਦੇ ਹਾਂ, ਤਾਂ ਮੈਂ ਉਹਦੀ ਮਹਿਮਾ ਕਥਨ ਨਹੀਂ ਕਰ ਸਕਦਾ, ਹਨਾ। Back to the Dasma Sawal. Do you believe in adjusting style of Kirtan based on Sangat's liking? Example we did that some ragis sing quick rag shabd for some obligation sake and then go back to tunes in order to please requests by local Sangat. ਦੇਖੋ, ਬਾਹਰੀ ਤੌਰ ਤੇ ਤਾਂ ਭਾਵ ਮੇਰਾ ਇਹ ਹੈ ਕਿ ਆਤਮਿਕ ਤੌਰ ਤੇ ਨਹੀਂ, ਆਪਣਾ ਇੱਕ ਦੁਨਿਆਵੀ ਤੌਰ ਤੇ ਇਹ ਗੱਲ ਤੁਸੀਂ ਕਰ ਸਕਦੇ ਆ ਜਿੱਥੇ ਤੁਹਾਨੂੰ ਲੱਗਦਾ, ਪਰ ਅਗੇਨ ਇਟਸ ਨਾਟ ਅ ਪਰਫਾਰਮੈਂਸ। ਇਹ ਚੀਜ਼ ਨੂੰ ਹਮੇਸ਼ਾ ਯਾਦ ਰੱਖਣਾ, ਇਟਸ ਨਾਟ ਅ ਪਰਫਾਰਮੈਂਸ। ਪਰ ਜੇ ਤੁਹਾਨੂੰ ਲੱਗਦਾ ਆ ਕਿ ਜੇ ਜਿੱਦਾਂ ਹੁਣ ਸਟਾਈਲ ਪ੍ਰਚਲਿਤ ਹੋ ਗਏ ਦੀ ਗੱਲ ਕਰਦਾ, ਵੀ ਜੇ ਤੁਸੀਂ ਜਥੇ ਦੇ ਵਿੱਚ ਜਿਵੇਂ ਆਪਾਂ ਬੈਠੇ ਹਾਂ ਤੇ ਉੱਥੇ ਆਪਾਂ ਸਿਮਰਨ ਦੀ ਧੁਨੀ ਪ੍ਰਚਲਿਤ ਹੈ, ਜਾਂ ਆਪਾਂ ਉੱਥੇ ਥੋੜ੍ਹਾ ਜਿਹਾ ਕੀਰਤਨ ਕਰਨ ਦਾ ਜਿਹੜਾ ਸੰਗਤੀ ਸਟਾਈਲ ਹੈ ਉਹ ਆਪਾਂ ਨੂੰ ਉਸ ਤਰੀਕੇ ਨੂੰ ਮੁੱਖ ਰੱਖ ਕੇ ਆਪਾਂ ਕਰ ਸਕਦੇ ਹਾਂ। ਤੇ ਜੇ ਤੁਸੀਂ ਦਰਬਾਰ ਸਾਹਿਬ ਕੀਰਤਨ ਕਰ ਰਹੇ ਹੋ, ਉੱਥੇ ਪਹਿਲਾ ਰਾਗ ਦਾ ਸ਼ਬਦ ਪੜ੍ਹਦੇ ਆ, ਜਾਂ ਉਹ ਪਰੰਪਰਾ ਨੂੰ ਜਾਂ ਉਸ ਮਰਿਆਦਾ ਨੂੰ ਵੀ ਮੁੱਖ ਰੱਖਣਾ ਤੇ ਆਪਣਾ ਕੀਰਤਨ ਸਟਾਈਲ ਐਡਜਸਟ ਕਰ ਲੈਣਾ, ਇਹ ਇੱਕ ਆਈ ਥਿੰਕ ਇੱਕ ਚੰਗੀ ਗੱਲ ਹੈ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈਗੀ। ਹਾਂ, ਪਰ ਅਗੇਨ ਰਿਮੈਂਬਰ ਇਹ ਰੱਖਣਾ, ਆਪਾਂ ਯਾਦ ਰੱਖਣਾ ਕਿ ਆਪਾਂ ਇਹਨੂੰ ਪਰਫੋਰਮੈਂਸ ਨਹੀਂ, ਕਿਉਂਕਿ ਉਹਦੇ ਲਈ ਹੋਰ ਸਟੇਜਾਂ ਨੇ। ਮੈਂ ਛੋਟੇ ਹੁੰਦੇ ਅਸੀਂ ਜਾਂਦੇ ਹੁੰਦੇ ਸੀਗੇ ਉੱਥੇ, ਮਤਲਬ ਮੈਂ ਇੱਕ ਵਾਰੀ ਗਿਆ, ਮੈਂ ਜਾਂਦਾ ਤਾਂ ਨਹੀਂ ਹੁੰਦਾ ਸੀ, ਇੱਕ ਵਾਰੀ ਮੈਂ ਗਿਆ, ਮੈਨੂੰ ਕੋਈ ਲੈ ਗਿਆ ਉੱਥੇ ਜਲੰਧਰ, ਬਹੁਤ ਵੱਡਾ ਇੱਕ ਮੰਦਿਰ ਦੇ ਵਿੱਚ ਇੱਕ ਨਾ ਸੰਗੀਤ ਸੰਮੇਲਨ ਹੁੰਦਾ, ਹਰ ਵੱਲਭ ਸੰਗੀਤ ਸੰਮੇਲਨ ਨੂੰ ਕਹਿੰਦੇ ਆ। ਤੇ ਉੱਥੇ ਬੜੇ ਰਿਆਜ਼ੀ, ਬੜੇ ਕੀਰਤਨ ਵਾਲੇ ਨਹੀਂ, ਸੌਰੀ, ਬੜੇ ਜਿਹੜੇ ਸੀਗੇ ਆਪਣੇ ਮਿਊਜ਼ੀਸ਼ੀਅਨਸ, ਉੱਥੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਨਾ। ਸੋ ਉੱਦਾਂ ਦੀਆਂ ਸਟੇਜਾਂ, ਸੰਗੀਤ ਸੰਮੇਲਨ ਉਹਨਾਂ ਚੀਜ਼ਾਂ ਵਾਸਤੇ ਬਣੀਆਂ ਹੋਈਆਂ, ਪਰ ਕੀਰਤਨ ਇਜ਼ ਟੋਟਲੀ ਡਿਫਰੈਂਟ। ਕੀਰਤਨ ਇਜ਼ ਅਧਿਆਤਮਕ, ਇਟਸ ਅ ਸਪਿਰਿਚੁਅਲ ਥਿੰਗ, ਹਨਾ।
So Babaji, 11th question here. It is said by many that the last era of Rabab and Rag Kirtan at Shri Harmandir Sahib ended around the time of Ragi Gyan Singh Alamast. Do you see a revival of this type of Kirtan returning full time anytime soon there? ਦੇਖੋ ਮੈਂ ਨਾ ਤਾਂ ਕੋਈ ਕਮੇਟੀ ਦਾ ਮੈਂਬਰ ਆ ਸ਼੍ਰੋਮਣੀ ਕਮੇਟੀ ਦਾ ਤੇ ਨਾ ਹੀ ਮੈਂ ਉੱਥੇ ਕੋਈ ਮੇਰੀ ਚੱਲਦੀ ਹਨਾ ਸੋ ਇਹ ਮੈਨੂੰ ਨਹੀਂ ਪਤਾ ਉੱਥੇ ਉਹ ਕੀ ਕਦੋਂ ਇਹ ਕਰਨਗੇ ਬਹਾਲ ਕਿਸ ਤਰ੍ਹਾਂ ਹੈਗਾ ਪਰ ਇਟਸ ਅ ਵੈਰੀ ਗੁੱਡ ਮੂਵ ਕਿ ਉੱਥੇ ਸਾਨੂੰ ਹੁਣ ਉੱਥੇ ਆਪਣਾ ਦਿਲਰੂਬਾ ਤਾਉਸ ਦੇਖਣ ਨੂੰ ਮਿਲਦੇ ਆ ਰਬਾਬ ਦੇਖਣ ਨੂੰ ਮਿਲਦਾ ਆ ਤਾਨਪੁਰੇ ਹੋਰ ਸਾਜ਼ ਇੱਦਾਂ ਦੇ ਤੰਤੀ ਸਾਜ਼ ਦੇਖਣ ਨੂੰ ਮਿਲਦੇ ਆ ਇਹ ਬਹੁਤ ਹੀ ਵਧੀਆ ਇੱਕ ਮੂਵ ਸੀਗਾ ਔਰ ਹੁਣ ਕੰਟੀਨਿਊਸਲੀ ਜਿਹੜਾ ਚੱਲ ਰਿਹਾ ਹੈ ਬਹੁਤ ਵਧੀਆ ਤੇ ਜੇ ਆਪਾਂ ਕਹੀਏ ਵੀ ਕੱਲਾ ਰਬਾਬ ਦੀ ਗੱਲ ਕਰਦੇ ਜਾਂ ਹੋਰ ਆਈ ਥਿੰਕ ਦੈਟਸ ਉਹ ਪਾਰਟ ਆਫ ਅਗੇਨ ਕਿ ਵੀ ਉੱਥੇ ਕਿਸ ਤਰ੍ਹਾਂ ਸਿਸਟਮ ਹੈਗਾ ਵੀ ਕੱਲਾ ਰਬਾਬ ਨਾਲ ਇਦਾਂ ਮੈਂ ਤਾਂ ਕਹਿੰਦਾ ਸਾਰੇ ਤੰਤੀ ਸਾਜ਼ ਜਿਹੜੇ ਹੁਣ ਚੱਲ ਰਹੇ ਤੇ ਆਪਾਂ ਨੇ ਇਹਨੂੰ ਸਰਾਹਣਾ ਇਟਸ ਸਰਾਹਣੀ ਕਦਮ ਹੈ ਇੱਕ ਸ਼ਲਾਘਾਯੋਗ ਉਪਰਾਲਾ ਆ ਉਹਨਾਂ ਦਾ ਤੇ ਬਸ ਇਹੀ ਹੈ ਮੇਰਾ ਆਨਸਰ ਤਾਂ ਹਨਾ ਮੈਂ ਕਿਉਂਕਿ ਆਈ ਡੋਂਟ ਨੋ ਉੱਥੇ कोई दिक्कत नहीं. So 14th question. Oh, sorry. Bottom one question again. Did AKJ standards fall? In the past, there was a prominence in Rag Kirtan even in AKJ. ਸੌਰੀ ਮੈਨੂੰ ਪਹਿਲਾਂ ਕੀ ਹੈਗਾ ਡਿਡ AKJ ਸਟੈਂਡਰਡਸ ਫਾਲ जी ਦੇਖੋ AKJ ਤਾਂ ਵੀ ਆਪਾਂ ਕਹੀ ਜਾਂਦੇ ਹਾਂ ਅਸਲ ਦੇ ਵਿੱਚ ਸੰਗਤ ਹੀ ਆ ਹਨਾ ਸਾਰੀ ਸੰਗਤ ਤਾਂ ਹੁਣ ਸੰਸਥਾ ਬਣ ਗਈ ਆ ਔਰ ਸੰਸਥਾ ਦੇ ਵਿੱਚ ਆਪਣੀ ਉਹਦੀ ਵਡਿਆਈ ਹੈ ਸੰਸਥਾ ਦੀ ਤੇ ਆਪਾਂ ਸੰਸਥਾ ਚੋਂ ਬਹੁਤ ਕੁਝ ਸਿੱਖਿਆ ਔਰ ਸਿੱਖਦੇ ਰਵਾਂਗੇ ਬਹੁਤ ਗੁਰਮੁਖ ਸੱਜਣ ਪਿਆਰੇ ਉੱਥੇ ਆਉਂਦੇ ਜਾਂਦੇ ਜਿਹੜੇ ਆਪਾਂ ਕਿ ਸਟੈਂਡਰਡ ਦੀ ਗੱਲ ਕਰਦੇ ਹਾਂ ਕੀਰਤਨ ਦੀ ਸਟੈਂਡਰਡ ਦੀ ਗੱਲ ਕਰਦੇ ਹਾਂ ਤਾਂ ਆਈ ਡੋਨਟ ਨੋ ਮਾਪਦੰਡ ਜਿਹੜਾ ਹੈਗਾ ਕ੍ਰਾਈਟੇਰੀਆ ਆ ਕੀਰਤਨ ਦਾ ਅਗੇਨ ਉਹ ਜਿਹੜਾ ਸਟੈਂਡਰਡ ਆ ਉਹ ਆਪਾਂ ਕਮਾਈਆਂ ਜਿਹੜੀਆਂ ਨਾਮ ਦੀਆਂ ਕਮਾਈਆਂ ਆ ਜਾਂ ਗੁਰਬਾਣੀ ਦੇ ਅਭਿਆਸ ਆ ਆਈ ਥਿੰਕ ਦੈਟ ਇਜ਼ ਉਹ ਸਟੈਂਡਰਡ ਜੇ ਆਪਾਂ ਉਹ ਸਟੈਂਡਰਡ ਦੀ ਗੱਲ ਰੱਖੀਏ ਤਾਂ ਉਹ ਫਾਲ ਹੋਇਆ ਕਿ ਨਹੀਂ ਆਈ ਐਮ ਨਾਟ ਦ ਜੱਜ ਆਫ ਦੈਟ ਪਰ ਕਿਉਂਕਿ ਥੋੜੀ ਜਿਹੀ ਇੰਨਾ ਕਦੀ ਕਦੀ ਮਹਿਸੂਸ ਹੁੰਦਾ ਆ ਕਿ ਡਿਊ ਟੂ ਜਿਹੜਾ ਹੈਗਾ ਆ ਸੋਸ਼ਲ ਮੀਡੀਆ ਜਾਂ ਹੋਰ ਚੀਜ਼ਾਂ ਹੈਗੀਆਂ ਆ ਇਹਨਾਂ ਕਰਕੇ ਥੋੜਾ ਜਿਹਾ ਖਲਾਰਾ ਜਿਹਾ ਜ਼ਰੂਰ ਪੋਲੀਟਿਕਸ ਸਾਈਡ ਆਫ ਉਹ ਜਿਹੜੀ ਹੈਗੀ ਉਹਦੇ ਵਿੱਚ ਪਿਆ ਹੈ ਲੇਕਿਨ ਗੁਰਮੁਖ ਸੱਜਣ ਹਜੇ ਵੀ ਵਿਚਰਦੇ ਆ ਸੰਗਤ ਦੇ ਵਿੱਚ ਉਦਾਂ ਹੀ ਵਿਚਰਦੇ ਆ ਔਰ ਗੁਰਮੁਖ ਰੂਹਾਂ ਹਜੇ ਵੀ ਹੈਗੀਆਂ ਨੇ ਤੇ ਸਟੈਂਡਰਡ ਫਾਲ ਦਾ ਮੈਨੂੰ ਪਤਾ ਨਹੀਂ ਪਰ ਮੈਂ ਜੇ ਪੋਜ਼ਿਟਿਵ ਸਾਈਡ ਦੇਖਣੀ ਚਾਹਾਂ ਤਾਂ ਮੈਨੂੰ ਲੱਗਦਾ ਕਿ ਮੈਨੂੰ ਦਿਖਦੀ ਹੈ ਕਿ ਕੀਰਤਨ ਦਾ ਮਿਆਰ ਵਧੀਆ ਹੀ ਹੋ ਰਿਹਾ ਹੈ ਹਨਾ ਕਿਉਂਕਿ ਸੰਗਤ ਹੁਣ ਮੈਂ ਦੱਸਿਆ ਹੁਣ ਸਿੱਖਣ ਦੇ ਵੀ ਬਹੁਤ ਚੈਨਲਸ ਹੈਗੇ ਆ ਔਰ ਕੀਰਤਨੀਏ ਵੀ ਇੱਕ ਤੋਂ ਇੱਕ ਵੱਧ ਕੇ ਚੜ੍ਹਦੀ ਕਲਾ ਵਾਲੇ ਗੁਰਸਿੱਖ ਸੁਰੀਲੇ ਕੀਰਤਨੀਏ ਵੀ ਹੈਗੇ ਨੇ ਵਧੀਆ ਤੋਂ ਵਧੀਆ ਰਾਗੀ ਸਿੰਘ ਵੀ ਹੁਣ ਹੈਗੇ ਨੇ ਸੋ ਗਿਣਤੀ ਵੀ ਵਧੀ ਹੈ ਕੀਰਤਨੀਆਂ ਦੀ ਸੋ ਮੈਂ ਤਾਂ ਹਾਫ ਗਲਾਸ ਫੁੱਲ ਹੀ ਦੇਖ ਰਿਹਾ ਜਿਹੜਾ ਕਿ ਸਟੈਂਡਰਡ ਫਾਲ ਆ ਉਹਦੇ ਬਾਰੇ ਮੈਂ ਕੋਈ ਜ਼ਿਆਦਾ ਕਮੈਂਟ ਨਹੀਂ ਕਰ ਸਕਦਾ ਵੀ ਸਟੈਂਡਰਡ ਕਿਸ ਤਰ੍ਹਾਂ ਕਿਉਂਕਿ ਜੇ ਨਾਮ ਕਮਾਈ ਜਾਂ ਗੁਰਬਾਣੀ ਅਭਿਆਸ ਦੀ ਗੱਲ ਕਰੀਏ ਮੇਰੇ ਖਿਆਲ ਨਾਲ ਹਜੇ ਵੀ ਕੁਝ ਸਿੰਘ ਸੱਜਣ ਐਸੇ ਮਿਲ ਜਾਂਦੇ ਆ ਤੁਹਾਨੂੰ ਸੰਗਤ ਵਿੱਚ ਅਖੰਡ ਕੀਰਤਨ ਜਥੇ 'ਚ ਵਿਚਰਦਿਆਂ ਵੀ ਤੇ ਉਹ ਤੋਂ ਬਾਹਰ ਵੀ ਉੱਦਾਂ ਵੀ ਸੰਗਤ ਦੇ ਵਿੱਚ ਬਹੁਤ ਪਿਆਰੀਆਂ ਪਰੇ ਤੋਂ ਪਰੇ ਰੂਹਾਂ ਹੈਗੀਆਂ ਨਾਮ ਕਮਾਈ ਵਾਲੀਆਂ बिल्कुल भाई साहब जी. We're almost coming to an end with the question. एक ਹੋਰ, would you cite sources of which guru played which instrument that you shared answering first question? ਜਿੱਦਾਂ ਤੁਸੀਂ example ਦਿੱਤੇ ਸੀ ਹਨਾ ਪਹਿਲਾਂ. ਹਾਂਜੀ ਹਾਂਜੀ. which group played which instrument I think ਮੈਂ ਜੋ ਨਹੀਂ ਮੈਂ ਉਹ ਕਹਿੰਦੇ could you cite the sources?
ਇਹਦੀ ਸੋਰਸ ਸੋਰਸ ਕਿੱਥੇ ਨੇ? ਹਾਂਜੀ ਸੋਰਸਿਸ ਹੁਣ ਦੇਖੋ ਕਿਤਾਬਾਂ ਦੇ ਵਿੱਚ ਹੀ ਆ। ਮੈਂ ਕਿਹੜਾ ਕੋਈ ਮਤਲਬ ਇਹ ਤਾਂ ਕਿਤਾਬਾਂ ਦੇ ਵਿੱਚ, ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਹੀ ਆਪਾਂ ਨੂੰ ਮਿਲਦੇ ਆ। ਤੁਸੀਂ ਪੜ੍ਹੋ ਭਾਈ ਵੀਰ ਸਿੰਘ ਜੀ ਦੀਆਂ ਰਚਨਾਵਾਂ ਪੜ੍ਹੋ, ਜਾਂ ਹੋਰ ਕਿਤਾਬਾਂ ਜਿਹੜੀਆਂ ਆਪਾਂ ਨੂੰ ਮਿਲ ਜਾਂਦੀਆਂ ਆ। ਤੇ ਕਿਤਾਬਾਂ ਦੇ ਵਿੱਚੋਂ ਇਤਿਹਾਸ ਜਿਹੜਾ ਲਿਖਿਆ ਹਨਾ, ਜਾਂ ਇਹਨਾਂ ਦੇ ਵਿੱਚ ਹੀ ਤੁਹਾਨੂੰ ਲੱਭ ਜਾਣ ਹਨ। ਤੇ ਹਾਲਾਂਕਿ ਹੁਣ ਆਪਾਂ ਕਿੰਤੂ ਪ੍ਰੰਤੂ ਜਿਹੜਾ ਹੈਗਾ ਹੋਰ ਵੀ ਗ੍ਰੰਥਾਂ ਦੇ ਉੱਤੇ ਜਾਂ ਇਤਿਹਾਸਕ ਸਰੋਤਾਂ ਉੱਤੇ ਉਹ ਹੈਗਾ ਆ, ਕਈ ਕਰੀ ਜਾਂਦੇ ਆ। ਪਰ ਆਈ ਥਿੰਕ ਇਟਸ ਇੰਪੋਰਟੈਂਟ ਟੂ ਅੰਡਰਸਟੈਂਡ ਕਿ ਉਹ ਇਤਿਹਾਸ ਲਿਖਣ ਵਾਲੇ ਵੀ ਇਨਸਾਨ ਹੀ ਸੀਗੇ। ਹੋ ਸਕਦਾ ਉਹ ਫਿਰ ਆਪਾਂ ਜਿਹੜਾ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਜਿਨ੍ਹਾਂ ਤੇ ਕਿੰਤੂ ਪ੍ਰੰਤੂ ਉਹਨਾਂ ਨੂੰ ਛੱਡ ਕੇ ਜਿਹੜੇ ਸੋਰਸਿਸ ਹੈਗੇ ਨੇ ਸਾਡੇ ਫਿਲਹਾਲ ਸਾਡੇ ਕੋਲ, ਉਹਨਾਂ ਦੀ ਕਦਰ ਕਰੀਏ, ਉਹਨਾਂ ਤੋਂ ਸਿੱਖੀਏ, ਉਹਨਾਂ ਤੋਂ ਆਪਣਾ ਜਿਹੜਾ ਵਿਰਸਾ ਹੈਗਾ ਇਤਿਹਾਸ ਆ ਉਹ ਸਾਂਭੀਏ, ਹੈ ਨਾ। ਉਹ ਉੱਥੋਂ ਹੀ ਸਾਨੂੰ ਮਿਲਦੀਆਂ ਚੀਜ਼ਾਂ। ਸੌਰੀ ਮੈਂ ਥੋੜ੍ਹਾ ਜਿਹਾ ਜ਼ਿਆਦਾ ਕਹਿ ਗਿਆ, ਪਰ ਆਈ ਥਿੰਕ ਯੂ ਗੈਟ ਮਾਈ ਪੁਆਇੰਟ, ਹੈ ਨਾ। ਹਾਂਜੀ ਬਿਲਕੁਲ। ਹਾਂਜੀ, ਤੁਸੀਂ ਭਾਈ ਵੀਰ ਸਿੰਘ ਜੀ ਦੀਆਂ ਮੈਂ ਕਿਹਾ ਗੁਰੂ ਨਾਨਕ If ਚਮਤਕਾਰ, doing ਗੁਰੂ kirtan ਗੋਬਿੰਦ, in the wrong raag, ਸੌਰੀ, ਕਲਗੀਧਰ ਚਮਤਕਾਰ ਜਾਂ ਗੁਰੂ ਨਾਨਕ ਚਮਤਕਾਰ ਜਾਂ ਅਸ਼ਟਗੁਰੂ ਇਹ ਸਾਰੀਆਂ ਕਿਤਾਬਾਂ, ਜਾਂ ਹੋਰ ਆਪਣਾ ਗਿਆਨ ਸਿੰਘ ਭੰਗੂ ਜੀ, ਜਾਂ ਹੋਰ ਸੂਰਜ ਪ੍ਰਕਾਸ਼ ਦੇ ਵਿੱਚ ਵੀ ਕੁਛ ਸਾਨੂੰ ਮਿਲ ਜਾਣਗੇ ਅੰਸ਼, ਜਾਂ ਇਤਿਹਾਸ ਦੀ ਜਿੱਥੇ ਜਿੱਥੇ ਗੱਲ ਹੈਗੀ ਆ ਉੱਥੇ ਉੱਥੇ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀਗਾ ਜਦੋਂ ਹਰਸਾ ਨਦੀ ਕੰਢੇ ਬੈਠੇ ਸੀਗੇ ਉਸ ਵੈਰਾਗ ਅਵਸਥਾ 'ਚ। ਉਸ ਵੇਲੇ ਉੱਤਰ ਤਾਊਸ ਵਜਾਇਆ ਉਹਨਾਂ ਨੇ, ਜਾਂ ਸਰੰਦਾ ਵਜਾਇਆ, ਹਨਾ। ਸੋ ਇਹ ਇਤਿਹਾਸ ਦੇ ਵਿੱਚ ਚੀਜ਼ਾਂ ਆਪਾਂ ਨੂੰ ਮਿਲ ਜਾਂਦੀਆਂ ਜਦੋਂ ਆਪਾਂ ਕਿਤਾਬਾਂ ਪੜ੍ਹਦੇ ਹਾਂ। ਹਾਂਜੀ ਠੀਕ ਹੈ ਜੀ। ਇੱਕ ਸਵਾਲ ਆ, if doing kirtan in the wrong rag would be wrong, for example, Kannada Shabd in Basant, ਹਾਂਜੀ, ਜੇ ਤਾਂ ਤੁਸੀਂ ਜੇ ਤਾਂ ਤੁਸੀਂ then ਗੁਰਮਤਿ why? ਹਾਂਜੀ Sorry, question ਪੂਰਾ ਨਹੀਂ ਹੋਇਆ ਸੀ, ਮੈਨੂੰ ਕਾਲ ਆ ਗਈ ਸੀ ਵਿੱਚ। ਓਕੇ। If doing kirtan in the wrong rag would be wrong, for example, Kannada Shabd in Basant, then why is doing kirtan without rag okay? ਹਾਂਜੀ, ਸੋ ਮੈਂ ਅੱਗੇ ਵੀ ਕਿਹਾ ਕਿ ਸਾਡਾ ਜਿਹੜਾ ਆਮ ਰਿਪੀਟਿੰਗ ਦਿਸ ਕਿ ਜਿਹੜਾ ਸੈਂਟਰਲ ਪੁਆਇੰਟ ਹੈ ਨਾ ਉਹ ਹੈਗਾ ਗੁਰਬਾਣੀ, ਠੀਕ ਹੈ ਨਾ। ਤੇ ਸੈਂਟਰਲ ਪੁਆਇੰਟ ਗੁਰਬਾਣੀ ਆ, ਕੇਂਦਰ ਬਿੰਦੂ ਗੁਰਬਾਣੀ ਆ। ਆਪਾਂ ਉਹਨੂੰ ਮੁੱਖ ਰੱਖਣਾ। ਜੇ ਤੁਸੀਂ ਬਹੁਤ ਗੁਰਮਤਿ ਸੰਗੀਤ ਦੇ ਵਿੱਚ ਬਹੁਤ ਜ਼ਿਆਦਾ ਉੱਧਰ ਤੁਹਾਡਾ ਧਿਆਨ ਹੈ, ਜਾਂ ਤੁਸੀਂ ਉੱਧਰ ਸਿੱਖੇ ਹੋਏ ਵਿਦਿਆਰਥੀ ਹੋ, ਗੁਰਮਤਿ ਸੰਗੀਤ ਨੂੰ ਬਹੁਤ ਹੀ ਜ਼ਿਆਦਾ ਸੀਰੀਅਸਲੀ ਲੈਂਦੇ ਆ, ਤੇ ਤੁਹਾਡੇ ਲਈ ਇਹ ਚੀਜ਼ਾਂ ਗਲਤ ਹੋ ਸਕਦੀਆਂ ਆ ਕਿ ਉਹਨੇ ਆਹ ਫਲਾਣੇ ਰਾਗ ਦਾ ਸ਼ਬਦ ਫਲਾਣੇ ਰਾਗ 'ਚ ਪੜ੍ਹ ਦਿੱਤਾ। ਪਰ ਆਮ ਜਸਟ ਟੈਲਿੰਗ ਯੂ ਫਰੋਮ ਐਕਸਪੀਰੀਅੰਸ ਕਿ ਗੁਰੂ ਸਾਹਿਬ ਦੀ ਖੁਸ਼ੀ ਜਿਹੜੀ ਹੈ ਨਾ ਉਹ ਸ਼ਾਇਦ ਇਹਨਾਂ ਚੀਜ਼ਾਂ ਤੋਂ ਆਪਾਂ ਉੱਪਰ ਉੱਠ ਕੇ ਜਦੋਂ ਕੀਰਤਨ ਕਰਦੇ ਹਾਂ ਉਹਦੇ ਵਿੱਚ ਜ਼ਿਆਦਾ ਆ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਇਹਨੂੰ ਬਹੁਤ ਮਤਲਬ ਬਿਲਕੁਲ ਅਵੇਸਲੇ ਹੋ ਜਾਈਏ ਇਸ ਚੀਜ਼ ਤੋਂ। ਨਹੀਂ, ਉਹ ਸਾਡੀ ਕਮਜ਼ੋਰੀ ਹੈ ਕਿ ਅਸੀਂ ਨਹੀਂ ਓਨਾ ਧਿਆਨ ਦਿੰਦੇ। ਪਰ ਜੇ ਅਸੀਂ ਸੂਹੀ ਰਾਗ ਦਾ ਸ਼ਬਦ ਸੂਹੀ ਰਾਗ 'ਚ ਪੜ੍ਹ ਦਈਏ, ਜੇ ਤੇ ਕਾਨੜੇ ਦਾ ਕਾਨੜੇ 'ਚ ਪੜ੍ਹੀਏ, ਤਾਂ ਉਹ ਹੋਰ ਵੀ ਜ਼ਿਆਦਾ ਉਹਦਾ ਰੰਗ ਜਾਂ ਉਹਦਾ ਸਵਾਦ ਹੈ ਉਹ ਆਉਂਦਾ ਆ ਸੰਗਤ ਨੂੰ। ਪਰ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੇ ਸਿੱਖਦੇ ਆ ਉਹ ਚੀਜ਼ ਮਹਿਸੂਸ ਕਰਦੇ ਆ, ਪਰ ਆਮ ਸੰਗਤ, ਹੁਣ ਸਾਰੀ ਸੰਗਤ ਜਿਵੇਂ ਜੇ ਦਰਬਾਰ ਦੇ ਵਿੱਚ ਸੰਗਤ ਬੈਠੀ ਹੈ ਤੇ ਸਾਰੀ ਸੰਗਤ ਨੂੰ ਇਸ ਚੀਜ਼ ਦਾ ਗਿਆਨ ਨਹੀਂ ਹੁੰਦਾ, ਹੈ ਨਾ। ਸੋ ਮੇਰੇ ਖਿਆਲ ਨਾਲ ਇੰਨੀ ਕੁ ਖੁੱਲ੍ਹ ਵੀ ਹੈਗੀ ਆ ਕਿ ਜੇ ਤੁਸੀਂ ਕਾਨੜੇ ਦਾ ਰਾਗ ਤੁਸੀਂ ਦਰਬਾਰੀ ਵਿੱਚ ਪੜ੍ਹ ਦਿੱਤਾ ਆ, ਜਾਂ ਸੂਹੀ ਦਾ ਰਾਗ ਸੂਹੀ ਲਲਿਤ ਵਿੱਚ ਪੜ੍ਹ ਦਿੱਤਾ ਆ, ਜਾਂ ਕੋਈ ਹੋਰ ਸ਼ਬਦ ਦਾ ਰਾਗ ਜਿਹੜਾ ਕਿ ਮੰਨ ਲਓ ਫੋਰ ਐਗਜ਼ਾਮਪਲ ਲੈਟਸ ਸੇ ਗੌੜੀ ਰਾਗ ਦੇ ਵਿੱਚ ਆ, ਉਹਨੂੰ ਤੁਸੀਂ ਆਪਣਾ ਜਿਹੜਾ ਉਹ ਰਾਗ ਕੋਈ ਪਿਕ ਕਰ ਲਿਆ ਜਿਹੜਾ ਸਾਊਥ ਇੰਡੀਆ ਦਾ ਆ, ਜਿਹੜਾ ਕਿ ਗੁਰਬਾਣੀ ਦੇ ਵਿੱਚ ਨਹੀਂ ਹੈਗਾ, ਉਹਦੇ ਵਿੱਚ ਗਾ ਦਿੱਤਾ ਆ, ਔਰ ਗੁਰਬਾਣੀ ਦਾ ਭਾਵ ਉਸ ਦੇ ਵਿੱਚ ਪ੍ਰਗਟ ਹੋ ਗਿਆ। ਔਰ ਆਈ ਥਿੰਕ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਇੱਦਾਂ ਕੀਤਾ ਜਾ ਸਕਦਾ ਔਰ ਕਰ ਹੀ ਰਹੇ ਹਾਂ ਆਪਾਂ। ਤੁਸੀਂ ਦੇਖਦੇ ਹਾਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਜਦੋਂ ਪਹਿਲਾ ਕੀਰਤਨ ਪਹਿਲਾ ਰਾਗ ਦੇ ਸ਼ਬਦ ਤੋਂ ਬਾਅਦ ਪੜ੍ਹਦੇ ਆ, ਰੀਤ ਪੜ੍ਹਦੇ ਆ ਕਹਿਰਵੇ ਦੇ ਵਿੱਚ ਜਾਂ ਦਾਦਰੇ ਦੇ ਵਿੱਚ, ਦੈਟ ਇਜ਼ ਨਾਟ ਨੈਸੈਸਰਲੀ ਰਾਗ ਬੇਸਡ ਰੀਤ, ਸਮਟਾਈਮਸ ਇਟ ਕੁਡ ਬੀ ਜਸਟ ਅ ਰੀਤ ਨਾਰਮਲੀ। ਵੈਸੇ ਤਾਂ ਹਰੇਕ ਚੀਜ਼
ਡੂੰਘਿਆਈ ਵਿੱਚ ਜਾਵਾਂਗੇ ਤਾਂ ਆਪਾਂ ਨੂੰ ਰਾਗ ਲੱਭ ਜਾਣਾ ਕੋਈ ਨਾ ਕੋਈ, ਪਰ ਇਦਾਂ ਨੈਸੈਸਰੀ ਨਹੀਂ ਹੁੰਦਾ, ਹਨਾ। ਹਾਂਜੀ, ਕਿਰਪਾ ਜੀ ਬਾਬਾ ਜੀ। ਆਪਾਂ ਤਕਰੀਬਨ ਸਾਰੇ ਸਵਾਲ ਕਰ ਲਏ, ਐਂਡ ਆਈ ਨੋ ਯੂ ਹੈਡ ਟੂ ਗੋ 15 minutes ago, so sorry about that. ਹਾਂਜੀ ਹਾਂ, ਤੇ ਚਲੋ ਮੈਂ ਆਪ ਹਾਂਜੀ, ਆਈ ਹੋਪ ਕਿ ਜਿਹੜੇ ਸਵਾਲ ਸੀਗੇ ਉਹਨਾਂ ਦੇ ਜਵਾਬ ਮੈਂ ਆਪਣੀ ਜਿੰਨੀ ਕੁ ਗੁਰੂ ਦੀ ਬਖਸ਼ੀ ਮੱਤ ਆ ਉਸ ਅਨੁਸਾਰ ਦਿੱਤੇ ਆ। ਤੇ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਜੋ ਮੈਂ ਕਹਿਤਾ ਉਹ ਪਰਫੈਕਟ ਆ, ਤੇ ਮੈਂ ਭੁੱਲਣ ਅੰਦਰ ਸਭ ਕੁ ਭੁੱਲ ਗੁਰੂ ਕਰਤਾਰ ਭੁੱਲਣ ਹਾਰ ਆ। ਤੇ ਮੈਂ ਮਾਫੀ ਵੀ ਨਾਲ ਦੀ ਨਾਲ ਹੀ ਮੰਗ ਲਵਾਂ ਵੀ ਜੇ ਕੋਈ ਵੀ ਕਿਸੇ ਤਰੀਕੇ ਦਾ ਵੀ ਕਿਸੇ ਨੂੰ ਕੋਈ ਵੀ ਕੋਈ ਸ਼ੰਕਾ ਜਾਂ ਕਿਸੇ ਚੀਜ਼ ਦਾ ਹੋਰ ਕੋਈ ਮਾੜੀ ਗੱਲ ਕਹਿਤੀ ਹੋਵੇ ਤਾਂ ਉਹਦੇ ਲਈ ਮੈਂ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਮਾਫੀ ਮੰਗਦਾ ਆ, ਹਨਾ। ਠੀਕ ਆ, ਥੈਂਕ ਯੂ ਸੋ ਮਚ ਭਾਈ ਸਾਹਿਬ ਜੀ। if you want to end it right now from your side, ਫਿਰ ਤੁਸੀਂ ਫਤਿਹ ਬੁਲਾ ਸਕਦੇ ਹੋ if you want to end it। ਹਾਂਜੀ ਹਾਂਜੀ, ਠੀਕ ਆ ਜੀ। ਸਾਰੀ ਸੰਗਤ ਨੂੰ ਜਿੱਦਾਂ ਮਰਜੀ ਫਿਰ ਤੁਸੀਂ ਆਪਣੇ ਵੱਲੋਂ ਹਾਂ- ਫਤਿਹ ਬੁਲਾ ਸਕਦੇ ਆ। ਹਾਂਜੀ ਠੀਕ ਹੈ ਜੀ, ਹਾਂਜੀ ਹਾਂਜੀ, ਨਹੀਂ ਠੀਕ ਹੈ, ਮੈਨੂੰ ਬਹੁਤ ਵਧੀਆ ਲੱਗਿਆ ਜੀ। ਤੇ ਜੋ ਵੀ ਵਿਚਾਰ ਮੈਂ ਰੱਖਿਆ ਅਗੇਨ ਉਹ ਮੇਰਾ ਪਰਸਪੈਕਟਿਵ ਸੀਗਾ, ਤੇ ਹੁਣ ਤੱਕ ਜੋ ਵੀ ਸੀਗਾ ਉਹਦੇ ਬੇਸ ਜੋ ਵੀ ਇਨਫੋਰਮੇਸ਼ਨ ਸੀ ਮੇਰੇ ਕੋਲ ਮੇਰੇ ਮਨ ਦੇ ਅੰਦਰ ਉਹ ਸਾਂਝੀ ਕੀਤੀ ਆ। ਤੇ ਅੱਗੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਅਸੀਂ ਹੋਰ ਬਹੁਤ ਕੁਝ ਸਿੱਖਣਾ ਆ, ਤੇ ਅਸੀਂ ਵੱਧਦੇ ਜਾਣਾ ਆ। ਤੇ ਨਵੀਆਂ ਨਵੀਆਂ ਜਿਹੜੀਆਂ ਵਿਚਾਰਾਂ ਆ ਜਾਂ ਚੀਜ਼ਾਂ ਆ ਆਪਾਂ ਸਿੱਖ ਕੇ ਉਹ ਸਾਂਝੀਆਂ ਵੀ ਕਰਨੀਆਂ ਆ। ਤੇ ਸਮੇਂ ਦੇ ਨਾਲ ਆਪਾਂ ਜਿਹੜਾ ਹੈਗਾ ਉਹ ਚੰਗੇ ਸਿੱਖ ਬਣਨਾ ਬੇਸਿਕਲੀ, ਹਨਾ। ਤੇ ਉਹ ਸਿੱਖਦੇ ਹੀ ਰਹਿਣਾ। ਤੇ ਇਸ ਕਰਕੇ ਕਿਹਾ ਸੁਣਿਆ ਮੇਰਾ ਮਾਫ ਕਰਿਓ ਜੀ, ਤੇ ਫਤਿਹ ਮੇਰੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੱਜ ਕੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਕਮਲਾਂ ਨੂੰ ਭਾਵੇਂ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।